रहे हैं। दो कर जोड़ मांगो एक दाना, साहिब तुठे सास सास नानक यारा दे आठ पहर गुनगा, आठ पहर गुनगा। दुई कर जोड़ करो अरदास, तुद पावे तायाने रास, कर कृपा अपनी भगती लाए, कर कृपा अपनी भगती लाए। जन नानक प्रभ सदा त्याई, तुम्हारी शरण तुम्हारी आसा, तुम ही सजन सुहेले, राखो राखन हार दयाला, नानक घर के गोली। ज्ञान त्यान किस कर्म ना जाना, सार ना जाना तेरी, सब ते बड़ा सतगुरु नानक, जिन कल राखी मेरी। किन्हीं पणजिया कांसी तांबा, किन्हीं लांग सुपारी, संतो नाम गोविंद का, ऐसी खेप हमारी। तुद आगे अरदास हमारी, जियो पिंड सब तेरा, कहो नानक सब तेरी वडियाई, कोई ना ओ ना जाने मेरा, कहो नानक सब तेरी वडियाई, कोई ना ओ ना जाने मेरा। मैं मूर्ख की केतक बात है, बात है कोट परादी तरे आ रे, गुरु नानक जिन सुनिया पेखिया,
ਸੇ ਫਿਰ ਗਿਰਬਾਸ ਨਾ ਪਰਿਆਰੇ। ਗੁਰੂ ਨਾਨਕਾ ਜਿਨ ਸੁਣਿਆ ਪੇਖਿਆ, ਸੇ ਫਿਰ ਗਿਰਬਾਸ ਨਾ ਪਰਿਆ। ਕਿਉਂ ਝੂਟੋ ਕੈਸੇ ਤਰੋ, ਪਵ ਜਲ ਨਿਧ ਪਾਰੀ, ਰਾਖ ਰਾਖ ਮੇਰੇ ਬੀਠਲਾ, ਜਨ ਸ਼ਰਨ ਤੁਮਾਰੀ। ਫਿਰਤ ਫਿਰਤ ਪ੍ਰਭ ਆਇਆ, ਸਚ ਨਾਨਕ ਹੋਸੀ ਪੀ ਸਚ, ਧੰਨ ਗੁਰੂ ਨਾਨਕ।
नानक इको अंकार सतनाम करता पुरख निर्भो निर्वैर अकाल मूर्ति अजुनी सैभं गुरु प्रसाद जप आज सच जो आज सच मैं पी सच नानक होसी पी सच तन गुरु नानक इको अंकार सतनाम करता पुरख निर्भो निर्वैर अकाल मूर्ति अजुनी सैभं गुरु प्रसाद जप आज सच जुगाल सच है भी सच नानक होसी सच तन गुरु नानक इको ओंकार सतनाम करता मूर्ख निर्भो निर्वैर अकाल मूर्ति अयुनी सारे जपम प्रसाद जप आज सच जुगाल सच है भी सच नानक होसी भी सच तन गुरु नानक इको ओंकार सतनाम करता पुरख निर्भो निर्वैर अकाल मूर्ति अयुनी सैभं गुरु प्रसाद जप आज सच जुगाल सच है भी सच नानक होसी भी सच तन गुरु नानक इको ओंकार सतनाम करता पुरख निर्भो निर्वैर अकाल मूर्ति अजुनी सैभं गुरु प्रसाद जप आज सच जुगाल सच है भी सच नानक होसी भी सच तन गुरु नानक इको ओंकार सतनाम करता पुरख निर्भो निर्वैर अकाल मूर्ति अजुनी सैभं गुरु प्रसाद जप आज सच जुगाद सच है पी सच नानक होसी पी सच तन गुरु नानक इको ओंकार सतनाम करता पुरख निर्भो निर्वैर अकाल मूर्ति अजुनी सैभं गुरु प्रसाद जप आज सच जुगाद सच है भी सच नानक होसी भी सच तन गुरु नानक इको ओंकार सतनाम करता पुरख निर्भो निर्वैर अकाल मूर्ति अजुनी सैभं गुरु प्रसाद जप आज सच जुगाद सच है भी सच नानक होसी भी सच तन गुरु नानक इको ओंकार सतनाम करता पुरख निर्भो निर्वैर अकाल मूर्ति अजुनी सैभं गुरु प्रसाद जप आज सच जुगाद सच है भी सच नानक होसी भी सच तन गुरु नानक इको ओंकार सतनाम करता पुरख निर्भो निर्वैर अकाल मूर्ति अयुनी सैभं गुरु प्रसाद आज सच जुगाल सच है भी सच नानक होसी भी सच तन गुरु नानक तन गुरु नानक तन गुरु नानक गुरु नानक दी संगत विच बैठ के एक विचार कर ओ विचार है कि जिंदे चरणा विच बैठा है ओ कौन है ते तू कौन है ए विचार कर कि मेरा साहब की वस्तु है ते मैं की चीज हां मैं हां मूर्ख गुनाहगार औगनहारा पापी दोषी भाई गुरदास जी कहंदे भी मेरे बारे सुन लो तुसी कि मैं की चीज हां ते मेरा गुरु की चीज है हां अपराधी कि मैं हुण अपने बारे भी तुहानू दस रहा कि मैं कौन हां ते अपने सतगुरु बारे भी सब तो वड्डा गुणा है कि जे बंदा कोई अपने आप च बन जावे कि मैं संत बन गया मैं जथेदार बन गया मैं ज्ञानी बन गया मैं आचार्या बन गया पंडित बन गया शास्त्री बन गया पढ़ पढ़ के
ਆਪਣੇ ਆਪ ਨੂੰ ਦਰਜੇ ਦੇ ਲੈਂਦੇ ਆ। ਸੋ ਪੜਿਆ ਸੋ ਪੰਡਿਤ ਬੀਨਾ ਭੇਖ ਨੂੰ ਦਰਜਾ ਦੇ ਦਿੰਦੇ ਆ। ਅਸਥਾਨਾ ਦੀ ਚੌਧਰ ਨੂੰ ਦਰਜਾ ਦੇ ਦਿੰਦੇ ਆ, ਪੜ੍ਹੀ ਹੋਈ ਵਿੱਦਿਆ ਨੂੰ ਦਰਜਾ ਦੇ ਦਿੰਦੇ ਆ। ਪਰ ਸਤਿਗੁਰ ਕਹਿੰਦੇ ਤੂੰ ਪੜ੍ਹਿਆ ਨਹੀਂ, ਪੜ੍ਹਿਆ ਤਾਂ ਮੂਰਖ ਆਖੀਏ, ਪੜ੍ਹਿਆ ਹੋਵੇ ਗੁਨਾਹਗਾਰ ਤਾਂ ਉਵੇਂ ਸਾਧਨਾ ਮਾਰੀਏ, ਜਿਹਾ ਘਾਲੇ ਘਾਲਣਾ ਤੇ ਵੇਹੋ ਨਾਉ। ਜੇ ਤੂੰ ਪੜ੍ਹਿਆ ਹੁੰਦਾ ਤੂੰ ਜ਼ਰੂਰ ਆਪਣੇ ਆਪ ਨੂੰ ਪੜ੍ਹ ਲੈਂਦਾ ਅਤੇ ਤੂੰ ਆਪਣੇ ਸਤਿਗੁਰੂ ਨੂੰ ਪੜ੍ਹ ਲੈਂਦਾ ਕਿ ਮੇਰਾ ਸਤਿਗੁਰੂ ਕਿੰਨਾ ਵੱਡਾ ਹੈ ਅਤੇ ਮੈਂ ਕਿੰਨਾ ਛੋਟਾ, ਕਿੰਨਾ ਮੂਰਖ, ਕਿੰਨਾ ਅਣਜਾਣ। ਹੁਣ ਭਾਈ ਗੁਰਦਾਸ ਜੀ ਬੜੇ ਮਹਾਨ ਸਿੱਖ ਨੇ, ਬੜੀ ਉਹਨਾਂ ਦੀ ਵਡਿਆਈ ਹੈ, ਘਾਲਣਾ ਹੈ, ਗੁਰੂ ਨੇ ਬਲ ਬਖਸ਼ਿਆ, ਉਹਦੇ ਸਤਿਕਾਰ ਬਖਸ਼ਿਆ, ਮਾਣ ਬਖਸ਼ਿਆ। ਜਦੋਂ ਉਹਨਾਂ ਨੂੰ ਮਾਣ ਹੋ ਗਿਆ ਸੀ ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਵੀ ਦਿਖਾਤਾ ਸੀ ਵੀ ਗੁਰਦਾਸ ਤੂੰ ਕੀ ਚੀਜ਼ ਹੈ, ਤੂੰ ਕੀ ਚੀਜ਼ ਹੈ, ਤੈਨੂੰ ਇਹ ਵੀ ਦੱਸ ਦਿੰਦੇ ਹਾਂ। ਉਹਨੇ ਥੋੜ੍ਹਾ ਜਿਹਾ ਭਾਈ ਗੁਰਦਾਸ ਜੀ ਨੇ ਮਾਣ ਕਰ ਲਿਆ ਕਿ ਅਸੀਂ ਗੁਰੂ ਤੇ ਪੂਰੇ ਭਰੋਸੇ ਵਾਲੇ ਹਾਂ, ਸਾਡਾ ਭਰੋਸਾ ਨਹੀਂ ਗੁਰੂ ਤੋਂ ਟੁੱਟ ਸਕਦਾ, ਭਾਵੇਂ ਗੁਰੂ ਕਿੰਨੇ ਮਰਜ਼ੀ ਮਾਇਆ ਵਰਤਾ ਲਏ। ਇਹ ਭੁੱਲਣਾ ਵੱਡਿਆਂ ਵੱਡਿਆਂ ਨੂੰ ਪੈ ਜਾਂਦੀ। ਭਗਵਾਨ ਕ੍ਰਿਸ਼ਨ ਦਾ ਸਭ ਤੋਂ ਪਿਆਰਾ ਭਗਤ ਅਰਜਨ ਸੀ, ਉਹਨੂੰ ਭੁੱਲਣਾ ਪੈ ਗਈ ਸੀ ਮੇਰੇ ਵਰਗਾ ਭਗਤ ਹੀ ਨਹੀਂ ਕੋਈ। ਦਰੌਪਦੀ ਨੂੰ ਭੁੱਲਣਾ ਪੈ ਗਈ ਸੀ ਕਿ ਮੇਰੇ ਜਿਹਾ ਕਿਸ ਭਗਵਾਨ ਨਾਲ ਪਿਆਰ ਹੀ ਨਹੀਂ ਕਿਸੇ ਦਾ, ਮੈਨੂੰ ਕੌਣ ਹੈ। ਤੇ ਉਹਦਾ ਫਿਰ ਸਾਰਾ ਹੰਕਾਰ ਟੁੱਟਿਆ। ਇੱਕ ਵਿਚਾਰ ਰੱਖ ਕੇ ਤੂੰ ਕੌਣ ਹੈ, ਸਾਹਿਬ ਸਾਹਿਬ ਰਹੇ ਹਮੇਸ਼ਾ, ਬੰਦਾ ਆਖਰ ਬੰਦਾ, ਸਾਹਿਬ ਤਾਂ ਹਮੇਸ਼ਾ ਸਾਹਿਬ ਹੀ ਰਹੇਗਾ, ਬੰਦਾ ਦਾ ਅਖੀਰ ਬੰਦਾ ਹੀ ਰਹੇਗਾ। ਇਸ ਤਨ ਧਨ ਕੀ ਕਮਣ ਵਡਾਈ, ਤੇਰਾ ਸਰੀਰ ਹੈ ਨਾ ਬੜਾ ਰਿਸ਼ਟ ਪੁਸ਼ਟ, ਤੇਰੇ ਕੋਲ ਧਨ ਹੈ ਨਾ ਬਹੁਤ, ਨਾ ਤਾਂ ਇਸ ਸਰੀਰ ਦੀ ਕੋਈ ਮਿਆਦ ਹੀ ਤੇ ਨਾ ਜਿਹੜਾ ਧਨ ਤੇਰੇ ਕੋਲ ਇਹਦੀ ਕੋਈ ਮਿਆਦ ਹੀ। ਇਹਨੇ ਕਦੋਂ ਪੁੱਠਾ ਪਾਸਾ ਦਿਖਾ ਦੇਣਾ, ਇਹਨਾਂ ਦੋਨਾਂ ਦੀ ਕੋਈ ਵਡਿਆਈ ਨਹੀਂ ਜਿਹੜੀ ਤੂੰ ਗਿਣ ਰਿਹਾ ਨਾ ਵੀ ਧਨ ਮੇਰੇ ਕੋਲ, ਸਰੀਰ ਧਨ ਜੋਬਣ ਜਵਾਨੀ ਬਲ ਮੇਰੇ ਕੋਲ, ਚਾਰ ਬੰਦੇ ਮੇਰੇ ਨਾਲ ਨੇ, ਇਹਦੀ ਕੋਈ ਵਡਿਆਈ ਨਹੀਂ। ਮਾਇਆ ਕੀ ਸੋਭਾ ਚਾਰ ਦਿਹਾੜੇ, ਤੇ ਜਾਂਦੀ ਬਿਲਮਣਾ ਹੋਏ ਫਿਰ ਇਹਨੇ ਟਾਈਮ ਨਹੀਂ ਲਾਉਣਾ, ਜਾਂਦੀ ਹੋਈ ਨੇ ਬਿਲਕੁਲ ਮਿੰਟ ਸਕਿੰਟ ਵੀ ਨਹੀਂ ਲਾਉਣੇ, ਤੈਨੂੰ ਇੱਕ ਪਲਟੇ 'ਚ ਇਹਨੇ ਗਰੀਬ ਕਰ ਦੇਣਾ। ਰਾਓ ਤੇ ਰਕਤ ਖਿਣ ਕਰਤ ਖਿਣ ਪੀਤਰ, ਰਾਓ ਤੇ ਰੰਗ ਕਰਤ ਖਿਣ ਪੀਤਰ, ਇਹ ਇੱਕ ਛਿਣ ਦਾ ਇੱਕ ਛਿਣ ਦੀ ਮਾਰ ਏ। ਮਾਇਆ ਕਹਿੰਦੀ ਕਿ ਤੂੰ ਇੰਨਾ ਵੱਡਾ ਬਣਿਆ ਪਿਆ ਏ, ਇੰਨਾ ਕੁਝ ਆਪਣੇ ਆਪ ਨੂੰ ਸਮਝਦਾ ਏ, ਉਹ ਕਹਿੰਦੀ ਮੇਰੀ ਇੱਕ ਛਿਣ ਦੀ ਮਾਰ ਏ। ਇੱਕ ਛਿਣ ਵਿੱਚ ਇੱਕ ਪਲਟੇ ਦੇ ਨਾਲ ਹੀ ਤੂੰ ਓਨੀ ਕਰਜਾਈ, ਜਿੰਨਾ ਅਮੀਰ ਏ ਨਾ ਓਨਾ ਹੀ ਕਰਜਾਈ ਹੋ ਜਾਣਾ। ਛਿਣ ਨਹੀਂ ਲੱਗਦਾ, ਛਿਣ ਵੀ ਕਹਿੰਦੇ ਵੱਡਾ ਹੈ, ਕਾਹਦਾ ਮਾਣ ਕਰਦਾ। ਸਭ ਤੋਂ ਪਹਿਲੀ ਵਿਚਾਰ ਇਹ ਰੱਖੀ ਮੇਰਾ ਸਤਿਗੁਰੂ ਕੀ ਚੀਜ਼ ਹੈ ਕਿ ਮੈਂ ਕੀ ਚੀਜ਼ ਹਾਂ। ਦੂਜਾ ਵਿਚਾਰ ਇਹ ਰੱਖ ਕਿ ਮੈਂ ਇੱਥੇ ਆਇਆ ਕੀ ਕਰਨ। ਪਰਦੇਸ ਲੋਕ ਜਾਂਦੇ ਆ,
ਉਹਨਾਂ ਦੇ ਦਿਮਾਗ ਚ ਇੱਕ ਵਿਚਾਰ ਹੁੰਦੀ ਕਿ ਮੈਂ ਭਾਈ ਧਨ ਕਮਾਉਣ ਆਇਆ, ਪਿੰਡ ਦੀ ਜ਼ਮੀਨ ਵੇਚ ਕੇ ਆਇਆ, ਕਿਸੇ ਤੋਂ ਕਰਜ਼ਾ ਪੈਸਾ ਲੈ ਕੇ ਮੈਨੂੰ ਮਾਂ ਬਾਪ ਨੇ ਚੜਾਇਆ ਜਹਾਜ਼, ਮੈਂ ਆਪਣੀ ਅਮੀਰੀ ਦਿਖਾਉਣੀ ਹੈ, ਧਨ ਕਮਾਉਣਾ ਹੈ, ਮੈਂ ਆਪਣੇ ਕਰਜ਼ੇ ਲਾਉਣੇ ਆ, ਮੈਂ ਆਪਣਾ ਨਾਮ, ਮੈਂ ਪਰਦੇਸ ਆਇਆ, ਕਈ ਕੋਟ ਪਰਦੇਸ ਪਰਮਾਹੇ, ਕਈ ਕਰੋੜਾਂ ਲੋਕ ਫਿਰਦੇ, ਕਈ ਕੋਟ ਬੈਠਤ ਹੀ ਖਾਏ, ਕਈ ਕਰੋੜਾਂ ਬੈਠੀ ਖਾਈ ਜਾਂਦੇ ਆ, ਕਈ ਕੋਟ ਘੱਲ ਹੈ ਥੱਕ ਪਾਏ, ਕਈ ਕਰੋੜ ਲੋਕ ਕੰਮ ਕਰ ਕਰਕੇ ਥੱਕ ਗਏ, ਇੰਨੇ ਇੰਨਾ ਕੰਮ ਕੀਤਾ, ਇੰਨਾ ਉਹਨਾਂ ਨੇ ਕੰਮ ਕੀਤਾ, ਥੱਕ ਗਏ, ਅਸੀਂ ਬੜਾ ਕੀਤਾ ਕਰਨ ਦਾ, ਫਿਰ ਦੱਸਦੇ ਬੜਾ ਕੰਮ ਅਸੀਂ ਕੀਤਾ, ਬੜਾ ਕੀਤਾ, ਬਈ ਥੱਕ ਗਏ ਅਸੀਂ, ਕਈ ਕਰੋੜਾਂ ਨੇ ਲੋਕ, ਕਈ ਕੋਟ ਕੀਏ ਧਨਵੰਤ, ਕਈ ਕਰੋੜਾਂ ਪੈਸੇ ਵਾਲੇ ਕੀਤੇ ਹੋਏ ਨੇ ਤੇ ਕਈ ਕਰੋੜਾਂ ਲੋਕਾਂ ਨੂੰ ਮਾਇਆ ਦੀ ਚਿੰਤਾ ਲਾ ਛੱਡੀ, ਮਾਇਆ ਨੀ, ਮਾਇਆ ਨੀ, ਮਾਇਆ ਹੋਵੇ, ਮਾਇਆ ਹੋਵੇ, ਹਰ ਵੇਲੇ ਚਿੰਤਾ ਹੀ ਚਿੰਤਾ ਹੈ, ਚਿੰਤਾ ਹੀ ਚਿੰਤਾ ਹੈ। ਸਤਿਗੁਰੂ ਕਹਿੰਦੇ ਨੇ ਇਹਨਾਂ ਦੀ ਗਿਣਤੀ ਕਰੋੜਾਂ ਅਰਬਾਂ ਖਰਬਾਂ ਵਿੱਚ, ਜਿਹੜੇ ਕੁਝ ਤੂੰ ਕਰਦੇ। ਪਰਦੇਸ ਵਿੱਚ ਗਿਆ ਆਦਮੀ ਵਿਚਾਰਦਾ ਕਿ ਮੈਂ ਆਇਆ ਕੀ ਕਰਨ, ਫਿਰ ਇੱਕੋ ਹੀ ਉਹਨਾਂ ਦਾ ਕਿ ਅਸੀਂ ਧਨ ਕਮਾਉਣਾ, ਖਾਣ ਦਾ ਵੀ ਕੋਈ ਨਹੀਂ, ਨੌਕਰ ਵੀ ਨਹੀਂ ਰੱਖਦੇ, ਬਹੁਤ ਪੈਸਾ ਬਚਾ ਬਚਾ ਕੇ ਆਪਣੇ ਦੇਸ਼ ਲੈ ਕੇ ਆਣ ਕੇ ਵਿਖਾਉਂਦੇ ਆ ਵੀ ਇੰਨਾ ਮੈਂ ਅਮੀਰ ਹਾਂ, ਤਾਣੇ ਮੇਰੇ ਕੋਲ, ਗੱਡੀਆਂ ਨੇ, ਮਾਇਆ ਨਾਲ ਦੁਨੀਆਂ ਨੂੰ ਦਿਖਾਉਂਦੇ ਨੇ, ਇੱਥੇ ਵੀ ਤੂੰ ਇਹ ਸੋਚ ਕਿ ਤੂੰ ਚੀਜ਼ ਕੀ ਹੈ, ਤੂੰ ਇਹ ਕੰਗਾਲ, ਭੁੱਖਾ ਤੈਨੂੰ ਇਹ ਲੋੜ, ਇੱਥੇ ਆਇਆ ਤੂੰ ਕਮਾਈ ਕਰਨ ਵਾਸਤੇ, ਸਾਹਿਬ ਤੇਰਾ ਸਤਿਗੁਰੂ ਵੱਡਾ, ਇਹਦੇ ਕੋਲ ਕਮੀ ਕੋਈ ਨਹੀਂ, ਮੈਂ ਜਨਮਾਂ ਦਾ ਰੋਗੀ ਹਾਂ, ਜਨਮਾਂ ਦਾ ਪਾਪੀ ਹਾਂ, ਗੁਣਾਂ ਮੇਰੇ 'ਚ ਬਹੁਤ, ਹੁਣ ਭਾਈ ਸਾਹਿਬ ਜੋ ਕਹਿਣਗੇ ਤੁਸੀਂ ਆਪਣੇ, ਆਪਾਂ ਸਾਰਿਆਂ ਨੇ ਆਪਣੇ ਆਪ ਵੱਲ ਨਿਗਾਹ ਮਾਰਨੀ ਕਿ ਵਾਕਈ ਇਹ ਔਗਣ ਸਾਡੇ 'ਚ ਹੈਗੇ ਆ, ਇਹ ਗੁਣ ਸਾਡੇ ਗੁਰੂ 'ਚ ਹੈਗੇ ਆ, ਅਤੇ ਇਹ ਤਾਂ ਭਾਈ ਬਿਲਕੁਲ ਸੱਚ ਹੈ ਫਿਰ ਕਿ ਅਸੀਂ ਕੀ ਚੀਜ਼ ਹਾਂ ਅਤੇ ਗੁਰੂ ਸਾਡਾ ਕੀ ਚੀਜ਼ ਹੈ, ਹਾਂ ਅਪਰਾਧੀ। ਹਾਂ ਅਪਰਾਧੀ ਗੁਨਾਹਗਾਰ ਬੇਮੁਖ ਮੰਦਾ, ਮੈਂ ਅਪਰਾਧੀ ਹਾਂ, ਗੁਨਾਹਗਾਰ ਹਾਂ, ਤੇ ਮੈਂ ਬੇਮੁਖ ਬੰਦਾ ਮੰਦਾ, ਬੇਮੁਖ ਵੀ ਹਾਂ, ਬੜੀ ਵਾਰੀ ਮੂੰਹ ਗੁਰੂ ਤੋਂ ਫੇਰਿਆ, ਕਈ ਵਾਰੀ ਨਿਤਨੇਮ ਤੋਂ, ਕਈ ਵਾਰੀ ਸੇਵਾ ਤੋਂ, ਕਈ ਵਾਰੀ ਗੁਰੂ ਦੇ ਹੁਕਮ ਤੋਂ ਨਹੀਂ ਮੰਨਿਆ ਜਾਂਦਾ, ਮੂੰਹ ਫੇਰਨ ਵਾਲਾ ਬੇਮੁਖ, ਕਈ ਗਲਤੀਆਂ ਮੇਰੀਆਂ ਹੁੰਦੀਆਂ ਨੇ ਕਿ ਅਪਰਾਧੀ ਵੀ ਹਾਂ, ਪਹਿਲਾ ਦੋਸ਼, ਦੂਸਰਾ ਦੋਸ਼ ਮੇਰੇ 'ਚ ਗੁਨਾਹਗਾਰ ਦਾ, ਤੀਜਾ ਦੋਸ਼ ਮੇਰੇ ਵਿੱਚ ਬੇਮੁਖ ਦਾ, ਚੌਥਾ ਹੈ ਮਾੜੇ ਦਾ, ਮੰਦਾ, ਮੈਂ ਮਾੜਾ ਆਦਮੀ ਹਾਂ, ਮੈਂ ਚੰਗਾ ਆਦਮੀ ਨਹੀਂ, ਮੈਂ ਮਾੜਾ ਆਦਮੀ ਹਾਂ। ਚੋਰ ਜਾਰ ਜੁਆਰ ਹਾਂ ਪਰ ਕਰ ਜੋ ਹੁੰਦਾ, ਅੱਗੇ ਪੰਜਵਾਂ ਔਗਣ ਜਿਹੜਾ ਨਾ ਮੇਰੇ 'ਚ, ਚੋਰ ਆ, ਤੁਸੀਂ ਕਹੋਗੇ ਮੈਂ ਚੋਰੀ ਤਾਂ ਕੋਈ ਕੀਤੀ ਨਹੀਂ, ਆਪਾਂ ਬੜਾ ਕੁਛ ਛਪਾਉਣੇ ਆ, ਚੋਰ ਉਹੀ ਹੁੰਦਾ ਜਿਹੜਾ ਛਪਾਉਂਦਾ ਹੈ ਆਪਣੀਆਂ ਗਲਤੀਆਂ, ਆਪਣੇ ਗੁਨਾਹ,
ਇੱਧਰ ਉੱਧਰ ਥੋੜ੍ਹੀ ਕੋਈ ਚੀਜ਼ ਵਸਤ ਕਰ ਲੈਣੀ, ਇਹ ਚੋਰ ਵਾਲਾ ਦੋਸ਼। ਯਾਰ ਜੁਆਰ ਇਹ ਮੇਰੇ ਵਿੱਚ ਦੋਸ਼, ਚੋਰ ਦਾ ਯਾਰ ਦਾ ਜੁਆਰੀਏ ਦਾ ਅਤੇ ਪਰਾਏ ਘਰਾਂ ਵੱਲ ਤੱਕਣ ਦਾ ਮਾੜਾ, ਦੂਜੇ ਪਾਸੇ ਮਾੜਾ ਤੱਕਣ ਦਾ ਕਿ ਮੇਰੀ ਨਿਗਾਹ ਦੇ ਵਿੱਚ ਇਹ ਦੋਸ਼ ਆ ਜਾਂਦਾ ਏ ਕਿ ਮੈਂ ਮੰਦਾ ਤੱਕ ਲੈਂਦਾ। ਚੋਰਾਂ ਯਾਰਾਂ ਜੁਆਰ ਹਾਂ, ਜੂਏ 'ਤੇ ਜਨਮ ਲਾਇਆ ਹੋਇਆ, ਸੱਟੇ ਲਾਉਣਾ। ਉਹ ਜਿਹੜਾ ਆਦਮੀ ਜੁਆਰੀ ਆ ਉਹ ਜਿਹੜਾ ਸੱਟੇ ਲਾਉਂਦਾ, ਕਦੀ ਕਿਸੇ ਕੰਮ ਦੇ, ਕਦੀ ਕਿਸੇ ਧੰਦੇ ਦੇ, ਕਦੀ ਕਿਸੇ ਗੱਲ 'ਤੇ, ਇਹ ਸੱਟੇ ਲਾਉਣ ਦਾ ਇਹਦੇ ਵਿੱਚ ਦੋਸ਼ ਹੈ। ਚੋਰ ਯਾਰ ਜੁਆਰ ਪਰਾਇਆਂ ਵੱਲ ਤੱਕਣਾ, ਚਾਹੇ ਔਰਤ ਚਾਹੇ ਮਰਦ, ਇਹ ਅੱਠ ਦੋਸ਼ ਬਣ ਗਏ। ਅੱਗੇ ਨਿੰਦਕ ਦੁਸ਼ਟ ਰਾਮ ਖੋ ਠਗਦੇ ਠਗੰਦਾ। ਨਿੰਦਕ ਕਈ ਵਾਰੀ ਕਿਸੇ ਦੀ ਨਿੰਦਿਆ, ਕਦੀ ਕਿਸੇ ਦੀ, ਕਦੀ ਕਿਸੇ ਦੀ ਗੱਲ ਨਿੰਦਿਆ ਵਾਲੀ, ਦੁਸ਼ਟਪੁਣਾ ਆ ਜਾਂਦਾ ਵੀ ਮੈਂ ਤਾਂ ਕਰਨਾ ਹੀ। ਹਰਾਮ ਖੋਰ ਉਹਦੀਆਂ ਦਾਤਾਂ, ਉਹਦੀਆਂ ਕਿਰਪਾ, ਜਿਹਦੇ ਤੋਂ ਕੋਈ ਗੁਣ ਪ੍ਰਾਪਤ ਕੀਤੇ ਲਿਆ ਕੁਝ, ਹਰਾਮ ਖੋਰ ਬਣਨਾ, ਠੱਗ ਦੇਸ਼ ਠਗੰਦਾ, ਠੱਗੀਆਂ 'ਤੇ ਤੁਰ ਪੈਣਾ ਵੀ ਇੱਧਰੋਂ ਠੱਗੀ ਮਾਰਨਾ, ਇੱਧਰੋਂ ਠੱਗੀ ਮਾਰਨਾ। ਕਾਮ ਕਰੋਦ ਮਦ ਲੋਭ ਮੋਹੰਕਾਰ ਕਰਮ ਦਾ। ਕਾਮ ਮਾੜੀ ਵਾਸ਼ਨਾ, ਕ੍ਰੋਧ ਗੁੱਸਾ, ਮਦ ਮਾਣ, ਕਿਸੇ ਸੇਵਾ 'ਤੇ, ਕਿਸੇ ਪਾਠ 'ਤੇ, ਕਿਸੇ ਕੰਮ 'ਤੇ, ਕਿਸੇ ਚੀਜ਼ 'ਤੇ, ਸਰੀਰ 'ਤੇ, ਕਿਸੇ ਨਾ ਕਿਸੇ ਚੀਜ਼ 'ਤੇ ਮਾਣ, ਮਦ ਕਰ ਲੈਣਾ, ਲੋਭ ਕਰਨਾ, ਮੋਹ ਕਰਨਾ, ਹੰਕਾਰ ਕਰਨਾ, ਇਹ ਅੱਠ ਦੋਸ਼ ਮੇਰੇ ਵਿੱਚ। ਵਿਸ਼ਵਾਸ ਖਾਤੀ ਅਖਿਰਤ ਗਣ ਮੈਂ ਕੋ ਨਾ ਰਖੰਦਾ। ਮੈਂ ਵਿਸ਼ਵਾਸ ਘਾਤੀ, ਵਿਸ਼ਵਾਸ ਤੇ ਘਾਤ ਕਰਨ ਵਾਲਾ ਦੇ ਕੇ ਵਿਸ਼ਵਾਸ ਫਿਰ ਕੋਈ ਖਰਾਬੀ ਕਰ ਜਾਣੀ। ਅਕਿਰਤ ਘਣ ਕੀਤੇ ਨੂੰ ਨਾ ਜਾਣਨਾ, ਇਹੋ ਜਿਹਾ ਵਿਸ਼ਵਾਸ ਘਾਤੀ ਕਿਰਤ ਘਣ ਮੈਨੂੰ ਕੋਈ ਵੀ ਨਾ ਰੱਖੇ ਇਹੋ ਜਿਹੇ ਬੰਦੇ ਨੂੰ। ਸਿਮਰ ਮਰੀਦਾ ਠਾਡੀਆਂ ਸਤਿਗੁਰ ਬਖਸ਼ੰਦਾ। ਇਹ ਸਿਮਰ ਮਰੀਦਾ ਠਾਡੀਆਂ ਸਤਿਗੁਰ ਬਖਸ਼ੰਦਾ, ਮੇਰਾ ਸਤਿਗੁਰੂ ਬਖਸ਼ੰਦਾ ਏ, ਬਖਸ਼ਿਸ਼ਾਂ ਦਾ ਘਰ ਏ, ਅਸੀਂ ਸਦਾ ਹੀ ਗੁਣਾਂਗਾਰ ਹਾਂ, ਉਹ ਸਦਾ ਹੀ ਬਖਸ਼ਣਹਾਰਾ ਹੈ। ਉਸਨੂੰ ਮੈਂ ਸਿਮਰਦਾ, ਉਸਨੂੰ ਯਾਦ ਕਰਦਾ। ਇਹ 10 ਦੋਸ਼ ਦੱਸੇ ਨੇ, 10 ਅਪਰਾਧੀ, ਗੁਣਾਂਗਾਰ, ਬੇਮੁਖ, ਮੰਦਾ, ਚੋਰ, ਯਾਰ, ਜੁਆਰ, ਪਰਾਏ ਘਰ ਵੱਲ ਤੱਕਣਾ, ਨਿੰਦਕ, ਦੁਸ਼ਟ, ਹਰਾਮ ਖੋਰ, ਠੱਗ, ਦੇਸ਼ ਠਗੰਦਾ, ਕਾਮ, ਕ੍ਰੋਧ 13-14, ਮਦ 15, ਲੋਭ ਮੋਹ 17, ਲੋਭ 16, ਹੰਕਾਰ ਕਰਨ ਦਾ 18, ਵਿਸ਼ਵਾਸ ਘਾਤੀ 19, ਅਕਿਰਤ ਘਣ 20 ਦੋਸ਼ ਕੇ ਪੂਰੇ। ਪਹਿਲੋ ਗਿਣਤੀ 20 ਦੀ ਚੱਲਦੀ ਸੀ, 20 ਦੇ ਹਿਸਾਬ ਨਾਲ, 7ਵੀਆਂ, 8ਵੀਆਂ, 9ਵੀਆਂ ਇਵੇਂ ਕਰਦੇ ਸੀ। ਜਦੋਂ ਮੈਂ ਛੋਟਾ ਜਿਹਾ ਸੀ, ਮੈਂ ਇਹ ਗਿਣਤੀ 20 ਦੀ ਚੱਲਦੀ ਵੇਖੀ, ਵੀ ਮੈਂ 5-20 ਦੀ ਲੈ ਕੇ ਆਇਆ। 5-20 ਨੂੰ 100 ਨੂੰ ਕਹਿੰਦੇ ਆ। ਇਹ ਫਿਰ ਸਕੂਲ
ਸਕੂਲ ਸ਼ੁਰੂ ਹੋ ਗਏ, ਗਿਣਤੀਆਂ ਸ਼ੁਰੂ ਹੋ ਗਈਆਂ। ਪਹਿਲਾਂ ਜ਼ਿਆਦਾਤਰ 20 ਦੀ ਗਿਣਤੀ ਚੱਲਦੀ ਸੀ, 20 ਬਿਸਵੇ ਗੁਰ ਕਾ ਮਣ ਮਾਣੇ, ਪੂਰੀ 20 ਦੀ ਗਿਣਤੀ, 20 ਪਜਾਤੀ ਕਹਿੰਦੇ, 20 ਨੂੰ ਸਮਝਦੇ ਸੀ ਪੂਰਾ। ਤੇ ਆਖਿਆ ਕਿ ਮੇਰੇ ਵਿੱਚ ਪੂਰੇ 20 ਦੋਸ਼ ਨੇ, ਕਮੀ ਨਹੀਂ ਕਿਸੇ ਪੱਖੋਂ ਕਿ ਦੋਸ਼ੀਆਂ ਦੇ ਵਿੱਚ ਮੈਂ ਗੁਨਾਹਗਾਰਾਂ ਦੇ ਵਿੱਚ ਪਾਪੀਆਂ ਵਿੱਚ ਪੂਰਾ ਪਾਪੀ ਹਾਂ, ਕੋਈ ਥੋੜ੍ਹਾ ਨਹੀਂ। ਧੰਨ ਬਾਬਾ ਆਨੰਦ ਸਿੰਘ ਜੀ, ਐਡੀ ਬੰਦਗੀ ਕਰਦੇ ਆ, ਇੰਨਾ ਜਾਪ ਜਪਦੇ ਆ, ਉਹਨਾਂ ਨੇ ਆਪਣਾ ਸਾਰੇ ਅੰਦਰ 'ਚ ਝਾਤੀਆਂ ਮਾਰੀਆਂ। ਅਤੇ ਗੁਰੂ ਨਾਨਕ ਸਾਹਿਬ ਅੱਗੇ ਗਰੀਬ ਬਣ ਕੇ ਖੜ ਕੇ ਅਰਦਾਸ ਕਰਦੇ ਨੇ ਕਿ ਸਤਿਗੁਰੂ ਜੀ, ਮੈਂ ਕੀਤਾ ਨਾ ਜਾਤਾ ਹਰਾਮ ਖੋਰ, ਹਾਂ ਕਿਆ ਮੋਦੇ ਦੁਸ਼ਟ ਚੋਰ, ਬੜੇ ਦੋਸ਼, ਬੜੇ ਗੁਣਾ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਸਾਰਾ ਮੈਂ ਪਾਪਾਂ ਦਾ ਪੁਤਲਾ ਹਾਂ, ਇਹ ਸਾਰਾ ਮੈਂ ਪਾਪਾ ਦਾ ਹੀ ਪੁਤਲਾ। ਤੇ ਮੇਰੇ ਵਾਸਤੇ ਤਾਂ ਉਹ ਦਰਵਾਜ਼ਾ ਖੋਲ ਆਪਣੀ ਮਿਹਰ ਵਾਲਾ ਕਿਰਪਾ ਵਾਲਾ, ਜਿਹੜਾ ਤੂੰ ਖੋਲ ਕੇ ਰਾਖਸ਼ਾਂ ਤੇ ਠੱਗਾਂ ਤੇ ਚੋਰਾਂ ਨੂੰ ਤਾਰਨ ਲਈ ਤੁਰ ਪਿਆ ਸੀ। ਮੇਰੇ ਵਾਸਤੇ ਹੋਰ ਨਾ ਕੋਈ ਦਰਵਾਜ਼ਾ ਖੁੱਲ੍ਹੀ ਕਿ ਮੈਂ ਭਗਤ ਨਹੀਂ, ਮੈਂ ਸੰਤ ਨਹੀਂ, ਮੈਂ ਤਪੱਸਵੀ ਨਹੀਂ, ਮੈਂ ਨਾਮ ਜਪਣ ਵਾਲਾ ਨਹੀਂ, ਮੈਂ ਕੋਈ ਨਹੀਂ। ਮੇਰੇ ਵਾਸਤੇ ਉਹ ਰਹਿਮਤ ਵਾਲਾ ਫਾੜਕ ਦਰਵਾਜ਼ਾ ਖੋਲ ਜਿਹੜਾ ਤੂੰ ਸੱਜਣ ਠੱਗ ਦੇ ਲਈ ਖੋਲਿਆ ਸੀ, ਕੌਡੇ ਰਾਖਸ਼ ਦੇ ਲਈ, ਭੂਮੀਏ ਚੋਰ ਦੇ ਲਈ, ਦੁਪਾਰਪੁਰ ਦੇ ਕੋੜੀ ਦੇ ਲਈ, ਰਾਖਸ਼ਾਂ ਹੰਕਾਰੀਆਂ ਲਈ, ਜਨਮਾਂ ਜਨਮਾਂ 'ਚ ਭੜਕਦਿਆਂ ਨੂੰ ਲੋਕਾਂ ਨੂੰ ਬਾਬੇ ਨੂੰ ਤਰਸ ਆਇਆ। ਬਾਬੇ ਨੇ ਵੇਖਿਆ ਧਿਆਨ ਧਰ ਕੇ, ਸਾਰੇ ਜੱਗ 'ਚ ਹਾਹਾਕਾਰ ਮੱਚੀ ਹੋਈ ਏ। ਅਤੇ ਬਾਬਾ ਜੀ ਕਹਿਣ ਲੱਗੇ, ਨਾਨਕ ਦੁਖੀਆ ਸਭ ਸੰਸਾਰ ਇਹਨਾਂ ਨੂੰ ਸੁੱਖ ਦੇ, ਇਹਨਾਂ ਇਹ ਦੁਖੀ ਨੇ ਪਰ ਇਹਨਾਂ ਨੂੰ ਪਤਾ ਨਹੀਂ ਕਿ ਅਸੀਂ ਜਿਹੜੇ ਦੋਸ਼ਾਂ ਨੂੰ ਛੱਡ ਨਹੀਂ ਰਹੇ, ਇਹਨਾਂ ਦੇ ਕਾਰਨ ਹੀ ਅਸੀਂ ਦੁਖੀ ਹਾਂ। ਇਹਨਾਂ ਦੇ ਰਹਿਮਤ ਕਰ, ਇਹਨਾਂ ਨੂੰ ਸਮਤ ਬਖਸ਼, ਇਹ ਭੁੱਲਣ ਨੇ, ਇਹਨਾਂ ਨੂੰ ਕੋਈ ਪਤਾ ਨਹੀਂ। ਇਹ ਜੋ ਕੁਝ ਕਹਿ ਰਹੇ ਨੇ ਇਹਨਾਂ ਨੂੰ ਕੋਈ ਸੋਝੀ ਨਹੀਂ, ਤੇ ਇਹਨਾਂ ਨੂੰ ਬਖਸ਼ ਦੇ। ਆਖੋ ਸ੍ਰੀ ਗੁਰੂ ਨਾਨਕ ਸਾਹਿਬ ਨਿਰੰਕਾਰ ਕਰਤਾਰ ਅੱਗੇ ਬੇਨਤੀ ਕਰਦੇ ਆ ਕਿ ਇਹਨਾਂ ਦੇ ਦੋਸ਼ ਮਾਫ ਕਰਨੇ, ਇਹਨਾਂ ਦੇ ਗੁਨਾਹ ਮਾਫ ਕਰਨੇ, ਗੁਨਾਹਗਾਰ ਨੇ, ਇਹਨਾਂ ਜੋ ਕੁਝ ਵੀ ਕੀਤਾ ਹੈ ਇਹਨਾਂ ਨੂੰ ਬਖਸ਼ ਦੇਵੀ, ਤਾਰ ਦੇਵੀ ਇਹਨਾਂ ਨੂੰ, ਇਹਨਾਂ ਦੇ ਦੋਸ਼ ਨਾ ਵਿਚਾਰੀ। ਸਿਮਰ ਮਰੀਦਾਂ ਢਾਡੀਆਂ ਸਤਿਗੁਰੂ ਬਖਸ਼ਣ ਦਾ, ਆਪਣੇ ਸਤਿਗੁਰੂ ਸੱਚੇ ਗੁਰੂ ਅੱਗੇ ਬੈਠ ਕੇ, ਸੱਚੇ ਗੁਰੂ ਦੇ ਚਰਨਾਂ ਵਿੱਚ ਬਹਿ ਕੇ, ਭਾਈ ਵਿਚਾਰ ਲਓ, ਅਸੀਂ ਪਾਪੀ ਹਾਂ, ਗੁਨਾਹਗਾਰ ਹਾਂ, ਦੋਸ਼ਾਂ ਦੇ ਭਰੇ ਹੋਏ ਹਾਂ, ਬੜੀ ਜਨਮਾਂ ਜਨਮਾਂ ਦੀ ਮੈਲ ਲੱਗੀ ਹੈ, ਬੜੇ ਬੋਝ ਨੇ ਸਾਡੇ 'ਤੇ, ਬੜੇ ਪਾਪ ਮੇਰੇ ਮਗਰ ਚੰਬੜੇ ਹੋਏ ਨੇ, ਆਣ ਆਣ ਕੇ ਮੇਥੋਂ ਲੇਖਾ ਮੰਗਦੇ। ਮੰਡੀ ਦੇ ਰਾਜੇ ਨੇ 125,000 ਦੀ ਭੇਟਾ ਲਈ ਅਤੇ ਗੁਰੂ ਸਾਹਿਬ ਦੇ ਕੋਲ ਆ ਗਿਆ, ਸਤਿਗੁਰਾਂ ਦੇ ਕੋਲ ਆ ਗਿਆ ਭੇਟਾ ਦੇਣੀ, ਅਤੇ ਸੁਣ ਲਿਆ ਪ੍ਰਮਾਣ, ਲੇਖ ਨਾ ਮਿਟਹੀ ਹੇ ਸਖੀ ਜੇ ਲਿਖਿਆ ਕਰਤਾਰ,
ਵੀ ਇਹਨਾਂ ਦੀ ਗੁਰੂਆਂ ਦੀ ਬਾਣੀ ਹੈ, ਲੇਖ ਮਾੜੇ ਮਿਟਦੇ ਨਹੀਂ ਰੱਬ ਦੇ ਲਿਖੇ ਹੋਏ। ਇਹ ਮਿਟਦੇ ਨਹੀਂ, ਇਹ ਭੋਗਣੇ ਪੈਂਦੇ ਆ, ਸਾਹਮਣੇ ਭੋਗੇ। ਐਸੀ ਕਥਾ ਜਦੋਂ ਸੁਣ ਲਈ ਨਾ ਕਿ ਹਰ ਇੱਕ ਨੂੰ ਲੇਖ ਭੋਗਣੇ ਪਏ। ਭਗਤ ਤ੍ਰਿਲੋਚਨ ਜੀ ਨੇ ਵੀ ਕਿਹਾ ਹੈ ਆਪਣੀ ਕਾਰਵਾਰੀ ਨੂੰ ਕਿ ਕਰਮਾਂ ਵਾਲੀਏ ਪੁਰਾਣੇ ਲੇਖ ਮਿਟਦੇ ਨਹੀਂ, ਪੂਰਵ ਕਰਮ ਇਹ ਨਹੀਂ ਮਿਟਦੇ। ਇਹ ਜਿਹੜੇ ਲੇਖ ਪੁਰਾਣੇ ਆ ਨਾ, ਇਹ ਭੋਗਣੇ ਪੈਂਦੇ ਆ। ਉਹ ਬੜੀ ਰੋਂਦੀ ਕਰਲਾਉਂਦੀ ਸੀ, ਬਹੁਤ ਦੁਖੀ ਸੀ ਜਦੋਂ ਭਗਵਾਨ ਆ ਕੇ ਫਿਰ ਚਲੇ ਗਏ। ਇਹਨਾਂ ਨੂੰ ਨੌਕਰ ਦੀ ਲੋੜ ਸੀ, ਬੜੇ ਔਖੇ ਸੀ ਘਰ ਵਿੱਚ, ਨੌਕਰ ਤੋਂ ਬਗੈਰ ਕੰਮ ਜ਼ਿਆਦਾ ਸੀ। ਭਗਤ ਜੀ ਭਗਤੀ ਵਿੱਚ ਮਸਤ ਸੀ, ਸਾਰੀਆਂ ਜ਼ਿੰਮੇਵਾਰੀਆਂ ਬੀਬੀ ਦੇ ਸਿਰ 'ਤੇ ਸੀ। ਉਹਨੇ ਕਿਹਾ ਜੀ ਮੈਨੂੰ ਇੱਕ ਨੌਕਰ ਰੱਖ ਦਿਓ, ਦੇ ਦਿਓ, ਤੁਸੀਂ ਜਿਵੇਂ ਮਰਜ਼ੀ ਸਤਸੰਗ ਕਰੋ, ਨਾਮ ਜਪੋ, ਭਗਤੀ ਕਰੋ, ਮੇਥੋਂ ਜਿਵੇਂ ਗੁਜ਼ਾਰਾ ਹੋਇਆ ਮੈਂ ਕਰਦਾ ਕਰਾਂਗੀ, ਪਰ ਮੈਨੂੰ ਮਦਦ ਵਾਸਤੇ ਇੱਕ ਨੌਕਰ ਜ਼ਰੂਰ ਦੇ ਦਿਓ। ਇੱਕ ਨੌਕਰ ਦੀ ਲੋੜ ਹੈ। ਉਸ ਸਮੇਂ ਫਿਰ ਨੌਕਰਾਂ ਦੀ ਭਾਲ ਕੀਤੀ ਜਾਂਦੀ ਸੀ। ਜਿਹੜੇ ਕੋਈ ਨੌਕਰੀ ਲੱਗਣ ਵਾਲੇ ਉਹ ਵੀ ਆਣ ਕੇ ਗਲੀ ਵਿੱਚ ਆਵਾਜ਼ ਦਿੰਦੇ ਸੀ ਵੀ ਕੋਈ ਨੌਕਰ ਰੱਖ ਲਓ, ਕੋਈ ਨੌਕਰ ਰੱਖ ਲਓ। ਫਿਰ ਜਿਨ੍ਹਾਂ ਨੂੰ ਲੋੜ ਹੈ ਆਵਾਜ਼ ਮਾਰ ਕੇ ਪੁੱਛ ਲੈਂਦੇ ਸੀ ਕਿੱਥੋਂ ਹੈ, ਕਿਵੇਂ ਆ, ਕੀ ਕੰਮ ਕਰਦਾ ਰਿਹਾ, ਕੀ ਪੈ, ਕੀ ਲਏਗਾ, ਕੀ ਦੇਗਾ, ਕਿਹੜਾ ਕੰਮ ਕਰੇਗਾ। ਭਗਤ ਜੀ ਦੀ ਹਰ ਵੇਲੇ ਸੁਰਤ ਸਿਮਰਨ ਵਿੱਚ, ਨਾਮ ਵਿੱਚ, ਭਗਤੀ ਵਿੱਚ। ਭਗਤ ਤ੍ਰਿਲੋਚਨ ਜੀ ਬੜੀ ਲਿਵ ਵਾਲੇ ਸੀ, ਇਹਨਾਂ ਦੇ ਨਗਰ ਅਸੀਂ ਜਾ ਕੇ ਆਏ ਹਾਂ। ਭਗਤ ਤ੍ਰਿਲੋਚਨ ਜੀ ਦੇ ਕਈ ਵਾਰੀ ਗਏ ਹਾਂ ਬਾਰਸੀ ਨਗਰ ਮਹਾਰਾਸ਼ਟਰ ਦੇ ਵਿੱਚ। ਨਾਮਦੇਵ ਨਾਲ ਵੀ ਇਹਨਾਂ ਦੇ ਮੇਲ ਹੋਏ। ਇਹ ਤ੍ਰਿਲੋਚਨ ਉੱਥੋਂ ਦੇ ਨੇ, ਦੂਜਾ ਤ੍ਰਿਲੋਚਨ ਧੰਨੇ ਦਾ ਜਿਹੜਾ ਗੁਰੂ ਸੀ ਉਹ ਰਾਜਸਥਾਨ ਦੇ ਸੀ। ਤ੍ਰਿਲੋਚਨ ਦੀ ਨੌਕਰ ਦੀ ਭਾਲ ਕਰਨ ਵਾਸਤੇ ਭਗਤ ਤ੍ਰਿਲੋਚਨ ਜੀ ਅਤੇ ਅੱਗੋਂ ਆਪ ਪ੍ਰਭੂ ਨਾ ਗਲੀ ਹੋਕਾ ਦਿੰਦੇ ਫਿਰਦੇ ਆ ਪੜਿਓ। ਹਰੀ ਨੇ ਉੱਚੀ ਉੱਚੀ ਰੋਲਾ ਪਾਇਆ, ਕੋਈ ਨੌਕਰ ਰੱਖ ਲੋ ਜੀ। ਹਰੀ ਨੇ ਉੱਚੀ ਉੱਚੀ ਰੋਲਾ ਪਾਇਆ, ਨੌਕਰ ਰੱਖ ਲੋ ਜੀ। ਉੱਚੀ ਰੋਲਾ ਪਾਇਆ, ਮੈਨੂੰ ਨੌਕਰ ਰੱਖ ਲੋ ਜੀ। ਹਰੀ ਨੇ ਉੱਚੀ ਉੱਚੀ ਰੋਲਾ ਪਾਇਆ, ਨੌਕਰ ਰੱਖ ਲੋ ਜੀ। ਹਰੀ ਨੇ ਉੱਚੀ ਉੱਚੀ ਰੋਲਾ ਪਾਇਆ, ਕੋਈ ਨੌਕਰ ਰੱਖ ਲੋ ਜੀ। ਹਰੀ ਨੇ ਉੱਚੀ ਉੱਚੀ ਰੋਲਾ ਪਾਇਆ, ਕੋਈ ਨੌਕਰ ਰੱਖ ਲੋ ਜੀ। ਹਰੀ ਨੇ ਉੱਚੀ ਉੱਚੀ ਰੋਲਾ ਪਾਇਆ, ਕੋਈ ਨੌਕਰ ਰੱਖ ਲੋ। ਹਰੀ ਨੇ ਉੱਚੀ ਉੱਚੀ ਰੋਲਾ ਪਾਇਆ, ਕੋਈ ਨੌਕਰ ਰੱਖ ਲੋ ਜੀ। ਹਰੀ ਨੇ ਉੱਚੀ
ਉੱਚੀ ਰੌਲਾ ਪਾਇਆ ਕੋਈ ਨੌਕਰੀ ਰੱਖ ਲੋ ਜੀ ਹਰੀ ਨੇ ਉੱਚੀ ਉੱਚੀ ਰੌਲਾ ਪਾਇਆ ਕੋਈ ਨੌਕਰੀ ਰੱਖ ਲੋ ਜੀ ਹਰੀ ਨੇ ਉੱਚੀ ਉੱਚੀ ਰੌਲਾ ਪਾਇਆ ਨੌਕਰੀ ਰੱਖ ਲੋ ਜੀ ਹਰੀ ਨੇ ਉੱਚੀ ਉੱਚੀ ਰੌਲਾ ਪਾਇਆ ਕੋਈ ਨੌਕਰੀ ਰੱਖ ਲੋ ਜੀ ਹਰੀ ਨੇ ਉੱਚੀ ਉੱਚੀ ਰੌਲਾ ਪਾਇਆ ਕੋਈ ਨੌਕਰੀ ਰੱਖ ਲੋ ਜੀ ਹਰੀ ਨੇ ਉੱਚੀ ਉੱਚੀ ਰੌਲਾ ਪਾਇਆ ਕੋਈ ਨੌਕਰੀ ਰੱਖ ਲੋ ਜੀ ਉੱਚੀ ਰੌਲਾ ਪਾਇਆ ਕੋਈ ਨੌਕਰੀ ਰੱਖ ਲੋ ਜੀ ਹਰੀ ਨੇ ਉੱਚੀ ਉੱਚੀ ਰੌਲਾ ਪਾਇਆ ਕੋਈ ਨੌਕਰੀ ਰੱਖ ਲੋ ਜੀ ਪਹਿਲੋ ਹੈ ਭਾਵਨਾ ਦੀ ਸ਼ਰਧਾ ਦੀ ਜ਼ਰੂਰਤ ਫਿਰ ਅਗਲਾ ਕੰਮ ਸ਼ੁਰੂ ਕਰਨਾ ਪਾਠ ਕਰਨਾ ਹੈ ਸੇਵਾ ਕਰਨੀ ਹੈ ਸਿਮਰਨ ਕਰਨਾ ਹੈ ਇਹਦੇ 'ਚ ਭਾਵਨਾ ਅਤੇ ਭਰੋਸੇ ਦਾ ਭਰੋਸੇ ਦੇ ਜਹਾਜ਼ 'ਤੇ ਚੜ੍ਹ ਕੇ ਫਿਰ ਜਾਓ ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ ਜੋ ਸ਼ਰਧਾ ਕਰ ਸੇਵਦੇ ਸ਼ਰਧਾ ਦੀ ਭੇਟਾ ਮੰਗਦੇ ਗੁਰੂ ਪਿਆਰ ਦੀ ਭਾਵਨਾ ਦੀ ਹਰ ਦਿਨ 'ਤੇ ਹਰ ਸਮੇਂ ਦੀ ਭਾਵਨਾ ਲਾ ਬਾਬਾ ਜੀ ਦੀ ਇੱਕ ਭਾਵਨਾ ਹੈ ਗੁਰੂ ਨਾਨਕ ਸਾਹਿਬ ਦੀ ਰੋਜ਼ ਬਾਬਾ ਆਨੰਦ ਸਿੰਘ ਜੀ 12:15 ਉੱਠ ਕੇ ਇਸ਼ਨਾਨ ਕਰਦੇ ਨੇ ਕਿ ਇਹ ਸਮਾਂ ਗੁਰੂ ਨਾਨਕ ਨੇ ਅਵਤਾਰ ਧਾਰਿਆ ਸੀ ਧਰਤੀ 'ਤੇ ਉਸ ਸਮੇਂ ਆਣ ਕੇ ਬਹਿ ਜਾਂਦੇ ਨੇ ਚੌਂਕੜਾ ਮਾਰ ਕੇ ਕਿ ਧੰਨ ਗੁਰੂ ਨਾਨਕ ਜੀ ਦਿਓ ਦਰਸ਼ਨ ਆਖੋ ਸ੍ਰੀ ਅੱਜ ਪੂਰਨਮਾਸ਼ੀ ਹੈ ਗੁਰੂ ਨਾਨਕ ਸਾਹਿਬ ਦਾ ਅਵਤਾਰ ਪੁਰਬ ਇਹ ਮਹੀਨੇ ਵਾਲਾ ਦਿਨ ਰੋਜ਼ ਦਾ ਵੀ ਦਿਨ ਭਲਾ ਹੈ ਇਹ ਮਹੀਨੇ ਵਾਲਾ ਦਿਨ ਇਹ ਸਾਲ ਬਾਅਦ ਵੀ ਆਉਂਦਾ ਹੈ ਬਾਬਾ ਜੀ ਨੇ ਕੋਈ ਤਿੰਨਾਂ ਦਿਨਾਂ 'ਚੋਂ ਕੋਈ ਵੀ ਨਹੀਂ ਛੱਡਿਆ ਰੋਜ਼ ਵੀ ਮਨਾਇਆ ਗੁਰੂ ਨਾਨਕ ਦਾ ਅਵਤਾਰ ਪੁਰਬ ਮਹੀਨੇ ਬਾਅਦ ਪੂਰੀ ਰਾਤ ਸੰਗਤ ਨਾਲ ਜਾ ਕੇ ਅਤੇ ਸਾਲ ਬਾਅਦ ਪੂਰੀ ਧੂਮਧਾਮ ਨਾਲ ਜੈ ਜੈਕਾਰ ਨਾਲ ਕਿ ਗੁਰੂ ਨਾਨਕ ਸਾਹਿਬ ਦਾ ਸਲਾਨਾ ਦਿਨ ਆਇਆ ਸ਼ਰਧਾ ਦਿਲ 'ਚ ਧਾਰ ਕੇ ਬੈਠੋ ਧੰਨ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਸਭ ਤੋਂ ਵੱਡਾ ਕਲਯੁੱਗ ਦੇ ਵਿੱਚ ਗੁਰੂ ਨਾਨਕ ਸਾਹਿਬ ਦਾ ਅਵਤਾਰ ਹੋਇਆ ਹੈ ਸਾਰੇ ਜੱਗ ਨੂੰ ਠੰਡ ਪਾਉਣ ਵਾਸਤੇ ਸ੍ਰਿਸ਼ਟੀ ਨੂੰ ਤਾਰਨ ਵਾਸਤੇ ਆਏ ਸ੍ਰਿਸ਼ਟੀ 'ਚ ਠੰਡ ਪਾਉਣ ਲਈ ਇਹ ਗੁਰੂ ਸਾਹਿਬ ਦਾ ਨਾਮ ਹੈ ਸਿਮਰਨ ਹੈ ਭਗਤੀ ਹੈ ਇਹਨੇ ਪਤਾ ਹੀ ਨਹੀਂ ਕੀ ਕਿਹੜੇ ਕਿਹੜੇ ਕਾਰਜ ਇਹਦੀ ਕਿਰਪਾ ਨਾਲ ਹੁੰਦੇ ਆ ਨਾਮ ਨਾਲ ਗੁਰੂ ਨਾਨਕ ਸਾਹਿਬ ਦੀ ਮਿਹਰ ਕਿਰਪਾ ਨਾਲ ਆਪ ਕਰਦੇ ਕਰਾਉਂਦੇ ਅੱਜ ਜਿੰਨੇ ਤੂਫਾਨ ਪਾਣੀ ਚੜ੍ਹ ਚੜ੍ਹ ਕੇ ਸੱਜਿਓਂ ਖੱਬਿਓਂ ਇਹ ਸਮੇਂ ਸਮੇਂ 'ਤੇ ਮਾਰ ਹੁੰਦੀ ਕਿਤੇ ਪਾਣੀ ਦੀ ਮਾਰ ਕਿਤੇ ਬਿਮਾਰੀ ਦੀ ਮਾਰ ਉਹ ਚੱਲ ਪੈਂਦੀ ਕਿਤੇ ਨਸ਼ਿਆਂ ਦੀ ਮਾਰ ਨਸ਼ੇ ਤੁਰ ਪੈਂਦੇ ਆ ਇਹ ਕਲੰਕ ਬਣ ਬਣ ਕੇ ਆਉਂਦੇ ਨੇ ਸੰਸਾਰ 'ਚ ਉਤਰਦੇ ਆ ਅਤੇ ਸੰਸਾਰ ਨੂੰ ਦੁੱਖ ਦੇਣ ਵਾਸਤੇ ਜਿਹੜੇ ਗੁਰੂ ਅਵਤਾਰ ਨੇ ਇਹਨਾਂ ਨੂੰ ਅੱਗੋਂ ਠੱਲ ਪਾਉਂਦੇ ਆ ਜਿਸ ਤਰ੍ਹਾਂ ਰੋਗ ਵੀ ਨੇ ਦਾਰੂ ਵੀ ਨੇ ਬਿਮਾਰੀਆਂ ਵੀ ਨੇ ਇਲਾਜ ਵੀ ਨੇ ਹਸਪਤਾਲ ਵੀ ਬਣੇ ਹੋਏ ਨੇ ਪਾਪ ਵੀ ਨੇ ਇੱਧਰੋਂ ਸੰਤ ਮਹਾਂਪੁਰਸ਼ ਵੀ ਨੇ ਦੁਸ਼ਟ ਚੰਡਾਲ ਪਾਪੀ ਦੈਂਤ ਵੀ ਨੇ ਦੇਵਤੇ ਵੀ ਨੇ ਔਰ ਆਪਣਾ ਆਪਣਾ ਕਾਰਜ ਕਰਦੇ ਨਿਰੰਕਾਰ ਇਹਨਾਂ ਸਾਰਿਆਂ ਤੋਂ ਆਪਣੀ ਆਪਣੀ ਸੇਵਾ ਲੈਂਦਾ
ਬਾਬਾ ਜੀ ਦੇ ਸੇਵਕਾਂ ਨੇ ਕਿਹਾ ਜੀ ਸਾਨੂੰ ਦ੍ਰਿਸ਼ਟਾਂਤ ਹੋਇਆ, ਤੁਹਾਡੇ ਕੋਲ ਪਹਿਰੇ 'ਤੇ ਬੈਠੇ ਸੀ ਕਿ ਰੇਲ ਗੱਡੀ ਵਰਗੀ ਕੋਈ ਚੀਜ਼ ਆਈ ਹੈ, ਉਹਦੇ 'ਚ ਡਰਾਉਣੀਆਂ ਸ਼ਕਲਾਂ ਵਾਲੇ ਥਾਂ ਥਾਂ 'ਤੇ ਬੰਦੇ ਉਤਾਰੇ ਗਏ ਨੇ। ਕਹਿੰਦੇ ਜੀ ਦੋ ਵਾਰੀ ਦ੍ਰਿਸ਼ਟਾਂਤ ਦੇਖਿਆ ਪਹਿਰੇਦਾਰ ਨੇ, ਸੇਵਕ ਸੇਵਾ 'ਚ ਬੈਠੇ ਨੇ ਦੱਸਿਆ। ਬਾਬਾ ਜੀ ਕਹਿੰਦੇ ਹੁਣ ਇਹ ਸੰਸਾਰ ਵਿੱਚ ਬੜੀ ਤਗੜੀ ਬਿਮਾਰੀ ਪੈਣੀ ਹੈ, ਬੰਦਿਆਂ ਦੀਆਂ ਵੀ ਮੌਤਾਂ, ਪਸ਼ੂਆਂ ਦੀਆਂ ਵੀ, ਪਲੇਗ ਦੀ ਬਿਮਾਰੀ ਪਈ ਸੀ, ਪੂਰੇ ਡਾਕਟਰ ਫੇਲ ਹੋ ਗਏ ਸੀ ਬਾਹਰਲਿਆਂ ਦੇਸ਼ਾਂ ਦੇ, ਸਭ ਥਾਵਾਂ ਦੇ ਕਿਸੇ ਦੀ ਕੋਈ ਨਹੀਂ ਚੱਲਦੀ ਸੀ। ਉਹ ਥਾਂ ਥਾਂ 'ਤੇ ਉਤਾਰੀ ਜਾ ਰਹੇ ਨੇ, ਇਹ ਜਿਹੜੇ ਉਤਾਰੇ ਨੇ ਉਹਨਾਂ ਨੇ ਡਰਾਉਣੀਆਂ ਸ਼ਕਲਾਂ ਵਾਲੇ, ਇਹ ਜਾ ਕੇ ਬਿਮਾਰੀਆਂ ਸਾਰੇ ਪਾਸੇ ਵੰਡਣਗੇ। ਅਤੇ ਸਵੇਰੇ ਇਹਨਾਂ ਦੀ ਡਿਊਟੀ ਹੈ, ਹਰ ਰੋਜ਼ ਸਵੇਰੇ 24 ਘੰਟੇ ਨਹੀਂ ਉਹਨਾਂ ਨੂੰ। ਫਿਰ ਬਾਬਾ ਜੀ ਦੂਜੇ ਦਿਨ ਦਿਖਾਇਆ ਵੀ ਦੇਖੋ ਪਿੰਡ ਦੇ ਪਾਸੇ ਕੋਈ ਝੌਂਪੜੀਆਂ ਪਾ ਕੇ ਰਹਿ ਰਹੇ ਨੇ, ਉਹਨਾਂ ਨੇ ਉੱਤੋਂ ਟਿੱਲੇ ਤੋਂ ਨਿਗਾਹ ਮਾਰੀ ਜੀ ਪਾਈਆਂ ਝੌਂਪੜੀਆਂ 'ਤੇ ਉਹ ਰਹਿ ਰਹੇ ਨੇ। ਕਹਿੰਦੇ ਇਹ ਸਵੇਰੇ ਬਿਮਾਰੀਆਂ ਫੈਲਾਉਣਗੇ, ਪਰ ਜਿਹੜੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਭਗਤੀ ਕਰਨਗੇ ਉਹਨਾਂ ਨੂੰ ਛੱਡ ਜਾਣਗੇ, ਦੂਜੀਆਂ ਘਰਾਂ ਵਿੱਚ ਇਹਨਾਂ ਨੇ ਬਿਮਾਰੀਆਂ ਰੋਗ ਤਕਲੀਫਾਂ ਸਿੱਟੀ ਜਾਣੀਆਂ ਨੇ। ਉਹਨਾਂ ਨੂੰ ਲੱਗਦੇ ਆ ਜਿਹੜੇ ਸੁੱਤੇ ਪਏ ਨੇ ਰੱਬ ਨੂੰ ਭੁੱਲੇ ਪਏ ਨੇ। ਭੁੱਲਣਾ ਇੱਕ ਸਭ ਤੋਂ ਵੱਡਾ ਗੁਨਾਹ ਹੈ, ਸਭ ਤੋਂ ਵੱਡਾ ਪਰਮਾਤਮਾ ਨੂੰ, ਰੱਬ ਨੂੰ ਤੂੰ ਸਾਕਸ਼ਾਤ ਵੇਖ ਰਿਹਾ, ਉਹਦੀ ਸ਼ਕਤੀ ਨੂੰ ਸਾਕਸ਼ਾਤ ਵੇਖ ਰਿਹਾ। ਉਹਨਾਂ ਨੇ ਕਿਹਾ 10 ਆ ਤਾਰੇ ਕੀ ਚੀਜ਼ ਨੇ, 10 ਆ ਸੂਰਜ ਕੀ ਚੀਜ਼ ਹੈ, ਆ ਚੰਦਰਮਾ ਕੀ ਚੀਜ਼ ਹੈ, ਆ ਸਮੁੰਦਰ ਕੀ ਚੀਜ਼ ਹੈ, ਆ ਪਾਣੀ ਬੱਦਲ ਕਿਵੇਂ ਆਉਂਦੇ ਆ, ਆ ਜੀਵ ਜੰਤੂ 10 ਬਣੇ ਕਿਵੇਂ ਆ, ਇਹ ਸੰਸਾਰ ਦੀ ਹੱਦ 10 ਕਿਹੜੇ ਪਾਸੇ ਆ, ਇੱਥੇ ਸੋਚ ਕੇ ਤੂੰ ਪਰਮਾਤਮਾ 'ਤੇ ਛੱਡੇਂਗਾ ਹਰ ਗੱਲ, ਹਰ ਗੱਲ ਨੂੰ ਤੂੰ ਰੱਬ 'ਤੇ ਛੱਡੇਂਗਾ ਵੀ ਇਹਦਾ ਤਾਂ ਪਰਮਾਤਮਾ ਹੀ ਜਾਣਦਾ ਇਸ ਚੀਜ਼ ਕਿ ਬੰਦਾ ਕਿਵੇਂ ਬਣਿਆ ਹੈ, ਆ ਸਾਰੀਆਂ ਚੀਜ਼ਾਂ ਕਿਵੇਂ ਬਣੀਆਂ ਨੇ। ਇਹ ਇੱਕ ਪਰਮਾਤਮਾ ਦੀ ਕਾਲ ਪੁਰਖ ਦੀ ਸ਼ਕਤੀ ਹੈ, ਪਤਾ ਤੈਨੂੰ ਹੈ ਕਿ ਰੱਬ ਹੈ, ਮੈਨੂੰ ਸਾਜਿਆ ਹੈ, ਮੈਂ ਮਰਨਾ ਵੀ ਹੈ, ਜੰਮਿਆ ਵੀ ਹਾਂ, ਮਰਨਾ ਵੀ ਹੈ, ਜੂਨਾ ਵੀ ਨੇ, ਭਟਕਣਾ ਵੀ ਹੈ, ਦੁੱਖ ਵੀ, ਤਕਲੀਫ ਵੀ, ਧਰਮ ਰਾਜ ਵੀ, ਸਭ ਕੁਛ ਤੈਨੂੰ ਪਤਾ। ਪਰ ਇਹਦਾ ਸੋਚ ਫਿਰ ਕੀਤਾ ਕੀ, ਇਸ ਬਾਰੇ ਤੂੰ ਕੀ ਇਲਾਜ ਕੀਤਾ ਹੈ, ਹਰ ਆਉਣ ਵਾਲੀ ਘੜੀ ਦੇ ਤੂੰ ਵਿਚਾਰ ਰਿਹਾ ਵੀ ਕੱਲ੍ਹ ਨੂੰ ਆਹ ਕੰਮ ਹੋਏਗਾ, ਮੈਂ ਜੇ ਆਹ ਕਰਦਿਆਂ ਬੱਚਿਆਂ ਨੂੰ ਪੜ੍ਹਾਉਣਾ, ਵੱਡੇ ਹੋ ਕੇ ਕਮਾਉਣਗੇ, ਅੱਜ ਬੱਚੇ ਦਾ ਵਿਆਹ ਕਰਨਾ ਜ਼ਰੂਰੀ, ਇਹਦਾ ਪਰਿਵਾਰ ਬਣਨਾ ਹੈ, ਸਭ ਕੁਝ ਕਰੀ ਬੈਠਾ ਨਾ, ਜਿੱਥੇ ਜਾਏ ਤੁਦ ਵਰਤਣਾ ਤਿਸਕੀ ਚਿੰਤਾ ਨਾ ਹੈ, ਉਹਦੀ ਨਹੀਂ ਚਿੰਤਾ ਜਿੱਥੇ ਤੂੰ ਮਰ ਕੇ ਜਾਣਾ, ਜਿੱਥੇ ਤੇਰੇ ਬੱਚਿਆਂ ਨੇ ਜਾਣਾ ਉਹਦੀ ਤੈਨੂੰ ਪੂਰੀ ਚਿੰਤਾ ਹੈ, ਤੇਰੇ ਕਾਰੋਬਾਰ ਦੀ, ਨੌਕਰਾਂ ਦੀ, ਧੰਦੇ ਦੀ, ਮਾਇਆ ਦੀ, ਲੈਣਾ ਹੈ ਦੇਣਾ ਹੈ, ਬੜੀ ਚਿੰਤਾ ਰੱਖੀ ਬੈਠਾ ਹੈ ਭਾਈ, ਇੱਕ ਇਹ ਵੀ ਰੱਖ ਲਾ ਤੂੰ ਮਰਨਾ ਹੈ, ਮਰ ਕੇ ਤੈਨੂੰ ਹਿਸਾਬ ਕਿਤਾਬ ਪੁੱਛਿਆ ਜਾਣਾ ਹੈ, ਹਰ ਇੱਕ ਚੀਜ਼ ਦਾ ਗੁਨਾਹ ਦੋਸ਼ ਫਲ ਤੈਨੂੰ ਮਿਲਣਾ ਹੈ। ਸਭ ਤੋਂ ਵੱਡਾ ਗੁਣਾ ਹੈ, ਗੁਰੂ ਸਾਹਿਬ ਕਹਿੰਦੇ ਨੇ, ਮਹਾਂਪੁਰਖ ਕਹਿੰਦੇ ਆ, ਸੰਤ ਭਗਤ ਕਹਿੰਦੇ ਆ, ਬਾਣੀ ਰੋਲਾ ਪਾ ਪਾ ਕੇ ਚਲੇ ਗਏ ਸਾਰੇ, ਬਾਬੇ ਨਾਨਕ ਨੇ ਕਿੰਨਾ ਰੋਲਾ ਪਾਇਆ ਹੈ, ਤੁਸੀਂ ਹੁਣਦਾ ਹੀ ਲੈ ਲਓ, ਬਾਬਾ ਆਨੰਦ ਸਿੰਘ ਜੀ, ਬਾਬਾ ਈਸ਼ਰ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ, ਬਾਬਾ ਖੇਮ ਸਿੰਘ ਜੀ ਪੁੱਛੋ ਵਾਲੇ, ਜਿਨ੍ਹਾਂ ਦੀ ਆਪਾਂ ਸੰਗਤ ਕੀਤੀ, ਉਹਨਾਂ ਨੇ ਕਿੰਨੀ ਡੌਂਡੀ ਪਿੱਟੀ ਹੈ, ਅਤੇ ਕੀ ਉਹਨਾਂ ਆਖਿਆ, ਜਿਹੜਿਆਂ ਕੰਮਾਂ 'ਤੇ ਅਸੀਂ ਲੱਗੇ ਆ ਇਹ ਤਾਂ ਉਹਨਾਂ ਨੇ ਨਹੀਂ ਕਿਹਾ, ਉਹਨਾਂ ਨੇ ਕਿਹਾ ਇਹਨਾਂ ਵਿੱਚੋਂ ਸਮਾਂ ਕੱਢ ਕੇ ਭਾਈ ਆਪਦਾ ਨਿਤਨੇਮ ਨਾ ਛੱਡੋ, ਅੰਮ੍ਰਿਤ ਵੇਲਾ ਨਾ ਛੱਡੋ, ਸ਼ਾਮ ਦਾ ਵਕਤ ਨਾ ਗੁਆਓ, ਗੁਰਸਿੱਖੀ ਧਾਰਨ ਕਰੋ, ਕਹਿੰਦੇ ਰਹਿਣਾ ਮਹਾਂਪੁਰਖ, ਵੇਦ ਸ਼ਾਸਤਰ ਗੁਰੂ ਗ੍ਰੰਥ ਸਾਹਿਬ ਜੀ ਰੋਜ਼ ਹੀ ਪੁਕਾਰ ਪੁਕਾਰ ਕੇ ਕਹਿ ਰਹੇ ਨੇ,
ਬੇਦ ਸਾਰੇ ਪੁਕਾਰ ਕੇ ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ ਉਹ ਸਿਮਰਤ ਬੇਦ ਪੁਰਾਣ ਪੁਕਾਰਨ ਪੋਥੀਆਂ ਸਿਮਰਤ ਸਿਮਰਤੀਆਂ ਬੇਦ ਚਾਰ ਬੇਦ ਪੁਰਾਣ 18 ਪੁਰਾਣ ਸਾਰੀਆਂ ਪੋਥੀਆਂ ਸਿਮਰਤ ਬੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ ਸਾਰੇ ਪੜ੍ਹ ਲਓ ਸਿਮਰਤ ਬੇਦ ਪੁਰਾਣ ਪੁਕਾਰਨ ਅਨੁਪਕਾਰਨ ਪੋਥੀਆਂ ਨਾਮ ਬਿਨਾ ਦੇ ਸਭ ਕੂੜ ਗਾਲੀ ਹੋਸ਼ੀਆਂ ਨਾਮ ਬਿਨਾ ਸਭ ਕੂੜ ਸਿਮਰਤ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਪੋਥੀਆਂ ਨਾਮ ਬਿਨਾ ਸਭ ਕੂੜ ਸਿਮਰਤ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਪੋਥੀਆਂ ਨਾਮ ਬਿਨਾ ਸਭ ਕੂੜ ਸਿਮਰਤ ਬੇਦ ਪੁਰਾਣ ਪੁਕਾਰਨ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਹੋਸ਼ੀਆਂ ਨਾਮ ਬਿਨਾ ਸਭ ਕੂੜ ਗਾਲੀ ਓ ਸਿਮਰਤ ਬੇਦ ਪੁਰਾਣ ਜਪੋ ਸਿਮਰਤ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਪੋਥੀਆਂ ਨਾਮ ਬਿਨਾ ਸਭ ਕੂੜ ਸਿਮਰਤ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਪੋਥੀਆਂ ਨਾਮ ਬਿਨਾ ਸਭ ਕੂੜ ਸਿਮਰਤ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਸਿਮਰਤ ਬੇਦ ਪੁਰਾਣ ਪੁਕਾਰਨ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਪੋਥੀਆਂ ਨਾਮ ਬਿਨਾ ਸਭ ਕੂੜ ਗਾਲੀ ਜਿੰਨੀਆਂ ਗੱਲਾਂ ਤੂੰ ਕੀਤੀਆਂ ਨਾ ਹੋਸ਼ੀਆਂ ਨਾਮ ਤੋਂ ਬਗੈਰ ਇਹ ਸਾਰੀਆਂ ਹੋਸ਼ੀਆਂ ਨੇ ਸਾਰੇ ਬੇਦ ਪ੍ਰਾਣ ਸਭ ਪੁਕਾਰ ਕੇ ਰੋੜਾ ਪਾਉਂਦੇ ਆ ਰੋੜਾ ਮਹਾਂਪੁਰਸ਼ ਪੁਕਾਰ ਪੁਕਾਰ ਕੇ ਕਹਿੰਦੇ ਆ ਰੇ ਮਨ ਕੌਣ ਗਤ ਹੋਏ ਤੇਰੀ ਤੇਰੀ ਕੌਣ ਕਿਵੇਂ ਗਤੀ ਹੋਏਗੀ ਮਹਾਂਪੁਰਖ ਸਾਧੂ ਜ਼ੋਰ ਲਾ ਲਾ ਕੇ
रे मन कौन गत हुए हैं तेरी ए जग में, ए जग में राम नाम सो तू नी सुनियो कान बिखियन स्यो अतल बान मत नहीं फेरी ए जग में राम नाम सो तो नहीं सुनियो जग विच राम नाम तो नहीं सुनिया कन्ना नाल बिखियन स्यो अतल बान मत नहीं फेरी बिखियन स्यो सारे जप मत नहीं फेरी मानस को जन्म ली सिमरन नयन मुख की मानस को जन्म ली सिमरन नहन वाक की दारा सुख पयो दीन अबो मरी मेरी दारा सुख पयो दीन पगो परी बेरी मनुखा तू जन्म ले आए सिमरन तू की तानी है औरत दे बड़ा अधीन परिवार दे अधीन होया पिया सारा कमा कमा के देना लिया के रखदा पिया ते तेनू पगो परी बेरी तेरे पूरे बेड़ियां पईयां होईयां तू छड नहीं सकदा ए घर तू ए बच्चे तू छड के किते चला जाए तेनू बेड़ियां बंधन पए होए ने भाई ए तू छड नहीं सकदा हुण अगे धन गुरु नानक साहब की कहंदिया नानक जन करे पुकार सुपने जो जग वसार नानक जन कहे पुकार सुपने जो जग वसार पुछ लो बिरद बंदियां नू पुछ लो भाई किवें कहंदे बस सुपना जे ही आया है कि जम्मे सी काम कीते सी वड्डे होए न्याणे होए सुपने नाल तुलना दे लो सुपने नाल सुपने च भी एवें होया सुपने च भी तू इसे तरह ही देखिया वो दस तेरे को कुछ है सुपने आला नरपत एक संघासन सोया सुपने पया भिखारी एक बादशाह अपने संघासन ते सुता होया राजमहला च सुपने च भिखारी बन गया जदों बनिया ते एडा दुख होया सुपने च सारी रात सुपना चलिया असत राज झूठा राज बिशरत दुख पाया उन्दे तो बिछड़ के दुख पाया आहाई आड़े साड़ा सो गत पई हमारी जिमें राजा संघासन ते सुत्ता होया सुपने च भिखारी बनिया ते दुखी होया दीन होया मंगदा फिरदा ए गत है साड़ी असी इस तरह गुरु नानक साहब कहिंदे ने नानक जन कहे पकार सुपने जियो जग बसार सिमरत नहीं क्यों हो मरार माया जा की चेहरी सिमरत नहीं क्यों हो मरार माया जा की चेहरी क्यों ही रब नू सिमरदा उंदी माया चेलीए दासीए उंदा हुक्म मनदी तू इस माया पिछे बिलकदा तरसदा कड़पदा इन्ना कुछ करी जाना है वो जिस मालक दी वो चरण दासी है ना उंदी चेली है उंदे इशारे ते जांदी है तू उस दे नाल जुड़ उंदे चरण फड़ फिर माया भी तेरे वल आ जाएगी बाबा जी कहिंदे सी ये एक परछावां है तैनूं दसदे आं समझाउण वास्ते कि तेरा परछावा तेरे पिछे ही आएगा कदों जदों तू सूरज वल मूंह करेगा तेरा परछावा तेरे अगे अगे तुरेगा जदों तू सूरज वल करेगा पिठ ते परछावा तेरे अगे अगे तुरिया जाना तू आपदी शान नू फड़ नहीं सकदा
जिन्ना अगे जाएगा छां अगे क्योंकि पिछे सूरज जिन्ना दी गुरु वल बैठे उन्हां दे के माया परछावां बन के गां दी गां ही निकली जांदी ते जिन्ना दी गुरु दे वल मूंह है उन्हां दे पिछे माया परछावां बन के पिछे ही तुरी आउंदी। फिर पढ़ो ए जग मेराम ना सो तो नहीं सुनियो ए जग मेराम ना सो तो नहीं सुनियो याद क्यों नहीं करता। बस आई जद के दुख कटन वाला ओए सुख देन वाला ओए पिछले तेरे पाप बोझ लाउन वाला ओए अगे वास्ते तेनू संभालन वाला ओए
ਇੱਥੇ ਤੇਰਾ ਕੋਈ ਨਹੀਂ, ਇਹ ਸੰਸਾਰ ਵਿੱਚ ਤੇਰਾ ਕੋਈ ਵੀ ਨਹੀਂ। ਮਹਾਂਪੁਰਸ਼ ਆਖਦੇ ਨੇ ਕਹਿਤ ਕਬੀਰ ਕੋਈ ਨਹੀਂ ਤੇਰਾ, ਦੱਸ ਕੋਈ ਹੈਗਾ? ਇਹ ਸੰਬੰਧ ਸੀ ਤੇਰੇ, ਜਿਹੜੇ ਤੇਰੇ ਪੁੱਤ ਧੀ ਹੋਏ, ਘਰਵਾਲੀ ਹੋਈ, ਇਹ ਸਾਰੇ ਤੇਰੇ ਸੰਬੰਧ, ਪਰ ਤੇਰਾ ਕੋਈ ਨਹੀਂ। ਹਿਰਦੇ ਰਾਮ ਕਿਉਂ ਨਾ ਜਪੇ ਸਵੇਰਾ, ਇੱਕ ਸਭ ਤੋਂ ਵੱਡਾ ਪਾਪ ਦੋਸ਼ ਗੁਣਾ ਅਪੱਧਰ, ਸਭ ਤੋਂ ਵੱਡੀ ਗਲਤੀ ਇਹ ਆ ਕੇ ਤੂੰ ਸਵੇਰੇ ਉੱਠ ਕੇ ਜਪਿਆ ਕਿਉਂ ਨਹੀਂ, ਸ਼ਾਮਾਂ ਨੂੰ ਤੂੰ ਵਿਹਲਾ ਹੋ ਕੇ ਆ ਕੇ ਜੁੜਿਆ ਉਹਦੇ ਚਰਨਾਂ 'ਚ ਕਿਉਂ ਨਹੀਂ ਬੈਠਾ? ਬਸ ਇੰਨਾ ਕੁ ਸੰਭਾਲ ਲੈਂਦਾ ਤੈਨੂੰ ਉਹ ਹਲਤ ਪਲਤ, ਪਿਛਲਾ ਅਗਲਾ ਹੁਣ ਭੂਤ ਭਵਿੱਖ ਵਰਤਮਾਨ ਅੱਗੇ ਪਿੱਛੇ ਲੋਕ ਵਿੱਚ ਪ੍ਰਲੋਕ ਵਿੱਚ ਤੇਰੀ ਉਹਨੇ ਬਾਂਹ ਫੜਨੀ, ਹੋਰ ਕੋਈ ਨਹੀਂ ਤੈਨੂੰ ਸੰਭਾਲਣ ਵਾਲਾ। ਜਿੰਨਾ ਤੇਰੇ ਦੇ ਭਾਰ ਹੈ ਨਾ ਪਾਪ ਹੈ, ਇਹ ਤੇਰਾ ਭਾਰ ਕੋਈ ਖਿੱਚ ਨਹੀਂ ਸਕਦਾ। ਐਸੋ ਕੋਈ ਨਹੀਂ ਖਿੱਚ ਲਏ ਜਿਨ ਪਾਰ, ਤੇ ਨਰ ਦੇ ਮਨ ਤੇਰੋ ਕੋਈ ਨਹੀਂ। ਹਾਂ, ਤੂੰ ਮਤ ਸਮਝੀ ਕੋਈ ਭੈਣ ਭਾਈ ਰਿਸ਼ਤੇਦਾਰ, ਜਾਂ ਤੇਰਾ ਕੰਮ ਜਾਂ ਜ਼ਮੀਨ ਤੇਰੀ, ਕੌਡੀਆਂ ਦੇ ਭਾਅ ਤੁਰੀ ਜਾਣੀ ਜਿੰਨਾ ਤੇਰੇ ਕੋਲ ਧਾਣੇ। ਤੂੰ ਸਮਝੇ ਮੇਰੇ ਆਹ ਪਲਾਟ ਏ, ਮੇਰੀਆਂ ਜ਼ਮੀਨਾਂ ਏ, ਆਹ ਮੇਰੇ ਰਿਸ਼ਤੇਦਾਰ ਏ, ਆਹ ਮੇਰਾ ਕੰਮ ਏ, ਜਦੋਂ ਇਹ ਗਿਆ ਤੇ ਕੌਡੀਆਂ ਦੇ ਭਾਅ ਤੁਰਿਆ ਜਾਣਾ, ਤੇਰਾ ਭਾਰ ਕੋਈ ਖਿੱਚ ਨਹੀਂ ਸਕਦਾ। ਪੜ੍ਹ ਲਓ ਰੇ ਮਨ ਤੇਰੋ ਕੋਈ ਨਹੀਂ ਖਿੱਚ ਲਏ ਜਿਨ ਭਾਰ, ਐ ਮੇਰੀ ਜਿੰਦੇ ਦੱਸ ਕੋਈ ਹੈ ਤੇਰਾ ਭਾਰ ਚੱਕੇ, ਭਾਰ ਖਿੱਚੇ ਤੇਰਾ ਕੋਈ ਹੈ? ਦੱਸ ਕੌਣ ਖਿੱਚਣਗੇ ਰੱਬ ਦੇ ਪਿਆਰੇ ਮਹਾਂਪੁਰਖ ਗੁਰੂ ਨਾਨਕ, ਧੰਨ ਗੁਰੂ ਨਾਨਕ, ਜਿਨ੍ਹਾਂ 'ਤੇ ਤੂੰ ਆਸਾ ਲਾਈ ਬੈਠਾ ਹੈ, ਉਮੀਦਾਂ ਲਾਈ ਬੈਠਾ ਹੈ, ਇਹਨਾਂ ਵਿੱਚੋਂ ਕੋਈ ਨਹੀਂ ਜਿਹੜਾ ਤੇਰਾ ਭਾਰ ਚੱਕ ਲਵੇ, ਇਹਨੂੰ ਖਿੱਚ ਲਵੇ। ਚਿੱਕੜ ਦੇ ਵਿੱਚ ਤੇਰਾ ਗੱਡਾ ਖੁੱਭਿਆ ਪਿਆ, ਚਿੱਕੜ ਵਿੱਚ ਹੁਣ ਬਿਨਾਂ ਸਹਾਰੇ ਤੋਂ ਆਸਰੇ ਤੋਂ ਨਿਕਲਣੀ ਨਹੀਂ, ਅਤੇ ਉਹ ਤੈਨੂੰ ਕੱਢ ਨਹੀਂ ਸਕਦੇ ਜਿਹੜੇ ਪਹਿਲੋ ਹੀ ਚਿੱਕੜ 'ਚ ਖੁੱਭੇ ਪਏ, ਉਹ ਵੀ ਇਸ ਚਿੱਕੜ 'ਚ ਖੁੱਭੇ ਪਏ ਨੇ, ਗਲ ਗਲ ਤੱਕ ਚਿੱਕੜ ਏ ਕਹਿੰਦੇ, ਇੰਨਾ ਪੰਕਜ ਏ, ਇੰਨਾ ਚਿੱਕੜ ਏ ਤੂੰ ਖੁੱਭਿਆ ਪਿਆ ਹੈ ਕਿ ਤੇਰਾ ਇਸ ਵਿੱਚ ਤੂੰ ਗਰਕਣਾ ਹੀ ਏ, ਇਸ ਗੰਦ 'ਚ ਚਿੱਕੜ 'ਚ ਤੂੰ ਚਿੱਕੜ ਹੀ ਬਣਨਾ ਏ, ਇਹਦੇ 'ਚੋਂ ਨਿਕਲਦੇ ਨਹੀਂ। ਇਹ ਜਿਹੜਾ ਚਿੱਕੜ ਏ ਇਹਦੇ 'ਚ ਚਿੱਕੜੀ ਬਣ ਜਾਂਦੇ, ਫਿਰ ਜਿਹੜੇ ਆਉਂਦੇ ਆ ਜਿਨ੍ਹਾਂ ਨੂੰ ਤੂੰ ਕਹਿੰਦਾ ਮੈਨੂੰ ਕੱਢਣਗੇ, ਉਹ ਚਿੱਕੜ ਵਾਲੇ ਤੈਨੂੰ ਕੱਢਣਗੇ ਜਿਹੜੇ ਆਪ ਖੁੱਭੇ ਪਏ ਨੇ। ਜਿਹੜੇ ਬਾਹਰ ਨੇ ਉਹ ਖਿੱਚ ਸਕਦੇ ਤੈਨੂੰ, ਜਿਹੜੇ ਤਰੇ ਹੋਏ ਨੇ ਜਿਨ੍ਹਾਂ 'ਤੇ ਚਿੱਕੜ ਦਾ ਅਸਰ ਨਹੀਂ। ਇਹ ਚਿੱਕੜ ਵਾਲੇ ਲੋਕ ਕਹਿੰਦੇ ਤੈਨੂੰ ਬਾਹਰ ਨਹੀਂ ਕੱਢ ਸਕਦੇ, ਜਿਹੜਾ ਆਪ ਹੀ ਰੋਗੀ ਹੈ ਉਹ ਕਿਸੇ ਦੇ ਰੋਗ ਹੀ ਕੱਢੇਗਾ। ਮੈਂ ਤਾਂ ਨਾ ਭੋਲੇ ਦਾਰੂ ਲਾਏ,
ਮੈਂ ਤਾਂ ਆਪ ਹੀ ਦੁਖੀ ਹਾਂ ਭਾਈ। ਕਹਿੰਦੇ ਤੈਨੂੰ ਉਹ ਤਾਰ ਸਕਦਾ ਹੈ ਜਿਹੜਾ ਤਰਿਆ ਹੋਇਆ, ਜਿਹੜਾ ਆਪ ਹੀ ਮਰਿਆ ਪਿਆ ਹੈ, ਉਹ ਤੈਨੂੰ ਕਿਵੇਂ ਤਾਰੇਗਾ। ਟੂੰਡ ਸੱਜਣ ਸੰਤ ਪੱਕਿਆਂ, ਨਾਨਕ ਕੱਚੜਿਆਂ ਸਿਉਂ ਤੋੜ। ਕੱਚੇ ਆ ਜਿਨ੍ਹਾਂ ਦੇ ਗੁਰੂ ਪੀਰ ਨਹੀਂ, ਗੁਰੂ ਪੀਰ ਤੋਂ ਟੁੱਟੇ ਹੋਏ। ਅਸੀਂ ਦੇਖਿਆ ਉਹਨਾਂ ਦੇ ਉਹ ਨੁਕਸਾਨ ਹੀ ਕਰਦੇ ਆ, ਉਹਨਾਂ ਨਾਲ ਵਿਗਣੀ ਪੈਂਦੀ ਆ। ਜਿਹੜੇ ਨਗੁਰੇ ਆ ਨਾ, ਚੋਲੇ ਭਾਵੇਂ ਗੁਰੂਆਂ ਪੀਰਾਂ ਦੇ ਪਾਏ, ਜਦ ਤੱਕ ਪੂਰਨ ਪੁਰਖਾਂ ਦੀ ਸੰਗਤ ਨਾ ਮਿਲੇ ਫਿਰ ਉਹ ਗਿਰਦੇ ਨਹੀਂ। ਜਿੱਥੇ ਉਹ ਲੱਗੇ ਆ ਉੱਥੋਂ ਕੁਝ ਮਿਲਣਾ ਨਹੀਂ, ਤੇ ਆਪਦੀ ਪੱਲੇ ਵਾਲੀ ਪੂੰਜੀ ਖਤਮ ਹੋ ਜਾਣੀ। ਦੁੱਖ ਦਿਸੇ ਪਏ ਆਖੀਏ, ਸੁਖ ਜਿਸੇ ਹੀ ਪਾਸ। ਜਿਹਦੇ ਕੋਲ ਸੁੱਖ ਨੇ ਦੁੱਖ ਉੱਥੇ ਗਏ। ਦੁਖੀਆ ਸਭ ਸੰਸਾਰ ਮੈਂ ਕੀ ਮੇਰਾ ਕੋਈ ਦੁੱਖ ਸੁਣੇਗਾ? ਦੁਖੀਆ ਮਿੱਤਰ ਘਨੇਰੇ ਕਰ ਥੱਕੀ, ਮੇਰਾ ਦੁੱਖ ਘਾਟੇ ਕੋਈ ਹੈ ਨਹੀਂ। ਬੜੇ ਬੜੇ ਮਿੱਤਰ ਬਣਾਏ, ਮੇਰਾ ਦੁੱਖ ਨਹੀਂ ਕੱਟਿਆ। ਮਿਲ ਸਤਿਗੁਰੂ, ਸਤਿਗੁਰੂ ਨੂੰ ਮਿਲ ਕੇ ਦੁੱਖ ਕੱਟਿਆ ਗਿਆ। ਸਤਿਗੁਰੂ ਨੇ ਮੇਰਾ ਦੁੱਖ ਕੱਟਿਆ, ਗੁਰੂ ਨੇ, ਮਹਾਂਪੁਰਸ਼ਾਂ ਨੇ, ਉਹ ਨਹੀਂ ਮੇਰੇ ਕੱਟਣ ਵਾਲੇ। ਉਹਨਾਂ ਦੇ ਤਾਂ ਹਿਸਾਬ ਕਿਤਾਬ ਲੈਣੇ ਦੇਣੇ ਆ, ਚੇਲਿਆਂ ਦੇ ਗੁਰੂਆਂ ਦੇ ਸੰਬੰਧ, ਉਹ ਇੱਕ ਦੂਜੇ ਦਾ ਲੈਣ ਦੇਣ ਭੁਗਤਾ ਰਹੇ। ਕਈ ਵਾਰੀ ਉਹ ਗੁਰੂ, ਕਈ ਵਾਰੀ ਉਹ ਚੇਲੇ, ਕੇਤੇ ਗੁਰ ਚੇਲੇ ਫੁਣ ਹੋਏ। ਬਾਬਾ ਜੀ ਕਹਿੰਦੇ ਸੀ ਬਹੁਤ ਨੇ ਜਿਹੜੇ ਗੁਰੂ ਬਣਦੇ ਆ, ਫਿਰ ਚੇਲੇ ਬਣਦੇ ਆ, ਫਿਰ ਗੁਰੂ ਬਣਦੇ ਆ, ਫਿਰ ਚੇਲੇ ਬਣਦੇ, ਆਪਦੇ ਗੁਰੂ ਨੂੰ ਦੇਈ ਜਾਂਦੇ, ਫਿਰ ਗੁਰੂ ਬਣ ਕੇ ਆਣ ਕੇ ਲੈਂਦੇ ਆ। ਇੰਨੇ ਇਹ ਕਹਿੰਦੇ ਬਹੁਤ ਨੇ ਸੰਸਾਰ 'ਚ ਜਿਨ੍ਹਾਂ ਦਾ ਅਡੰਬਰ ਲੈਣ ਦੇਣ ਦਾ ਹਿਸਾਬ ਚੱਲ ਰਿਹਾ ਹੈ। ਕੇਤੇ ਗੁਰ ਚੇਲੇ ਫੁੜ ਹੋਏ, ਬਹੁਤ ਗੁਰੂ, ਬਹੁਤ ਚੇਲੇ ਜਿਹੜੇ ਦੇਣ ਲੈਣ, ਜਿਨ੍ਹਾਂ ਦਾ ਭੁਗਤਾਨ ਭੁਗਤ ਰਿਹਾ ਹੈ। ਪੂਰੇ ਸਤਿਗੁਰੂ ਤੋਂ ਬਗੈਰ, ਪੂਰੇ ਮਹਾਂਪੁਰਸ਼ਾਂ ਤੋਂ ਬਗੈਰ ਬੰਧਨ ਕੱਟੇ ਨਹੀਂ ਜਾਂਦੇ, ਹਿਸਾਬ ਮੁੱਕਦੇ ਨਹੀਂ। ਇਹ ਹਿਸਾਬ ਕਿਤਾਬ ਚੱਲੀ ਜਾਂਦੇ ਆ, ਇਹ ਮੁੱਕਦੇ ਨਾਮ ਨਾਲ, ਸਿਮਰਨ ਨਾਲ, ਭਜਨ ਬੰਦਗੀ ਨਾਲ। ਦੱਤ ਲਈ ਜਾਣੀ ਆ ਸੰਤਾਂ ਤੋਂ, ਮੁੜ ਭੇਟਾ ਰੱਖੀ ਜਾਣੀ ਆ, ਨਾਮ ਜਪਣਾ ਨਾ। ਬਿਰਖ ਬਸੇਰੋ ਪੰਖ ਕੋ ਤੈਸੋ, ਇਹ ਸੰਸਾਰ ਜਿਵੇਂ ਆ ਪੰਛੀ ਬੈਠੇ ਆ ਨਾ ਆਲਣੇ ਪਾ ਕੇ ਦਰਖਤਾਂ ਦੇ ਉੱਤੇ, ਭਾਈ ਤੂੰ ਤੇਰਾ ਵੀ ਇੱਕ ਆਲਣਾ ਹੈ ਇਸ ਪੰਛੀ ਵਾਂਗੂ ਹੀ ਹੈ। ਜਿਵੇਂ ਉਹਦੇ ਚਾਰ ਦਿਨ ਤੂੰ ਦੇਖੇ ਆ ਨਾ, ਇਵੇਂ ਤੇਰੇ ਵੀ ਚਾਰ ਦਿਨ ਹੀ ਨੇ। ਇਸੇ ਤਰ੍ਹਾਂ ਦਾ ਹੀ ਸੰਸਾਰ ਹੈ। ਰਾਮ ਰਸ, ਰਾਮ ਰਸ ਪੀਆ ਰੇ, ਜੇ ਰਸ ਬਿਸਰ ਗਏ ਰਸਿਓ। ਸਾਰੇ ਰਸ ਬਿਸਰ ਜਾਣਗੇ। ਰਾਮ ਰਸ ਪੀਵੋ ਭਾਈ, ਦੂਜੇ ਰਸ ਖਤਮ ਹੋ ਜਾਣਗੇ। ਰਾਮ ਰਸ ਜਿੱਥੋਂ ਮਿਲਦਾ ਨਾ, ਉੱਥੇ ਪਹੁੰਚ ਜਾਓ ਸੰਗਤ 'ਚ, ਢੂੰਡੋ, ਗਾਂ ਦੀ ਗਾਂ ਲੱਭੋ, ਗੁਰੂ ਸਾਹਿਬ ਅੱਗੇ ਅਰਦਾਸ ਕਰੋ ਕਿ ਸਤਿਗੁਰੂ ਜੀ ਮੇਰੇ 'ਤੇ ਮਿਹਰ ਕਰੋ, ਮੈਨੂੰ ਆਪਣੀ ਸੰਗਤ ਵਿੱਚ ਲਾ ਲਵੋ, ਆਪਦਾ ਬਣਾ ਲਓ, ਮੈਂ ਭਟਕਾਂ ਨਾ, ਇੱਧਰ ਉੱਧਰ ਧੱਕੇ ਨਾ ਖਾਵਾਂ। ਬੜੇ ਜਨਮ ਜਨਮ ਤੋਂ ਧੱਕੇ ਖਾ ਕੇ ਆਇਆ, ਹੁਣ ਮੇਰੀ ਬੱਸ ਹੋ ਗਈ ਏ। ਮਾਰਿਆ ਕਰਮਾਂ ਦਾ, ਧੰਦਿਆਂ ਦਾ, ਹੁਣ ਮੇਲ ਲਵੋ, ਕਿਰਤ ਕਰਮ ਕੇ ਵਿਛੜੇ, ਕਰ ਕਿਰਪਾ ਮੇਲੋ ਰਾਮ। ਜਿਹੜਾ ਸਾਡੇ ਕੰਮ ਸੀ ਇਹਨਾਂ ਨੇ ਬਹੁਤ ਤੇਥੋਂ ਦੂਰ ਕੀਤਾ, ਜਿਹੜੇ ਸਾਡੇ ਕਰਮ ਸੀ ਮਾੜੇ ਉਹਨਾਂ ਨੇ ਤੇਰੇ ਤੱਕ ਪਹੁੰਚਣ ਨਹੀਂ ਦਿੱਤਾ।
ਹੁਣ ਤੇਰੇ ਚਰਨਾਂ ਨਾਲ ਮੇਲ ਹੋਇਆ ਹੈ ਅਤੇ ਕਿਰਪਾ ਕਰੋ, ਅਸੀਂ ਕਰਮਾਂ ਅਤੇ ਕਿਰਤ ਦੇ ਮਾੜੇ ਕਰਮਾਂ ਦੇ ਵਿਛੜੇ ਹੋਏ ਹਾਂ, ਮਾਰੇ ਹੋਏ ਹਾਂ, ਸਾਡੇ 'ਤੇ ਮਿਹਰ ਕਰੋ, ਸਾਨੂੰ ਆਪਣੇ ਚਰਨਾਂ ਨਾਲ ਜੋੜ ਲਵੋ। ਅਸੀਂ ਬਹੁਤ ਕਰਮਾਂ ਦੇ ਧੱਕੇ ਖਾਧੇ ਹਾਂ, ਖੇਡ ਨਹੀਂ ਮੁੱਕੀ, ਅੱਜ ਤੇਰੇ ਦੁਆਰੇ ਸ਼ਰਨ ਪਏ ਹਾਂ। ਇਸ ਸਾਡੇ ਡੁੱਬਦੇ ਬੇੜੇ ਨੂੰ ਪਾਰ ਲਾ ਦਿਓ, ਆਪਦੇ ਚਰਨੀ ਲਾ ਲਓ ਕਿਰਪਾ ਕਰਕੇ। ਔਰ ਮੂਹੇ ਕਿਆ ਰੋਈਏ ਜਿਉ ਆਪਾ ਤਿਰ ਨਾਰ ਹਾਏ। ਤੂੰ ਰੋਣਾ ਹੈ ਜਦੋਂ ਕੋਈ ਮਰਦਾ ਹੈ, ਤੈਨੂੰ ਪਤਾ ਹੈ ਵੀ ਤੂੰ ਰਹਿਣਾ ਹੈ, ਤੂੰ ਨਹੀਂ ਮਰਨਾ। ਤੂੰ ਆਪਣੇ ਆਪਣੇ ਆਪ ਨੂੰ ਯਾਦ ਕਰਕੇ, ਆਪਣੇ ਮਰਨੇ ਨੂੰ ਯਾਦ ਕਰਕੇ ਪਿੱਟ, ਆਪਦੇ ਮਰਨੇ ਨੂੰ ਯਾਦ ਕਰਕੇ ਰੋ, ਤੂੰ ਨਹੀਂ ਥਿਰ, ਉਹਨਾਂ ਵੱਲ ਵੇਖ ਕੇ ਰੋਣਾ। ਦੱਸ ਤੂੰ ਥਿਰ ਹੀ ਦੂਜਿਆਂ ਦੇ ਮਰਨੇ 'ਤੇ ਰੋਣਾ ਪਿਆ ਏ, ਤੂੰ ਨਹੀਂ ਮਰਨਾ। ਜੇ ਤੂੰ ਥਿਰੇ ਨਾ, ਤੂੰ ਨਹੀਂ ਮਰਨਾ, ਫਿਰ ਉਹਦਾ ਰੋਸ ਕਰ। ਜੋ ਹੀ ਪੁਜੇ ਸੋ ਬਿਨਸ ਹੈ, ਦੁੱਖ ਕਰ ਰੋਵੇ ਬਲਾਏ। ਜਿਹੜਾ ਉਪਜਿਆ ਉਹਨੇ ਬਿਨਸ ਨਾ ਹੈ, ਤੇ ਦੁੱਖ ਫਿਰ ਦੁੱਖ ਪਾ ਕੇ ਇਹ ਜੀਵ ਭੂਤਾਂ ਪ੍ਰੇਤਾਂ ਦੇ ਚੱਕਰਾਂ 'ਚ ਪੈ ਕੇ ਰੋਂਦਾ ਏ ਰੋਂਦਾ ਏ। ਜਿਹੜਾ ਉਪਜਿਆ ਬਿਨਸ ਨਾ ਹੈ, ਜੇ ਨਾ ਗੁਰੂ ਪੀਰ ਮਹਾਂਪੁਰਖ ਬਣੇ ਨਾ, ਤੇ ਤੂੰ ਬੜਾ ਵੱਡਾ ਪ੍ਰੇਤ ਬਣੇਗਾ, ਬੜਾ ਵੱਡਾ ਜਿੰਨ ਬਣੇਗਾ। ਇੱਕ ਸੰਤ ਭੂਤਾਂ ਦੇ ਕੰਮ ਕਰਦਾ ਸੀ, ਬਾਬਾ ਕੁੰਦਨ ਸਿੰਘ ਮਹਾਰਾਜ ਦੇ ਮੁੱਖੋਂ ਦਾਸ ਨੇ ਸੁਣਿਆ ਹੈ, ਉਹਨਾਂ ਦੇ ਬਚਨ ਤਾਂ ਖਾਲੀ ਜਾਣੇ ਨਹੀਂ, ਕਿ ਇਹ ਜਿਹੜਾ ਭੂਤਾਂ ਦੇ ਕੰਮ ਕਰਦਾ ਹੈ ਨਾ, ਭਾਵੇਂ ਕਿਵੇਂ ਸੰਤ ਚਮਕਿਆ ਫਿਰਦਾ ਹੈ, ਅਖੀਰ ਤਾਂ ਇਹਦਾ ਸਮਾਂ ਭੂਤ ਬਣਨ ਦਾ ਹੈ। ਇਸ ਚੱਕਰ ਦੇ ਵਿੱਚ ਆ ਕੇ ਭੂਤ ਹੀ ਬਣਦਾ ਹੈ, ਜਿੰਨ ਹੀ ਬਣਦਾ ਹੈ। ਫਿਰ ਮਹਾਂਪੁਰਸ਼ ਕਲਿਆਣ ਕਰਦੇ ਹਨ, ਫਿਰ ਮਹਾਂਪੁਰਖ ਕਿਰਪਾ ਕਰਦੇ ਹਨ। ਬਗੜ ਬੜੇ ਤਗੜੇ ਤਗੜੇ ਜਿੰਨ ਭੂਤ, ਕੋਈ ਨੌ ਗਜੀਆ ਸੀ, ਕੋਈ ਕਿੱਡਾ ਭੂਤ ਪ੍ਰੇਤ ਸੀ। ਗੁਰੂ ਨਾਨਕ ਸਾਹਿਬ ਨੇ ਤਾਰੇ, ਦਸਾਂ ਗੁਰੂਆਂ ਨੇ ਤਾਰੇ, ਮਹਾਂਪੁਰਖਾਂ ਨੇ ਤਾਰੇ, ਉਹਨਾਂ ਦੇ ਆਧਾਰ ਕੀਤੇ। ਦਸਵੇਂ ਪਾਤਸ਼ਾਹ ਨੇ ਸਾਕਸ਼ਾਤ ਸਾਖੀਆਂ ਆਉਂਦੀਆਂ। ਇਹ ਭੂਤ ਪ੍ਰੇਤ ਦੇ ਜਾ ਕੇ ਪੈਂਦੇ ਆ, ਫਿਰ ਜਿੰਨ ਬਣਦੇ ਆ, ਫਿਰ ਦੁਖੀ ਕਰਦੇ ਨੇ ਉਹਨਾਂ ਨੂੰ ਹੀ। ਪੂਰਨ ਮਹਾਂਪੁਰਖ ਨੇ ਜਿਨ੍ਹਾਂ ਦੇ ਸਿਰ ਤੇ ਹੱਥ ਹੈ, ਜਿਨ੍ਹਾਂ ਦੀ ਪੂਰੀ ਪੈਂਦੀ ਹੈ। ਜਹ ਕੀ ਉਪਜੀ ਤਹਿ ਰਚੀ ਪੀਵਤ ਮਰਦ ਨੂੰ ਲਾਗ। ਫਿਰ ਪੜੇ ਜੀ। ਜਹ ਕੀ ਉਪਜੀ ਤਹਿ ਰਚੀ ਪੀਵਤ ਮਰਦ ਨੂੰ ਲਾਗ। ਅਖੀਰੀ ਤਾਂ ਪੂਰੀ ਤਾਂ ਪਾਈ ਮਹਾਂਪੁਰਸ਼ਾਂ ਵਿੱਚ, ਗੁਰਾਂ ਪੀਰਾਂ ਕੋਲ ਪੈਣੀ, ਚੰਗਿਆਂ ਦੀ ਸੰਗਤ ਵਿੱਚ ਬੈਠ, ਮਹਾਂਪੁਰਖਾਂ ਦੀ ਸੰਗਤ ਵਿੱਚ ਬੈਠ, ਤਾਂ ਹੀ ਤੇਰਾ ਕੁਝ ਬਣੇਗਾ, ਤੇਰੇ 'ਤੇ ਰੰਗ ਚੜ੍ਹੇਗਾ, ਤੂੰ ਪਰਮਾਤਮਾ ਦੇ ਨਾਲ ਜੁੜੇਗਾ, ਐਵੇਂ ਤੇਰੀ ਗੱਲ ਬਣ ਨਹੀਂ ਸਕਦੀ। ਕਹਿ ਕਬੀਰ ਜਿੱਤ ਚੇਤਿਆ ਰਾਮ ਸਿਮਰ ਬੇਰਾ। ਕਬੀਰ ਸਾਹਿਬ ਕਹਿੰਦੇ ਨੇ ਮੇਰਾ ਚਿੱਤ ਰੱਬ ਨੂੰ ਚੇਤੇ ਕਰਦਾ ਹੈ, ਤੇ ਵਿਰਾਗ ਤੋਂ ਭਾਵ ਕਿ ਮੈਂ ਆਪਦੇ ਵਾਹਿਗੁਰੂ ਨੂੰ, ਆਪਦੇ ਪ੍ਰਭੂ ਨੂੰ ਬੜੇ ਹੀ ਪਿਆਰ ਨਾਲ ਚੇਤੇ ਕਰਦਾ। ਮੇਰਾ ਜਿਹੜਾ ਪ੍ਰੀਤਮ ਹੈ, ਮੇਰਾ ਸਾਹਿਬ ਹੈ, ਮੈਂ ਉਹਨੂੰ ਬਹੁਤ ਰੀਝ ਨਾਲ, ਬੜੇ ਪਿਆਰ ਨਾਲ, ਬੜੀ ਪ੍ਰੀਤ ਨਾਲ ਉਹਨੂੰ ਮੱਥਾ ਟੇਕਦਾ, ਉਹਦਾ ਨਾਮ ਜਪਦਾ, ਸਵੇਰੇ ਸ਼ਾਮ ਭੈ ਰੱਖਦਾ, ਗੁਰਸਿੱਖੀ ਧਾਰਨ ਕੀਤੀ ਹੈ, ਗੁਰੂ ਦੇ ਚਰਨ ਪਕੜੇ ਨੇ,
ਮੇਰਾ ਆਪਣੇ ਪਿਆਰੇ ਦੇ ਨਾਲ ਆਪਣੇ ਪ੍ਰਭੂ ਦੇ ਨਾਲ ਕਬੀਰ ਸਾਹਿਬ ਕਹਿੰਦੇ ਮੇਰਾ ਬਹੁਤ ਪਿਆਰ ਹੈ, ਮੇਰਾ ਨਾਮ ਦੇ ਨਾਲ ਬਹੁਤ ਹੀ ਵਿਰਾਗ ਹੈ, ਬੜਾ ਪਿਆਰ ਹੈ, ਮੇਰਾ ਚਿੱਤ ਰਾਮ ਨੂੰ ਸਿਮਰਦਾ ਹੈ, ਵਾਹਿਗੁਰੂ ਨੂੰ ਸਿਮਰਦਾ ਹੈ, ਮੇਰੀ ਪ੍ਰਭੂ ਦੇ ਚਰਨਾਂ ਨਾਲ ਪ੍ਰੀਤ ਹੈ। ਸਾਰੇ ਪੜ੍ਹ ਲਓ, ਸੱਚੀ ਪ੍ਰੀਤ ਜੀ ਮੈਂ ਤੇਰੇ ਨਾਲ ਜੋੜੀ, ਪ੍ਰੀਤ ਮਾਵੇ ਪ੍ਰੀਤ ਤੇਰੇ ਨਾਲ ਜੋੜੀ, ਪ੍ਰੀਤ ਮਾਵੇ ਪ੍ਰੀਤ ਤੇਰੇ ਨਾਲ ਜੋੜੀ, ਤੇਰੇ ਨਾਲ ਜੋੜੀ ਅਸਾਂ ਜਗ ਨਾਲ ਤੋੜੀ, ਲਾਈ ਮੇਰੀ ਪ੍ਰੀਤ ਸੱਚੀ ਏ, ਨਾ ਤੋੜੀ ਨਾ ਤੋੜੀ
तोड़ी साड़ी प्रीत सच्ची ना तोड़ी ना तोड़ी साड़ी प्रीत सच्ची प्यार मारे साड़ी प्रीत सच्ची तेरे नाल लाई साड़ी प्रीत सच्ची ना तोड़ी ना तोड़ी साड़ी प्रीत सच्ची ना तोड़ी ना तोड़ी साड़ी प्रीत सच्ची प्यारे आवे साड़ी प्रीत सच्ची तेरे नाल लाई साड़ी प्रीत सच्ची साड़ी प्रीत हम तुमसे हो जो उन्होंने कहा मैं तेरे नाल बिल्कुल सच्ची प्रीत लाई जेड़ी लाईए ते जग नालो तोड़ी तुम स्यो जोर अवर स्यो तोरी फिर आख्या माधवे तुम ना तोरो हे मेरे माधवे मेरे प्रभु मेरे परमात्मा मेरे घर मंदिर महला च वसन आलिया तू ना तोड़ी नहीं तू तोड़ेगा कदी भी नहीं टूटेगी असी नहीं तोड़ते तुम नहीं तोरो तो हम नहीं तोरे असी किवें तोड़ लांगे पर तेरे नालो तोड़ के जोड़ांगे भी किथे आखो श्री भाई तुम सिओ तोर दस दियो कमन सिओ जोरे माधवे तुम ना तोरो हम नहीं तोरे तुम सिओ तोर कमन सिओ जोरे तेरा मेरा संबंध जिमें दीवे ते बत्ती दा जो तुम दीवरा तो हम बाती तेरा मेरा संबंध जिमें तीर्थ ते यात्री दा जो तुम तीर्थ तो हम जाती साची प्रीत हम तुम स्यों जोड़ी पढ़ लो फिर प्रीत मावे मेरी प्रीत सच्ची प्रीत मावे मेरी प्रीत सच्ची प्यारे आवे मेरी प्रीत सच्ची प्रीत सच्ची ना तोड़ी साड़ी प्रीत सच्ची प्यारे आवे साड़ी प्रीत सच्ची प्रीत मावे साड़ी प्रीत सच्ची ना तोड़ी साड़ी प्रीत सच्ची ना तोड़ी साड़ी प्रीत सच्ची तेरे नाल लाई साड़ी प्रीत सच्ची तेरे नाल लाई साड़ी प्रीत सच्ची ना तोड़ी साड़ी प्रीत सच्ची ना तोड़ी साड़ी प्रीत सच्ची प्यारे आवे साड़ी प्रीत सच्ची तेरे नाल लाई साड़ी प्रीत सच्ची ना तोड़ी साड़ी प्रीत सच्ची ना तोड़ी साड़ी प्रीत सच्ची प्यारे आवे साड़ी प्रीत सच्ची तेरे नाल लाई साड़ी प्रीत सच्ची ना तोड़ी साड़ी प्रीत सच्ची ना तोड़ी साड़ी प्रीत सच्ची प्यारे आवे साड़ी प्रीत सच्ची तेरे नाल लाई साड़ी प्रीत सच्ची ना तोड़ी साड़ी प्रीत सच्ची ना तोड़ी साड़ी प्रीत सच्ची प्यारे आवे साड़ी प्रीत सच्ची तेरे नाल लाई साड़ी प्रीत सच्ची ना तोड़ी साड़ी प्रीत सच्ची ना तोड़ी साड़ी प्रीत सच्ची प्यारे आवे साड़ी प्रीत सच्ची तेरे नाल लाई साड़ी प्रीत सच्ची ना तोड़ी साड़ी प्रीत सच्ची ना तोड़ी साड़ी प्रीत सच्ची प्यारे आवे साड़ी प्रीत सच्ची तेरे नाल लाई साड़ी प्रीत सच्ची ना तोड़ी साड़ी प्रीत सच्ची ना तोड़ी साड़ी प्रीत सच्ची प्यारे आवे साड़ी प्रीत सच्ची तेरे नाल लाई साड़ी प्रीत सच्ची ना तोड़ी साड़ी प्रीत सच्ची ना तोड़ी साड़ी प्रीत सच्ची प्यारे आवे साड़ी प्रीत सच्ची तेरे नाल लाई साड़ी प्रीत सच्ची ना तोड़ी साड़ी प्रीत सच्ची ना
ਸਾਡੀ ਪ੍ਰੀਤ ਸੱਚੀ ਪਿਆਰੇ ਆਵੇ ਸਾਡੀ ਪ੍ਰੀਤ ਸੱਚੀ ਤੇਰੇ ਨਾਲ ਲਈ ਸਾਡੀ ਪ੍ਰੀਤ ਸੱਚੀ ਨਾ ਤੋੜੀ ਨਾ ਤੋੜੀ ਸਾਡੀ ਪ੍ਰੀਤ ਸੱਚੀ ਨਾ ਤੋੜੀ ਨਾ ਤੋੜੀ ਸਾਡੀ ਪ੍ਰੀਤ ਸੱਚੀ ਪਿਆਰੇ ਆਵੇ ਸਾਡੀ ਪ੍ਰੀਤ ਸੱਚੀ ਤੇਰੇ ਨਾਲ ਲਈ ਸਾਡੀ ਪ੍ਰੀਤ ਸੱਚੀ ਨਾ ਤੋੜੀ ਨਾ ਤੋੜੀ ਸਾਡੀ ਪ੍ਰੀਤ ਸੱਚੀ ਨਾ ਤੋੜੀ ਨਾ ਤੋੜੀ ਸਾਡੀ ਪ੍ਰੀਤ ਸੱਚੀ ਪਿਆਰੇ ਆਵੇ ਸਾਡੀ ਪ੍ਰੀਤ ਸੱਚੀ ਤੇਰੇ ਨਾਲ ਲਈ ਸਾਡੀ ਪ੍ਰੀਤ ਸੱਚੀ ਨਾ ਤੋੜੀ ਨਾ ਤੋੜੀ ਸਾਡੀ ਪ੍ਰੀਤ ਸੱਚੀ ਨਾ ਤੋੜੀ ਨਾ ਤੋੜੀ ਸਾਡੀ ਪ੍ਰੀਤ ਸੱਚੀ ਪਿਆਰੇ ਆਵੇ ਸਾਡੀ ਪ੍ਰੀਤ ਸੱਚੀ ਤੇਰੇ ਨਾਲ ਲਈ ਸਾਡੀ ਪ੍ਰੀਤ ਸੱਚੀ ਸੱਚੀ ਪ੍ਰੀਤੀ ਜੀ ਮੈਂ ਤੇਰੇ ਨਾਲ ਜੋੜੀ ਸੱਚੀ ਪ੍ਰੀਤੀ ਜੀ ਮੈਂ ਤੇਰੇ ਨਾਲ ਜੋੜੀ ਤੇਰੇ ਨਾਲ ਜੋੜੀ ਅਵਰ ਸੰਗ ਤੋੜੀ ਤੇਰੇ ਨਾਲ ਜੋੜੀ ਅਵਰ ਸੰਗ ਤੋੜੀ ਸੱਚੀ ਪ੍ਰੀਤੀ ਜੀ ਮੈਂ ਤੇਰੇ ਨਾਲ ਜੋੜੀ ਸੱਚੀ ਪ੍ਰੀਤੀ ਜੀ ਮੈਂ ਤੇਰੇ ਨਾਲ ਜੋੜੀ ਤੇਰੇ ਨਾਲ ਜੋੜੀ ਅਵਰ ਸੰਗ ਤੋੜੀ ਤੇਰੇ ਨਾਲ ਜੋੜੀ ਅਵਰ ਸੰਗ ਤੋੜੀ ਸੱਚੀ ਪ੍ਰੀਤੀ ਜੀ ਮੈਂ ਤੇਰੇ ਨਾਲ ਜੋੜੀ ਸੱਚੀ ਪ੍ਰੀਤੀ ਜੀ ਮੈਂ ਤੇਰੇ ਨਾਲ ਜੋੜੀ ਤੇਰੇ ਨਾਲ ਜੋੜੀ ਅਵਰ ਸੰਗ ਤੋੜੀ ਤੇਰੇ ਨਾਲ ਜੋੜੀ ਅਵਰ ਸੰਗ ਤੋੜੀ ਸੱਚੀ ਪ੍ਰੀਤੀ ਜੀ ਮੈਂ ਤੇਰੇ ਨਾਲ ਜੋੜੀ ਸੱਚੀ ਪ੍ਰੀਤੀ ਜੀ ਮੈਂ ਤੇਰੇ ਨਾਲ ਜੋੜੀ ਤੇਰੇ ਨਾਲ ਜੋੜੀ ਅਵਰ ਸੰਗ ਤੋੜੀ ਤੇਰੇ ਨਾਲ ਜੋੜੀ ਅਵਰ ਸੰਗ ਤੋੜੀ ਸਿਮਰ ਬਿਰਹਾਗ ਜਿਵੇਂ ਔਰਤ ਪੁੱਤ ਜੰਮਣ ਤੋਂ ਬਗੈਰ ਬਾਂਝੇ ਨਾ ਤੇ ਜਿਹੜਾ ਪਰਮਾਤਮਾ ਨੂੰ ਸਿਮਰਦਾ ਹੈ ਜੇ ਉਹਦੇ ਵਿਰਾਗ ਨਹੀਂ ਜੰਮਦਾ ਭਾਵਨਾ ਸ਼ਰਧਾ ਨਹੀਂ ਜੰਮਦੀ ਅਜੇ ਉਹ ਬਾਂਝੇ ਜਦੋਂ ਅੰਦਰ ਵਿਰਾਗ ਪੈਦਾ ਹੋਏਗਾ ਫਿਰ ਸਮਝਿਓ ਪੁੱਤ ਜੰਮ ਪਿਆ ਹੈ ਘਰ ਵਸ ਗਿਆ ਗਿਆਨੇ ਕਾਰਨ ਕਰਮ ਅਭਿਆਸ ਗਿਆਨ ਭਇਆ ਤੋਂ ਕਰਮੇ ਨਾਸ ਭਗਤੀ ਤੇ ਵਿਰਾਗ ਪੈਦਾ ਹੋਣਾ ਹੈ ਮਾਂ ਤੇ ਪੁੱਤ ਮਾਂ ਬਾਪ ਤੇ ਪੁੱਤ ਪੈਦਾ ਬੱਚਾ ਪੈਦਾ ਹੁੰਦਾ ਹੈ ਇਹ ਰਾਮ ਸਿਮਰ ਸੇਵਾ ਸਿਮਰਨ ਨਾਮ ਨਾਲ ਸਾਡੇ ਅੰਦਰ ਵਿਰਾਗ ਪੈਦਾ ਹੋ ਜੇ ਕਹਿੰਦੇ ਨੇ ਜੇ ਤਾਂ ਹੋ ਗਿਆ ਵਿਰਾਗ ਪੈਦਾ ਤੇ ਠੀਕ ਹੈ ਜਿਸ ਤਨ ਬਿਰਹੋ ਨਾ ਉਪਜੇ ਸੋ ਤਨ ਜਾਣ ਮਸਾਨ ਉਹ ਬੰਦੇ ਨਹੀਂ ਸੀ ਉਹ ਮਰੇ ਹੋਏ ਸੀ ਜੇ ਜਿਉਂਦੇ ਹੁੰਦੇ ਜ਼ਰੂਰ ਉਹਨਾਂ ਦੀ ਭਗਤੀ ਦੇ ਸਿਮਰਨ ਤੇ ਵਿਰਾਗ ਪੈਦਾ ਹੋ ਜਾਂਦਾ ਉਹ ਮਰਦ ਨਹੀਂ ਸੀ ਤੀਵੀਂ ਨਹੀਂ ਸੀ ਜਿਨ੍ਹਾਂ ਦੇ ਬੱਚਾ ਨਹੀਂ ਪੈਦਾ ਹੋਇਆ ਔਰਤ ਵਾਲਾ ਗੁਣ ਨਹੀਂ ਸੀ ਮਰਦ ਵਾਲਾ ਗੁਣ ਨਹੀਂ ਸੀ ਇਸ ਕਰਕੇ ਉਹਨਾਂ ਦੇ ਬੱਚਾ ਨਹੀਂ ਪੈਦਾ ਹੋਇਆ ਇਹ ਵੀ ਕਹਿੰਦੇ ਮਸਾਣ ਸੜਿਆ ਹੋਏ ਮਨੁੱਖ ਨੂੰ ਮਸਾਣ ਕਹਿੰਦੇ ਆ ਬਿਰਹਾ ਬਿਰਹਾ ਆਖੀਏ ਬਿਰਹਾ ਤੂੰ ਸੁਲਤਾਨ ਫਰੀਦਾ ਜਿਤ ਤਨ ਬਿਰਹੋ ਨਾ ਉਪਜੇ ਜੇ ਵਿਰਾਗ ਨਹੀਂ ਪੈਦਾ ਹੋਇਆ ਤੇ ਫਿਰ ਅਜੇ ਸਮਝ ਕਿ ਇਹ ਮਰਿਆ ਹੋਇਆ ਜੀ ਜਿਉਂਦਾ ਨਹੀਂ ਗੁਰੂ ਦੀ ਸੰਗਤ ਨਹੀਂ ਕੀਤੀ ਨਾਮ ਨਹੀਂ ਜਪਿਆ ਇਹ ਜਿੰਦ ਨੂੰ ਪਿਆਰ ਵਿਰਾਗ ਗੁਰੂ ਦਾ ਲਾਉਣਾ ਕਈਆਂ ਨੂੰ ਔਗੁਣਾਂ ਤੋਂ ਲੱਗ ਜਾਂਦਾ ਕਈਆਂ ਨੂੰ ਗੁਣਾਂ ਨਾਲ ਨਹੀਂ ਲੱਗਦਾ ਕਈਆਂ ਨੂੰ ਭਗਤੀ ਨਾਲ ਵਿਰਾਗ ਪੈਦਾ ਹੋ ਜਾਂਦਾ ਹੈ ਕਈਆਂ ਨੇ ਨਹੀਂ ਕੀਤੀ ਤਾਂ ਵਿਰਾਗ ਪੈਦਾ ਇਹ ਵਿਰਾਗ ਪੈਦਾ ਹੋਣਾ ਚਾਹੀਦਾ ਗੁਰੂ ਦਾ ਪਿਆਰ ਗੁਰੂ ਦੀ ਪ੍ਰੀਤ ਅੰਦਰ ਹਿਰਦੇ 'ਚ ਵਿਰਾਗ ਪ੍ਰਗਟ ਹੋ ਜਾਏ
ਤੇ ਸਮਝੋ ਇਹ ਭਗਤੀਆਂ ਦਾ ਸੁਲਤਾਨ ਏ, ਬਾਦਸ਼ਾਹ ਏ ਜਿਹੜਾ ਬਿਰ ਹੋਏ ਨਾ, ਇਹ ਸਾਰੀਆਂ ਚੀਜ਼ਾਂ ਦਾ ਬਾਦਸ਼ਾਹ ਏ। ਭਗਤੀਆਂ ਤਾਂ ਹੋਰ ਬਹੁਤ ਨੇ, ਛੋਟੀਆਂ ਮੋਟੀਆਂ ਸੇਵਾ ਬੰਦਾ ਕਰਦਾ ਏ, ਪਾਉਂਦਾ ਏ ਪ੍ਰਾਪਤੀ, ਜਨਮ ਜਨਮ ਤੁਰਦਾ ਏ, ਪਰ ਵਿਰਾਗ ਜਿਹੜਾ ਹੈ ਨਾ, ਬਾਬਾ ਆਨੰਦ ਸਿੰਘ ਜੀ ਮਹਾਰਾਜ ਨੂੰ ਛੋਟੀ ਉਮਰ ਹੀ ਲੱਗ ਗਿਆ ਸੀ, ਬੜੇ ਹੀ ਵਿਰਾਗ 'ਚ ਰਹਿੰਦੇ ਸੀ। ਵਿਰਾਗੀ ਸਾਧੂ ਬਣ ਗਏ, ਘਰ ਛੱਡਿਆ ਵਿਰਾਗ ਕਾਰਨ, ਹਜ਼ੂਰ ਸਾਹਿਬ ਗਏ, ਜੰਗਲਾਂ 'ਚ ਸਾਰਾ ਗੜੀ ਕੰਮ ਛੱਡਿਆ ਵਿਰਾਗ। ਬਾਬਾ ਮਾਹਰ ਨਾਮ ਸਿੰਘ ਜੀ, ਬਾਬਾ ਵਧਾਵਾ ਸਿੰਘ ਜੀ ਕੋਲ ਆਏ ਵਿੱਦਿਆ ਪੜ੍ਹਨ, ਵਿਰਾਗ। ਬਾਬਾ ਮਾਹਰ ਨਾਮ ਸਿੰਘ ਜੀ ਮਗਰ 12 ਸਾਲ ਭੁੱਖੇ ਭਾਣੇ ਤੁਰੇ ਫਿਰੇ, ਹੁਕਮ ਮੰਨਦੇ ਰਹੇ, ਵਿਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਸਾਰਾ ਸਾਰਾ ਦਿਨ ਰਾਤ ਭਗਤੀ ਕਰਨੀ ਬੈਠਣਾ, ਇਹ ਵਿਰਾਗ ਲੱਗ ਗਿਆ। ਛੋਟੀ ਉਮਰ 5 ਸਾਲ ਦੀ, ਅਤੇ ਬਾਬਾ ਆਨੰਦ ਸਿੰਘ ਜੀ ਵਿਰਾਗੀ ਹੋ ਗਏ। ਬਾਪ ਨੂੰ ਚਿੰਤਾ ਲੱਗ ਗਈ, ਬਾਬੇ ਮਾਹਰ ਨਾਮ ਸਿੰਘ ਦੀ ਵੀ ਚਿੰਤਾ ਲੱਗ ਗਈ ਸੀ ਮਾਂ ਪਿਓ ਨੂੰ, ਇਹ ਕੀ ਕਰੇਗਾ, ਮਸਤ ਹੋ ਗਿਆ। ਅਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਬੜੀ ਚਿੰਤਾ ਸੀ, ਮਾਤਾ ਬਹੁਤ ਚਿੰਤਾ 'ਚ, ਵਿਰਾਗ ਦੇ ਵਿੱਚ ਰੋ ਪਈ ਸੀ। ਨਾਨਕੀ ਗੁਰੂ ਛੇਵੇਂ ਪਾਤਸ਼ਾਹ ਅੱਗੇ ਵੀ ਮੇਰਾ ਮਸਤ ਰਹਿੰਦਾ ਹੈ, ਕੋਈ ਗੱਲਬਾਤ ਨਹੀਂ ਕਰਦਾ। ਛੇਵੇਂ ਪਾਤਸ਼ਾਹ ਨੇ ਕਿਹਾ ਤੂੰ ਘਬਰਾ ਨਾ, ਸਮਾਂ ਆਏ ਤੇ ਸਭ ਕੁਝ ਦੇਖ ਲੇਗੀ, ਸਭ ਕੁਝ ਹੀ ਦੇਖ ਲੇਗੀ, ਸਭ ਕੁਝ ਤੇਰੇ ਘਰ 'ਚ ਆਏਗਾ। ਅੱਜ ਇਹ ਨਾ ਸੋਚ ਵੀ ਸੇਵਕ ਨੀ, ਸੰਗੀ ਨੀ, ਸਿਆਣਾ ਨੀ। ਇਹ ਜਿਹੜੇ ਸਿਆਣੇ ਸਿਆਣੇ ਹਨ, ਜਿਹਨਾਂ ਚੇਲੇ ਸੇਵਕ ਬਣਾਏ ਹੋਏ ਨੇ, ਜਿਹਨਾਂ ਆਪਣੀਆਂ ਗੱਦੀਆਂ ਚਮਕਾਈਆਂ ਹੋਈਆਂ, ਸਭ ਪਿੱਛੇ ਪੈ ਜਾਣਗੇ। ਅਤੇ ਤੇਰਾ ਪੁੱਤਰ ਰੁਮਾਲ ਦੇ ਕੇ ਕਹਿੰਦੇ ਆ ਲੈ, ਸਾਰੀ ਦੁਨੀਆ ਦੀ ਪੱਤ ਢੱਕਣ ਵਾਲਾ ਬਣੇਗਾ ਤੇਗ ਬਹਾਦਰ, ਹਿੰਦ ਦੀ ਚਾਦਰ। ਇਸ ਹਿੰਦੁਸਤਾਨ 'ਤੇ ਜੇ ਕੋਈ ਪੱਤ ਪਾਉਣ ਵਾਲਾ ਆਏਗਾ ਨਾ, ਉਹ ਕੇਵਲ ਅਤੇ ਕੇਵਲ ਗੁਰੂ ਤੇਗ ਬਹਾਦਰ ਸਾਹਿਬ ਜੀ ਆਉਣਗੇ। ਆਖੋ ਸ੍ਰੀ ਵਾਹਿਗੁਰੂ, ਕੋਈ ਠੱਲ ਨਹੀਂ ਪਾ ਸਕੇਗਾ। ਐਡਾ ਪ੍ਰਤਾਪੀ ਮੁਸਲਮਾਨ ਬਾਦਸ਼ਾਹ ਆਏਗਾ, ਜਿਹਦੇ ਅੱਗੇ ਸੰਤ ਫਕੀਰ ਮਹੰਤ ਧਰਮ ਕੋਈ ਖੜ ਨਹੀਂ ਸਕੇਗਾ, ਕੋਈ ਮੰਦਰ, ਕੋਈ ਦੇਵੀ ਦੇਵਤਾ। ਇਸਲਾਮ ਧਰਮ ਦਾ ਇੰਨਾ ਪ੍ਰਤਾਪੀ ਬਾਦਸ਼ਾਹ ਆਏਗਾ, ਉੱਥੇ ਠੱਲ ਪਾਉਣਗੇ ਤੇ ਗੁਰੂ ਤੇਗ ਬਹਾਦਰ ਸਾਹਿਬ ਹੀ ਪਾਉਣਗੇ। ਹਿੰਦੁਸਤਾਨ ਦੀ ਪੱਤ ਰੱਖਣਗੇ ਤੇ ਗੁਰੂ ਤੇਗ ਬਹਾਦਰ ਹੀ ਰੱਖਣਗੇ, ਹੋਰ ਕੋਈ ਨਹੀਂ ਰੱਖ ਸਕਦਾ। ਤੇ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂੰ ਆਣ, ਜਿਨ੍ਹਾਂ ਨੂੰ ਵਿਰਾਗ ਲੱਗ ਗਿਆ। ਬਾਪ ਨੂੰ, ਮਾਂ ਬਾਪ ਨੂੰ ਚਿੰਤਾ ਹੋ ਜਾਂਦੀ ਹੈ ਵੀ ਸਾਡਾ ਬੱਚਾ ਇੱਧਰ ਕਿਉਂ ਤੁਰ ਪਿਆ। ਛੋਟੀ ਉਮਰ ਬਾਲਕਾ ਤੇਰੀ, ਕਾਹਤੋਂ ਤੂੰ ਵਿਰਾਗ ਲਾ ਲਿਆ ਪੜੀ। ਛੋਟੀ ਉਮਰ ਬਾਲਕਾ ਤੇਰੀ, ਕਾਹਤੋਂ ਤੂੰ ਵਿਰਾਗ ਲਾ ਲਿਆ। ਛੋਟੀ ਉਮਰ ਤੇਰੀ, ਕਾਹਤੋਂ ਤੂੰ ਵਿਰਾਗ ਲਾ
ਨੇ ਮਾਂ ਨੇ ਮਤਰੇਈ ਨੇ ਧੱਕਾ ਮਾਰਿਆ, ਰਾਜ ਮਹਿਲਾਂ ਚੋਂ ਬਾਹਰ ਕੱਢਤਾ, ਰਾਜੇ ਦੀ ਗੋਦ ਚ ਉਠਾਤਾ। ਰੋਂਦਾ ਮਾਂ ਦੇ ਕੋਲ ਆਇਆ ਧਰੂ, ਮਾਂ ਨੇ ਮੱਤ ਦਿੱਤੀ ਸਮੱਤ ਵੀ ਭਗਤੀ ਦੇ ਕਾਰਨ ਨੇ, ਨਾਮ ਨੀ ਜਪਿਆ ਮੇਰਾ ਵੀ ਇਹ ਹਾਲ ਹੈ ਬੇਟਾ, ਕੋਈ ਨੀ ਆਪਾਂ ਭਗਤੀ ਨੀ ਕੀਤੀ, ਨਾਮ ਨੀ ਜਪਿਆ। ਕਿਸਦਮ ਤੇ ਰਾਜ ਮਿਲੇ ਸ਼ਤਰੂ ਤੇ ਸਭ ਹੋਣ ਮੀਤਾ, ਪਰਮੇਸ਼ਰ ਅਰਾਧੀਏ ਜਿੱਦੂ ਹੋਈਏ ਪਤਤ ਪਨੀਤਾ। ਬਾਹਰ ਚੱਲਿਆ ਕਰਨ ਤਪ, ਮਨ ਬੈਰਾਗੀ ਹੋਏ ਅਤੀਤਾ, ਸਾਧੂ ਸੰਤ ਵੈਰਾਗੀ ਬਣ ਕੇ ਜੰਗਲਾਂ ਨੂੰ ਤੁਰ ਪਏ, ਮਹਾਂਪੁਰਖਾਂ ਵੱਲ ਤੁਰ ਪਏ, ਸੰਗਤ ਵਿੱਚ ਆ ਗਏ ਵੈਰਾਗੀ ਬਣ ਕੇ, ਤੇ ਕਹਿਣ ਲੱਗੇ ਜੀ ਸਾਨੂੰ ਰੱਬ ਨਾਲ ਮਿਲਾ ਦਿਓ। ਆਖੋ ਸ੍ਰੀ ਜਿਹੜੇ ਵੈਰਾਗੀ ਸੀ, ਗੁਰੂ ਅੰਗਦ ਦੇਵ ਜੀ ਵੈਰਾਗੀ ਹੋ ਕੇ ਆਏ, ਗੁਰੂ ਅਮਰਦਾਸ ਵੈਰਾਗੀ ਹੋ ਕੇ, ਬਾਬਾ ਕੁੰਦਨ ਸਿੰਘ ਜੀ ਕਰੋ ਝਗੜ ਪਏ ਭਰਾ ਦੇ ਨਾਲ, ਮਾਸ ਦਾ ਝਗੜਾ ਸੀ ਉਹ ਬਣਾਉਂਦਾ ਸੀ, ਬਣਾਉਣ ਨਹੀਂ ਦਿੰਦੇ ਸੀ, ਇਹਨਾਂ ਦੇ ਅੰਦਰ ਲਿਵ ਭਗਤੀ ਬੜੀ ਸੀ, ਸਿਮਰਦੇ ਹੀ ਜਪਦੇ ਸੀ ਉਹ ਨਹੀਂ ਜਪਦੇ ਸੀ। ਬਾਬਾ ਜੀ ਫਿਰ ਕਹਿੰਦੇ ਮੈਂ ਚਲਾ ਗਿਆ ਸਰਦਾਰ ਨਰੈਣ ਸਰੈਣ ਸਿੰਘ, ਉਹਨਾਂ ਨੂੰ ਮੈਂ ਕਿਹਾ ਵੀ ਮੈਂ ਤੁਹਾਡਾ ਹੀ ਪੁੱਤਰ, ਮੈਂ ਆਪਣਾ ਘਰ ਛੱਡ ਕੇ ਆ ਗਿਆ, ਮੈਨੂੰ ਬਾਬਾ ਆਨੰਦ ਸਿੰਘ ਜੀ ਕੋਲ ਲੈ ਜਾਓ, ਮੈਂ ਉਹਨਾਂ ਕੋਲ ਹੀ ਰਹਿਣਾ, ਮੈਂ ਘਰੇ ਨਹੀਂ ਜਾਣਾ, ਮੈਂ ਤੁਹਾਡਾ ਪੁੱਤਰ ਹਾਂ। ਉਹ ਕਹਿੰਦੇ ਦੋ ਚਾਰ ਦਿਨ ਲੱਗਣੇ ਆ, ਅਸੀਂ ਜਾਵਾਂਗੇ ਅਤੇ ਉਹ ਲੈ ਜਾਵਾਂਗੇ। ਕਹਿੰਦੇ ਜੀ ਮੈਂ ਘਰੇ ਨਹੀਂ ਜਾਣਾ, ਮੈਂ ਚਾਰ ਦਿਨ ਤੁਹਾਡੇ ਘਰੇ ਹੀ ਰਹਾਂਗਾ। ਘਰੋਂ ਭੱਜ ਕੇ ਬੈਰਾਗੀ ਹੋ ਕੇ ਬਾਬਾ ਕੁੰਦਨ ਸਿੰਘ ਜੀ ਆ ਗਏ, ਅਤੇ ਫਿਰ ਭਾਈ ਉਹਨਾਂ ਸਰਦਾਰਾਂ ਦੇ ਨਾਲ ਬਾਬਾ ਆਨੰਦ ਸਿੰਘ ਜੀ ਦੇ ਚਰਨਾਂ ਵਿੱਚ ਆ ਗਏ। ਆਖੋ ਸਤਨਾਮ ਸ੍ਰੀ। ਬਾਹਰ ਚੱਲਿਆ ਕਰਨ ਤਪ, ਮਨ ਵੈਰਾਗੀ ਹੋਏ ਅਤੀਤਾ, ਵੈਰਾਗ ਲੱਗ ਗਿਆ ਭਗਤੀ ਲੱਗ ਗਈ, ਵੈਰਾਗੀ ਹੋ ਕੇ ਆ ਗਏ ਫਿਰ ਵਾਪਸ ਨਹੀਂ ਗਏ। ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਜੀ ਦੀਆਂ ਕਮਾਈਆਂ ਅਜੇ ਕਿਸੇ ਵੀ ਉਹਨਾਂ ਦੇ ਸੇਵਕ ਨੇ ਸਾਰੀਆਂ ਸੁਣੀਆਂ ਨਹੀਂ, ਇੰਨਾ ਦੇਖਿਆ ਗੁਰੂ ਸਾਹਿਬ ਦੀ ਸੇਵਾ ਕਰ ਰਹੇ ਸੀ। ਕੋਈ ਵੀ ਬਾਬਾ ਈਸ਼ਰ ਸਿੰਘ ਦੇ ਸੇਵਕਾਂ ਜੋ ਐਸਾ ਸੇਵਕ ਨਹੀਂ ਸੀ ਜਿਹੜਾ ਹਰ ਵੇਲੇ ਹੀ ਸੇਵਾ 'ਚ ਆ ਜਾ ਸੀ। ਬਾਬਾ ਆਨੰਦ ਸਿੰਘ ਜੀ ਤੋਂ ਬਾਅਦ ਜਿਹੜੇ ਮੁਖੀ ਮੁਖੀ ਸੀ ਉਹਨਾਂ ਦਾ ਕਬਜ਼ਾ ਹੋ ਗਿਆ ਸੀ ਨਾਨਕਸਰ ਤੇ, ਉਹਨਾਂ ਨੇ ਆਪਣੇ ਆਪ ਨੂੰ ਪੇਸ਼ ਕਰਤਾ ਸੀ, ਅਤੇ ਬਾਬਾ ਈਸ਼ਰ ਸਿੰਘ ਨਾਲ ਸਾਰੀ ਨਫ਼ਰਤ ਕਰਨ ਲੱਗ ਪਏ ਸੀ। ਇੱਥੋਂ ਤੱਕ ਕਿ ਜਾਨੋਂ ਮਾਰਨ ਤੱਕ ਵੀ ਤੁਲ ਗਏ ਸੀ। ਫਿਰ ਬਾਬਾ ਈਸ਼ਰ ਸਿੰਘ ਜੀ ਨੂੰ ਬਾਬਾ ਆਨੰਦ ਸਿੰਘ ਨੇ ਦਰਸ਼ਨ ਦਿੱਤੇ ਕਿ ਜਾਓ ਪਹਾੜਾਂ 'ਚ ਜੰਗਲਾਂ 'ਚ ਜਾ ਕੇ ਬਹਿ ਜਾਓ, ਜਿੱਥੇ ਮਰਜ਼ੀ ਬਹਿ ਜਾਓ ਅਸੀਂ ਤੁਹਾਡੇ ਨਾਲ, ਇੱਥੇ ਨੁਕਸਾਨ ਕਰਨਗੇ। ਸਮਾਂ ਬਣੇ ਅਤੇ ਬਾਬਾ ਆਨੰਦ ਸਿੰਘ ਜੀ ਨੇ ਕਿਹਾ ਅਸੀਂ ਪਾਸੇ ਚਲੇ ਜਾਣਾ ਹੈ, ਅਸੀਂ ਤੁਹਾਡੇ ਨਾਲ। ਬਾਬਾ ਈਸ਼ਰ ਸਿੰਘ 7 ਸਾਲ ਨੈਣਾ ਦਾ ਜਲ ਨਹੀਂ ਸੁੱਕਿਆ, ਐਡੇ ਵਿਰਾਗ 'ਚ ਰਹੇ 1.5 ਸਾਲ ਜੰਗਲ ਵਿੱਚ, ਅਤੇ 5 ਸਾਲ ਇੱਥੇ ਆਣ ਕੇ ਝੁਰੜੀ, 2 ਸਾਲ ਦੇਹਰਾਦੂਨ ਦੇ ਜੰਗਲਾਂ 'ਚ, 5 ਸਾਲ ਝੁਰੜਾਂ ਦੇ ਵਿੱਚ। ਹਰ ਵੇਲੇ ਹੀ ਵਿਰਾਗ ਹੁੰਦਾ ਸੀ। ਇਹ ਮੁਜ਼ੱਫਰਨਗਰ ਵਾਲੇ ਇਹਨਾਂ ਨੇ ਦੱਸਿਆ ਵੀ ਅਸੀਂ ਬਾਬਾ ਜੀ ਦੇ ਉੱਥੇ ਦੇਹਰਾਦੂਨ ਦਰਸ਼ਨ, ਇਹਨਾਂ ਦੀ ਸੇਵਾ ਉੱਥੇ ਕਰਾਉਂਦੇ ਕਰਾਉਂਦੇ ਸੀ,
ਪਹਾੜਾਂ ਵਿੱਚ ਜਦੋਂ ਬਾਬਾ ਜੀ ਰਹਿੰਦੇ ਸੀ ਜੰਗਲ 'ਚ, ਆਪਦੀ ਰੋਟੀ ਬਣਾ ਕੇ ਖਾਂਦੇ ਸੀ ਲੱਕੜਾਂ ਵੇਚ ਕੇ। ਬਾਬਾ ਕੁੰਦਨ ਸਿੰਘ ਜੀ ਉਸ ਸਮੇਂ ਸੇਵਾਦਾਰ ਸੀ, ਫੋਟੋ ਵੀ ਇਹ ਪਾਣੀ ਢੋਂਦਿਆਂ ਦੀ। ਉੱਤੇ ਪਹਾੜ 'ਤੇ ਚਸ਼ਮੇ 'ਚੋਂ ਸਾਰਾ ਪਾਣੀ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਨੇ ਥੱਲਿਓ ਲੈ ਕੇ ਜਾਣਾ ਪਾਣੀ ਢੋਣਾ। ਬਹੁਤ ਬਾਬਾ ਆਨੰਦ ਸਿੰਘ ਜੀ ਦੇ ਚਰਨਾਂ ਵਿੱਚ ਬਾਬਾ ਕੁੰਦਨ ਸਿੰਘ ਜੀ ਨੇ ਜਲ ਢੋਇਆ, ਬੜੇ ਛਿੜਕਾਅ ਕੀਤੇ। ਸਾਰੇ ਠਾਠ 'ਚ ਝਾੜੂ ਲਾਉਂਦੇ ਸੀ, ਜਦੋਂ ਠਾਠ ਬਣਦਾ ਸੀ ਤਾਂ ਇਹੀ ਨਾਨਕਸਰ ਸੀ, ਬਾਬਾ ਜੀ ਤਾਂ ਬਾਹਰ ਸੀ ਬੇਗਮੀ ਨਾਲ। ਸਾਰੇ ਠਾਠ ਦੇ ਬੱਜਰੀ ਕਈਆਂ ਨਾਲ ਰਲਦੀ ਸੀ, ਆਪ ਬਾਬਾ ਕੁੰਦਨ ਸਿੰਘ ਜੀ ਰਲਾਉਂਦੇ ਸੀ। ਉਹਨਾਂ ਮਿਸਤਰੀਆਂ ਨੇ ਦੱਸਿਆ ਵੀ ਸਾਨੂੰ ਕੁੰਦਨ ਨੇ ਆਣ ਕੇ ਕਹਿ ਜਾਣਾ ਵੀ ਤੁਸੀਂ ਨਾ ਬਜਰੀ ਰੇਤਾ ਸੀਮਿੰਟ ਮਿਲ ਜਿਓ, ਅਤੇ ਮੈਂ ਗੁਰੂ ਸਾਹਿਬ ਦੀ ਸੇਵਾ ਕਰਕੇ ਆਇਆ, ਮੈਂ ਸਾਰੀ ਬਜਰੀ ਰਲਾ ਦਿਆਂਗਾ। ਬੜੀ ਤੇਜ਼ ਕਹੀ ਵਾਹੁੰਦੇ ਸੀ, ਬਜਰੀ ਰਲਾਉਣੀ, ਲੈਂਟਰ ਪਾਉਣੇ ਬਾਬਾ ਜੀ ਦੇ, ਬੱਠਲ ਚੱਕਣੇ ਥੱਲਿਓਂ ਚੱਕ ਕੇ ਉੱਪਰ ਗੁੰਬਜ ਤੱਕ ਪਹਿਲੇ ਨੰਬਰ 'ਤੇ ਜਾਣਾ ਸਾਰਿਆਂ ਦੀ ਇੱਟਾਂ ਚੱਕ ਕੇ। ਹਰ ਸੇਵਾ ਦੇ ਵਿੱਚ, ਹਰ ਪੱਖ 'ਚ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ। ਐਸੇ ਵਿਰਾਗ ਲੱਗੇ ਗੁਰੂ ਨਾਨਕ ਦੇ ਸੇਵਾ ਦੇ, ਬਾਬਾ ਆਨੰਦ ਸਿੰਘ ਜੀ ਦੇ ਚਰਨਾਂ ਵਿੱਚ ਆਏ, ਬਾਬਾ ਈਸ਼ਰ ਸਿੰਘ ਜੀ ਨੂੰ ਰੱਬ ਕਰਕੇ ਮੰਨਿਆ, ਐਡੀ ਭਾਵਨਾ ਨਾਲ ਸੇਵਾ ਕੀਤੀ। ਤੇ ਬਾਬਾ ਕੁੰਦਨ ਸਿੰਘ ਵਰਗਾ ਕੋਈ ਵੀ ਨਹੀਂ ਬਣ ਸਕਦਾ, ਕੋਈ ਵੀ। ਇਹ ਤਾਂ ਬਾਬਾ ਕੁੰਦਨ ਸਿੰਘ ਦੀ ਗਰੀਬੀ ਤੇ ਦਿਆਲਤਾ ਇੰਨੀ ਸੀ, ਸਭ ਕੁਝ ਕਰ ਸਕਦੇ ਸੀ, ਪਰ ਆਪਣੇ ਮੂੰਹੋਂ ਕਹਿੰਦੇ ਸੀ ਕਿ ਮੇਰੇ ਪ੍ਰੀਤਮ, ਮੇਰੇ ਗੁਰਦੇਵ ਦੀ, ਜਿਨ੍ਹਾਂ ਨੇ ਸੇਵਾ ਕੀਤੀ ਹੈ ਨਾ ਬਾਬਾ ਈਸ਼ਰ ਸਿੰਘ ਜੀ ਦੀ, 10 ਦਿਨ ਕੀਤੀ, 20 ਦਿਨ ਕੀਤੀ, ਮਹੀਨਾ ਕੀਤੀ, ਸਾਲ ਕੀਤੀ, ਮੈਂ ਉਹਨਾਂ ਨੂੰ ਕਦੀ ਵੀ ਫਿੱਟ ਲਾਹਨਤ ਨਹੀਂ ਪਾਉਣੀ। ਉਹਨਾਂ ਤੋਂ ਲਾਹਨਤ ਤਾਂ ਲੈ ਸਕਦਾ, ਕਦੀ ਨਹੀਂ ਦਿਆਂਗਾ। ਉਹਨਾਂ ਤੋਂ ਬੋਲ ਕਬੋਲ ਸਹਿ ਸਕਦਾ, ਪਰ ਮੈਂ ਇੱਥੇ ਠਾਠ ਵਿੱਚ ਕਿਸੇ ਨੂੰ ਬੋਲ ਕਬੋਲ ਨਹੀਂ ਬੋਲਾਂਗਾ। ਇਹ ਮੇਰੇ ਬਾਬਾ ਈਸ਼ਰ ਸਿੰਘ ਦੇ ਸੇਵਕ ਨੇ ਆਖੋ ਸੀ। ਇਹ ਕਿਵੇਂ ਵੀ ਨੇ, ਇਹ ਇੱਥੇ ਹੀ ਰਹਿਣਗੇ ਠਾਠ 'ਚ, ਆਪਣੀਆਂ ਸੇਵਾ 'ਤੇ ਰਹਿਣਗੇ। ਆਪਣੇ ਆਪ ਨੂੰ ਮੈਂ ਦਾਸ ਬਣ ਕੇ, ਗਰੀਬ ਬਣ ਕੇ, ਇਹਨਾਂ ਦੀ ਧੂੜ ਬਣ ਕੇ ਸੇਵਾ ਕਰ ਲਵਾਂਗਾ, ਸਾਰੀ ਗੁਰੂ ਸਾਹਿਬ ਦੀ ਜ਼ਿੰਦਗੀ ਨਿਭਾਲਾਂਗਾ। ਪਰ ਆਪਣੇ ਮੁਰਸ਼ਦ ਦੇ ਪਿਆਰੇ, ਜਿਹੜੇ ਮੇਰੇ ਮੁਰਸ਼ਦ ਦੇ ਪਿਆਰੇ ਆ ਨਾ, ਜਿਨ੍ਹਾਂ ਨੇ ਸੇਵਾ ਕੀਤੀ ਹੈ, ਇਹ ਸਾਰੇ ਇਵੇਂ ਹੀ ਵਸਣਗੇ। ਇਹ ਵੱਡੀ ਖੂਬੀ ਸੀ, ਇਹ ਕਿਸੇ ਪੀਰ ਪੈਗੰਬਰ ਤੋਂ ਨਹੀਂ ਹੋਇਆ, ਜੋ ਬਾਬਾ ਕੁੰਦਨ ਸਿੰਘ ਨੇ ਕੀਤਾ ਨਾ, ਇਹ ਪਹਿਲੇ ਅਵਤਾਰ ਵੀ ਨਹੀਂ ਕਰ ਸਕੇ। ਉਹਨਾਂ ਨੇ ਵੀ ਪਹਿਲੋਂ ਸਫਾਇਆ ਕੀਤਾ, ਫਿਰ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਆਏ, ਪਹਿਲੋਂ ਸਾਰਿਆਂ ਨੂੰ ਪਾਸੇ ਕੀਤਾ, 7 ਸਾਲ ਤਾਂ ਬੈਠੇ ਰਹੇ, ਫਿਰ ਹੁਕਮ ਹੋਇਆ, ਫਿਰ ਸਾਰੇ ਨਾਨਕਸਰ ਛੱਡ ਕੇ ਬਾਬਾ ਹਜੂਰਾ ਸਿੰਘ ਕਲੇਰੀ ਆ ਗਏ, ਬਾਬਾ ਖੇਮ ਸਿੰਘ ਜੀ ਦਿੱਲੀ ਆ ਗਏ, ਸੰਤ ਸੁਜਾਨ ਸਿੰਘ ਜੀ ਦਿੱਲੀ ਸੀ, ਇਸ ਤਰ੍ਹਾਂ ਸਾਰੇ ਜਿਹੜੇ ਆਸੇ ਪਾਸੇ ਨੂੰ ਸਾਰੇ ਹੀ ਮਹਾਤਮਾ ਆਪੋ ਆਪਣੀਆਂ ਥਾਵਾਂ 'ਤੇ ਚਲੇ ਗਏ। ਅਤੇ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਫਿਰ ਇੱਥੇ ਸਾਰੀਆਂ ਸੇਵਾ, ਇੱਕੋ ਹੀ ਹੁਕਮ ਚੱਲਦਾ ਸੀ, ਇੱਕ ਹੁਕਮ 'ਚ ਸਾਰੀਆਂ ਸੇਵਾ ਨਿਭਾਉਂਦੇ ਸੀ। ਪਰ ਸਾਰਿਆਂ ਦੇ ਵਿੱਚ ਰਹਿ ਕੇ, ਸਾਰਿਆਂ ਨੂੰ ਵੱਸਦੇ ਵੇਖ ਕੇ, ਕਿਸੇ ਨੂੰ ਨਹੀਂ ਕਿਹਾ ਮੈਂ ਆਪਣੇ ਅਧੀਨ ਕਰਾਂ। ਅਤੇ ਗੁਰੂ ਸਾਹਿਬ ਦੀਆਂ ਸੇਵਾ, ਉਹਨਾਂ ਦੀ ਗਰੀਬੀ ਸੀ, ਨਿਮਰਤਾ ਸੀ। ਬਾਬਾ ਕੁੰਦਨ ਸਿੰਘ ਬਰਾਬਰ ਕੋਈ ਵੀ ਨਹੀਂ ਸੀ। ਉਸਤਾਦ ਬਾਬਾ ਕੇਰ ਸਿੰਘ ਜੀ ਇਹਨਾਂ ਨਾਲ ਸੀ ਮੁੜ ਤੋਂ, ਬਾਬਾ ਇੰਦਰ ਸਿੰਘ ਮਹਾਰਾਜ ਤਬਲੇ ਵਾਲੇ ਉਹ ਨਾਲ ਸੀ ਮੁੜ ਤੋਂ, ਬਾਬਾ ਆਨੰਦ ਸਿੰਘ ਜੀ ਨਾਲ ਜਦੋਂ ਜੰਗਲਾਂ ਵਿੱਚ ਦੁੱਖ ਤਕਲੀਫ ਸਹਿੰਦੇ ਰਹੇ। ਹੋਰ ਕਿਸੇ ਸੰਤ ਦਾ ਇਤਿਹਾਸ 'ਚ ਨਾਂ ਨਹੀਂ, ਤੁਸੀਂ ਜੇ ਪੜ੍ਹੋਗੇ ਨਾ, ਉਹ ਮਹਾਂਪੁਰਸ਼ਾਂ 'ਚੋਂ ਕੇਵਲ ਬਾਬਾ ਕੁੰਦਨ ਸਿੰਘ ਜੀ, 5-7 ਜਣੇ ਸੀ ਸਾਰੇ। ਇੱਕ ਪੂਰਨ ਸਿੰਘ ਗੀਟਾ ਉਹਨੂੰ ਫਿਰ ਭੇਜਦਾ ਸੀ, ਇੱਕ ਜਸਵੰਤ ਸਿੰਘ ਲੰਮਾ ਉਹ ਪਹਿਲੋਂ ਗੁਜ਼ਰ ਗਏ ਸੀ, ਅਤੇ ਇੰਦਰ ਸਿੰਘ, ਉਸਤਾਦ ਬਾਬਾ ਕੇਰ ਸਿੰਘ, ਬਾਬਾ ਕੁੰਦਨ ਸਿੰਘ ਜੀ, 3 ਇਹ ਸੀ, 2-3 ਹੋਰ ਸੀ, ਅਤੇ ਬਾਬਾ ਈਸ਼ਰ ਸਿੰਘ ਜੀ ਸੀ।
ਜਿਵੇਂ ਜਿਵੇਂ ਸਮਾਂ ਕੱਟਿਆ ਝੋੜੀ ਆਏ, ਝੋੜਾ ਵੀ ਥੋੜ੍ਹੇ ਹੀ ਬੇਗਮ ਸਿੰਘ, ਫਿਰ ਨਾਨਕ ਸਰ ਆਏ, ਫਿਰ ਦੂਜੇ ਮਹਾਂਪੁਰਖ ਵੀ ਆ ਗਏ ਸੇਵਾ ਦੇ ਵਿੱਚ। ਬਹੁਤ ਸੰਤ ਮੰਤ ਮਹਾਂਪੁਰਸ਼ ਬੇਅੰਤ ਬਾਬਾ ਈਸ਼ਰ ਸਿੰਘ ਜੀ ਕੋਲ ਆਏ, ਸਭ ਨੂੰ ਸੇਵਾਵਾਂ 'ਤੇ ਲਾਇਆ। ਪਰ ਜਿਹੜੇ ਸਨ ਮੁੱਢ ਤੋਂ ਉਹ ਸੀ ਧੰਨ ਬਾਬਾ ਕੁੰਦਨ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਕਮਾਈ ਸੀ, ਬੜੀ ਵੱਡੀ ਬੰਦਗੀ ਸੀ। ਅੱਜ ਹੁਣ ਸਮਾਪਤੀ ਕਰਨੀ ਹੈ। ਭਗਤ ਤਰਲੋਚਨ ਜੀ ਨੌਕਰ ਦੀ ਭਾਲ ਕਰਦੇ ਨੇ, ਪਰਮਾਤਮਾ ਨੌਕਰ ਬਣ ਕੇ ਆ ਗਏ। ਗੱਲ ਚੱਲੀ ਸੀ ਕਰਮਾਂ ਦੀ, ਸਕੇਤ ਮੰਡੀ ਵਾਲੇ ਰਾਜੇ ਦੀ, ਕਿ ਉਹਨੇ ਕਥਾ ਸੁਣ ਲਈ ਵੀ ਕਰਮ ਪ੍ਰਾਣ ਪਿਛਲੇ ਕਰਮ ਨਹੀਂ ਮਿਟਦੇ, ਭੋਗਣੇ ਪੈਂਦੇ ਆ, ਵੱਡਿਆਂ ਵੱਡਿਆਂ ਨੇ ਭੋਗੇ। ਇੱਕ ਮੈਨੂੰ ਸੁਪਨਾ ਆਇਆ, ਬਾਬਾ ਕੁੰਦਨ ਸਿੰਘ ਜੀ ਨੂੰ ਮੈਂ ਸੈਡ 'ਤੇ ਕਰਕੇ ਲੁਧਿਆਣੇ ਬੇਨਤੀ ਕਰਨੀ ਹੈ। ਉਹ ਮੈਂ ਸੁਪਨਾ ਸਾਰਾ ਦੱਸਣ ਲੱਗ ਪਿਆ, ਨਾਲ ਨਾਲ ਮੈਂ ਰੋ ਰਿਹਾ, ਕਰਮਾਂ ਦੇ ਉੱਪਰ ਸੀ। ਅਤੇ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਮੈਨੂੰ ਕਹਿਣ ਲੱਗੇ, ਇਹ ਕਰਮਾਂ ਇਹ ਪੰਕਤੀਆਂ ਬੋਲ ਕੇ ਤਰਲੋਚਨ ਵਾਲੀਆਂ, ਕਿ ਕਰਮ ਮਿਟਦੇ ਨਹੀਂ, ਇਹ ਭੋਗਣੇ ਪੈਂਦੇ ਆ। ਮੈਂ ਬਾਬਾ ਜੀ ਦੇ ਚਰਨ ਫੜੇ, ਮੈਂ ਕਿਹਾ ਬਾਬਾ ਜੀ ਤੁਹਾਡੇ ਦਰ 'ਤੇ ਹਾਂ, ਤੁਹਾਡੀ ਸੇਵਾ 'ਚ ਇਹ ਕਰਮ ਸਾਰੇ ਖੋਟੇ, ਤੁਸੀਂ ਮਿਟਣੇ। ਅਤੇ ਬਾਬਾ ਕੁੰਦਨ ਸਿੰਘ ਮਹਾਰਾਜ ਦੀ ਸੰਗਤ ਨੇ ਲੱਖਾਂ ਕਰਮ, ਕਰੋੜਾਂ ਕਰਮ, ਕਰੋੜਾਂ ਜਨਮ ਜਿਹੜੇ ਉਹਨਾਂ ਦੀ ਸੰਗਤ ਨੇ ਧੋਤੇ ਆ, ਸਾਕਸ਼ਾਤ ਦੇਖੇ ਆ ਉਹਨਾਂ ਦੀ, ਮਹਾਂਪੁਰਖਾਂ ਦੀ ਸੰਗਤ ਵਿੱਚ। ਬਾਬਾ ਜੀ ਕਹਿਣ ਲੱਗੇ, ਕਰਮਾਂ ਦੀ ਖੇੜੇ, ਕਰਮ ਭੋਗਣੇ ਪੈਂਦੇ ਆ। ਅਤੇ ਮੈਂ ਆਖਿਆ, ਬਾਬਾ ਜੀ ਜੇ ਤੁਹਾਡੇ ਕੋਲ ਹੀ ਆਣ ਕੇ ਕਰਮ ਭੋਗਣੇ ਪਏ, ਫਿਰ ਹੋਰ ਥਾਂ ਕਿਹੜਾ ਹੈ, ਹੋਰ ਜਗ੍ਹਾ ਕਿਹੜੀ ਹੈ। ਅਤੇ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਫਿਰ ਆਪ ਦਰਸ਼ਨ ਦੇ ਕੇ ਸਾਕਸ਼ਾਤ ਮੱਥੇ 'ਤੇ ਹੱਥ ਰੱਖ ਕੇ ਘਸਾ ਕੇ ਆਖਣ ਲੱਗੇ, ਹੁਣ ਤੇਰੇ ਕਰਮ ਮਿਟਾਤੇ ਆ। ਆਖੋ ਸਤਨਾਮ ਸਿੰਘ, ਇੱਕ ਨਹੀਂ ਅਨੇਕਾਂ ਕੌਤਕ ਹੋਏ, ਹੁੰਦੇ ਆ, ਹੋ ਰਹੇ ਨੇ, ਹੋਣਗੇ, ਪਰ ਉਹਨਾਂ ਦੀ ਸੇਵਾ ਸਿਮਰਨ ਭਗਤੀ ਨੇ ਪਤਾ ਨਹੀਂ ਲੱਖਾਂ ਕਰੋੜਾਂ ਦੇ ਬੇੜੇ ਤਾਰਨੇ, ਲੱਖਾਂ ਲੱਖਾਂ ਪਾਪੀਆਂ ਨੂੰ ਤਾਰਨ ਵਾਲਿਆ ਸਾਡੇ 'ਤੇ ਮਿਹਰ ਕਰੇ, ਲੱਖਾਂ ਦੇ ਬੇੜੇ ਤਾਰਨਿਆ, ਕਰੋੜਾਂ ਦੇ ਅਰਬਾਂ ਸੰਸਾਰ ਤਾਰਿਆ, ਜਹਾਨ ਲਹਿਆ ਬਮਾਣ, ਜਿੰਨੀ ਦਰਸ਼ਨ ਕਰ ਪਾਇਆ, ਜਿੰਨੀ ਤੁਦਨੋਂ ਧੰਨ ਕਿਆ, ਤਿੰਨ ਜਮ ਨੇੜ ਨਾ ਆਇਆ। ਤਰਲੋਚਨ ਦੀ ਘਰਵਾਲੀ ਉਹ ਕੱਢਿਓ ਸ਼ਬਦ, ਨਰਾਇਣ ਨਿੰਦਸ ਕਾਏ ਭੁੱਲੀ ਗੁਵਾਰੀ, ਦੋ ਕਿਰਤ ਸੁਕਿਰਤ ਥਾਰੋ ਕਰਮ ਰੀ, ਤੂੰ ਰੱਬ ਨੂੰ ਕਿਉਂ ਦੋਸ਼ ਦੇਣੀ ਹੈ। ਐ ਗੁਵਾਰੀ ਕਮਲੀਏ ਚੱਲੀਏ, ਤੂੰ ਰੱਬ ਨੂੰ ਦੋਸ਼ ਦੇਣੀ ਹੈ। ਇਹ ਚੰਗੇ ਮਾੜੇ ਸਾਡੇ ਕਰਮ ਨੇ, ਇਹ ਕਹਿ ਰਹੇ ਨੇ ਮਹਾਂਪੁਰਸ਼। ਨਰਾਇਣ ਨਿੰਦਸ ਕਾਹੇ ਭੁੱਲੀ ਗੁਵਾਰੀ, ਕਿਉਂ ਤੂੰ ਰੱਬ ਨੂੰ ਦੋਸ਼ ਦੇਣੀ ਹੈ। ਮੂਰਖੇ ਕਮਲੀਏ, ਇਹ ਚੰਗੇ ਮਾੜੇ ਕਰਮ ਸਾਨੂੰ ਭੋਗਣੇ ਪੈਂਦੇ ਆ। ਭਗਵਾਨ ਆਏ ਨਾ, ਨੌਕਰ ਰੱਖ ਲਿਆ, ਗਲਤੀ ਹੋ ਗਈ, ਭਗਵਾਨ ਚਲੇ ਗਏ, ਫਿਰ ਪਤਾ ਲੱਗਿਆ ਉਹ ਤਾਂ ਆਪ ਰੱਬ ਸੀ। ਪੁੱਛਿਆ ਕੌਣ ਹੈ, ਕੀ ਨਾਂ, ਕਹਿੰਦੇ ਜੀ ਅੰਤਰਜਾਮੀ, ਕੀ ਲਓਗੇ, ਪਿਆਰ ਦੀ ਭੇਟਾ, ਪ੍ਰੇਮ ਦੀ। ਫਿਰ ਵੀ ਤਰਲੋਚਨ ਜੀ ਨਾ ਸਮਝੇ ਕਿ ਮੇਰਾ ਪ੍ਰਭੂ ਹੀ ਨੌਕਰ ਬਣ ਕੇ ਆ ਗਿਆ, ਸਾਰੇ ਕੰਮ ਕਰਦੇ ਰਹੇ ਅਤੇ ਪਤੀ ਪਤਨੀ 'ਤੇ ਪੂਰੀ ਮਾਇਆ ਵਰਤਾਈ ਰੱਖੀ, ਪਤਾ ਨਹੀਂ ਲੱਗਣ ਦਿੱਤਾ ਕਿ ਸਾਡਾ ਪ੍ਰਭੂ ਹੀ ਸਾਡਾ ਨੌਕਰ ਬਣਿਆ, ਜਿਹਨੂੰ ਦਿਨੇ ਰਾਤ ਜਪਦੇ ਹਾਂ। ਅੱਗੇ ਸ਼ੰਕਰਾ ਸ਼ੰਕਰਾ ਮਸਤਕ ਬਸਤਾ ਸੁਰ ਸਰੀ ਇਸ਼ਨਾਨ ਰੇ,
कुल जन्म दे मिलो सारग पान रे कर्म कर कलंक मफीट श्री। चंद्रमा पावे शिवजी दे मत्थे ते वसदा है, गंगा च इनान करदा है, सारा संसार चंद्रमा दे कुल विच ही भगवान कृष्ण चंद्र कुल च पैदा होए ने, पर कर्मा करके चंद्रमा नूं भी कलंक आखो सी। जेड़ा शिवजी दे मत्थे ते वसदा है, गंगा च इनान करदा है, सारा संसार चंद्रमा तो रोशनी लेंदा, चंद्रमा दी जड़ी ठंड के ना संसार नूं उन्हें ठंडिया रखिया हुआ, सूरज दी तपश तो बचाउंदा है। चंद्रमा दे गुण बहुत है संसार च, धरती च बनस्पत विच चंद्रमा दे गुण जिधर आउंदे आ उत्थे ठंडक आउंदी, जिथे सूरज दे उत्थे निरी अग। कहिंदे ने ऐसा चंद्रमा ओह भी कलंक करके काला है, कर्म कर कलंक मुफीट श्री। अगे जी, विश्व का दीवक स्वामी ता चेरे स्वार्थी, पंखी राय गरड़ ताचे बादवा, कर्म कर अरण पिंगलारी। कर्मा करके सूरज भी पिंगला है, विश्व का दीपक स्वामी, सारे विश्व का दीवा सूरज, उनके सारे गुण दस के आख्या है, वह भी कर्मा करके पिंगला है। अगे जी, अनक पातक हरता त्रिभुवन नाथरी, तीर्थ तीर्थ परता लाहे न पारी, कर्म कर कपाल मफीट श्री। कपाल मोचन ते शिवजी नूं कलंक लगिया, थां थां ते भटकिया, थां थां ते कहिंदे कलंक नहीं उतरिया ब्रह्मा दा, सिर कट्टण ते उह सिर हथ नाल लग गया सी, ते कर्मा करके कहिंदे शिवजी नूं भी इह कलंक लगिया। अमृत ससी है तेन लक्ष्मी, कल्प तर शिखर सुनागर नदी चेना चं, कर्म कर खार मफीसरी। जिहड़े समुंदर चो 14 रतन निकले, लक्ष्मी कलपत्र सारे बहुत बड़िया बड़िया चीजा समुंदर रिड़किया देवत्या ने निकलिया है, पर कर्मा करके वह भी कौड़ा है खारा है, उनके कर्मा की लीला है कि समुंदर भी कर्मा करके खारा, सूरज भी कर्मा करके पिंगला, चंद्रमा भी कर्मा करके कलंक, ते कहिंदे भाई शिवजी दे भी कलंक लगिया। अगे, दादले लंका गढ़ उपाड़ले रावण बन, सल बिसल आन तुखीले हरी, कर्म कर कछोटी मटी फुसरी। सारी लंका साड़ी हनुमान ने, रावण दा बन, रावण दी लंका, रामचंद्र जी महाराज सदा ही उनके हिरदे च वसदे सी, पर कर्मा करके उन्हें भी कछा ही मिलिया, कछौटी मफी टसरी, कछे तो वादो लै नहीं सकिया कुछ। भगवान जो पूरे प्रसन्न हो गए ना भी हनुमान हुण तू कुछ मंगला कुछ लैला, असी तेरे से बहुत ही दयाल हाँ, जो मर्जी तू मंग। इशनान करके हटे सी, अपना कशहरा निचोड़ रहे सी, कहिंदे जो तुहाडे हथ च ही दे दो, कहिंदे लाए हनुमान तेरे कर्मा जी ये कोई, कर्म कर कछौटी मफी टसरी। कहिंदे ए कर्मा दी अगे कह रहे ने अपनी घरवाली नूं, पूर्व लो किरत कर्म ना मिटे री कर गए हण, ताचे मोहे जापियले राम चे नाम।
ਇਹ ਮੇਰੀ ਪਤਨੀ ਏ, ਮੇਰੀ ਘਰਵਾਲੀ ਏ, ਪਿਆਰੀ ਏ, ਇਹ ਪਿਛਲੇ ਕਰਮ ਨਹੀਂ ਉਹ ਮਿਟਦੇ, ਘਰ ਕੀ ਕਹਿਣ, ਇਹ ਨਹੀਂ ਮਿਟਦੇ, ਜਪੜਾ ਰਾਮ ਨਾਮ ਬਸ ਆਹ ਕੌਣ ਵੱਡਾ। ਪਰਮਾਤਮਾ ਦਾ ਨਾਮ ਸਿਮਰਨ ਭਜਨ ਇਹ ਕਰਮਾਂ ਨੂੰ ਕਰੇਗਾ ਸ਼ੁੱਧ, ਨਹੀਂ ਤਾਂ ਕਰਮ ਖੋਟੇ ਵਰਤਦੇ ਹੀ ਰਹਿਣਗੇ, ਕਰਮ ਹੀ ਅੱਗੇ ਰਹਿਣਗੇ। ਇੱਕ ਕਰਮਾਂ ਨੂੰ ਸਾੜਦਾ ਏ ਅਤੇ ਪਰਮਾਤਮਾ ਹਰੀ ਦਾ ਨਾਮ ਸਾੜਦਾ ਏ। ਮਹਾਂਪੁਰਸ਼ ਨੇ ਬਦਤ ਤਰਲੋਚਨ ਰਾਮ ਜੀ, ਇਹ ਸਾਰਾ ਤਰਲੋਚਨ ਭਗਤ ਜੀ ਉਚਾਰ ਰਹੇ ਨੇ। ਹੇ ਮੇਰੇ ਰਾਮ, ਹੇ ਮੇਰੇ ਪ੍ਰਭੂ, ਕਰਮਾਂ ਕਰਕੇ ਰਾਜੇ ਨੇ 125,000 ਦੀ ਭੇਟਾ ਕਿਹਾ ਵੀ ਮੱਥਾ ਨਹੀਂ ਟੇਕਣਾ। ਇੱਥੇ ਗੱਲ ਹੀ ਕਰਮ ਭੋਗਣੇ ਤੇ ਫਿਰ ਇੱਥੇ ਆਉਣ ਦਾ ਕੀ ਲਾਭ। ਮਨ ਵਿੱਚ ਸ਼ੰਕਾ ਆ ਗਿਆ, ਇਹ ਨਾ ਵਿਚਾਰੀ ਕਿ ਏਡਾ ਵੱਡਾ ਸਤਿਗੁਰੂ ਏਡੇ ਸੰਸਾਰ ਦੇ ਬੇੜੇ ਤਾਰ ਰਹੇ ਨੇ, ਕਥਾ ਸੁਣ ਕੇ ਚਿੱਤ ਚ ਧਰ ਲਈ, ਸੁਪਨੇ ਚ ਫਿਰ ਦੁੱਖ ਪਾਇਆ, ਭੀਲਾਂ ਦੇ ਘਰ ਜਨਮ ਹੋਇਆ, ਵੱਡਾ ਹੋਇਆ, ਬੱਚੇ ਨਿਆਣੇ ਹੋਏ, ਪੀਲੂ ਖਾਧੇ, ਡਿੱਗਿਆ, ਮਰ ਗਿਆ, ਉਹਨਾਂ ਸੰਸਕਾਰ ਕੀਤਾ, ਦਫਨਾਇਆ। ਇੱਧਰੋਂ ਗੁਰੂ ਸਾਹਿਬ ਇਹਨੂੰ ਦਿਖਾਉਣ ਵਾਸਤੇ ਵੀ ਰਾਜਾ ਸ਼ਿਕਾਰ ਜਾਣਾ ਹੈ, ਨਾਲ ਲੈ ਗਏ ਜੰਗਲ 'ਚ, ਉੱਥੇ ਭੀਲਾਂ ਨੇ ਫੜ ਲਿਆ। ਸਵੇਰੇ ਜਦੋਂ ਉੱਠਿਆ ਨਾ, ਬੜਾ ਦੁਖੀ, ਦੁਖੀ ਕਿਉਂ ਕਿ ਰਾਤ ਸਾਰੀ ਸੁਪਨਾ ਆਉਂਦਾ ਰਿਹਾ, ਸਾਰਾ ਪੂਰਾ ਰਾਜ, ਪੂਰਾ ਜਨਮ ਜਿਹੜਾ ਗਰੀਬੀ ਦਾ, ਕੰਗਾਲਾਂ ਦਾ, ਭੁੱਖਿਆਂ ਦਾ ਭੋਗਿਆ, ਰੋਟੀ ਨਹੀਂ ਮਿਲਦੀ ਖਾਣ ਨੂੰ, ਪੀਲੂ ਖਾਂਦਾ ਤੋੜ ਕੇ ਜੰਗਲਾਂ 'ਚੋਂ, ਪੀਲੇ ਪੀਲੇ ਰੰਗ ਦੇ ਹੁੰਦੇ ਪੀਲੂ, ਹੁਣ ਘੱਟ ਹੋ ਰਹੇ ਨੇ, ਸਵਾਦ ਟਮਾਟਰ ਵਰਗਾ, ਸ਼ਕਲ ਟਮਾਟਰ ਵਰਗੀ ਬਿਲਕੁਲ ਛੋਟਾ ਹੁੰਦਾ, ਬਹੁਤ ਹੁੰਦੇ ਸੀ ਪੀਲੂ, ਅਸੀਂ ਦੇਖਦੇ ਰਹੇ। ਅਤੇ ਉਹ ਪੀਲੂ ਜੰਗਲਾਂ 'ਚ ਹੁੰਦੇ ਸੀ, ਰਾਜਾ ਉਹ ਖਾਣ ਵਾਸਤੇ ਝਾੜੀਆਂ 'ਤੇ ਚੜ੍ਹ ਜਾਂਦੀਆਂ ਸੀ ਵੇਲਾਂ, ਉਹ ਖਾਣ ਵਾਸਤੇ ਪੀਲੂ ਉੱਤੇ ਚੜਿਆ ਇਹ ਸੁਪਨੇ 'ਚ, ਅਤੇ ਡਿੱਗਿਆ ਅਤੇ ਮਰ ਗਿਆ। ਅਤੇ ਉੱਠਿਆ ਏ ਘਬਰਾਉਂਦਾ, ਦਿਲ ਧੜਕਦਾ, ਅਤੇ ਮੂੰਹ ਵਿੱਚ ਉਵੇਂ ਦਾਣੇ ਨੇ ਪੀਲੂ ਦੇ, ਜੋ ਕੁਰਲੀ ਕੀਤੀ ਉਹ ਦਾਣੇ ਮੂੰਹ 'ਚ ਨਿਕਲੇ। ਕਹਿੰਦੇ ਪੀਲੂ ਮੈਂ ਖਾਧੇ ਨਹੀਂ, ਪੀਲੂਆਂ ਦੇ ਦਾਣੇ ਮੂੰਹ 'ਚੋਂ ਨਿਕਲੇ ਆ, ਇਹ ਤਾਂ ਸੁਪਨਾ ਨਹੀਂ, ਇਹ ਤਾਂ ਪ੍ਰਤੱਖ। ਅੱਗੇ ਜਾ ਕੇ ਸ਼ਿਕਾਰ ਖੇਡਣ ਗਏ, ਸ਼ਿਕਾਰ ਮਗਰ ਰਾਜਾ ਨਿਕਲਿਆ, ਪੀਲਾਂ ਨੇ, ਜੰਗਲੀ ਲੋਕਾਂ ਨੇ ਫੜ ਲਿਆ ਵੀ ਇਹ ਤਾਂ ਸਾਡਾ ਬਾਪ ਏ, ਰਾਜਾ ਬਣ ਕੇ ਆ ਗਿਆ, ਸਭ ਕੁਝ ਹੀ ਉਵੇਂ। ਰਾਜੇ ਨੇ ਵੀ ਵੇਖ ਲਏ ਵੀ ਇਹ ਤਾਂ ਮੇਰੀ ਸੰਤਾਨ ਏ, ਆਹ ਮੇਰੇ ਪੁੱਤਰ ਸੀ, ਆਹ ਪੋਤਰੇ ਸੀ, ਆਹ ਮੈਂ ਇਹਨਾਂ ਵਿੱਚ ਇੱਥੇ ਸਭ ਕੁਝ ਕਰਦਾ ਰਿਹਾ। ਇਹ ਪੂਰਾ ਜਨਮ ਰਾਜਾ ਵੀ ਡਰਿਆ ਪਿਆ, ਉਹਨਾਂ ਵੀ ਫੜ ਲਿਆ, ਗੁਰੂ ਸਾਹਿਬ ਨੂੰ ਫਿਰ ਪੁਕਾਰ ਰਿਹਾ ਮੈਨੂੰ ਛਡਾਓ। ਮਹਾਰਾਜ ਫਿਰ ਕਹਿੰਦੇ ਵੀ ਰਾਜਾ ਨਹੀਂ ਮੁੜਿਆ, ਚੱਲੋ ਉਹਦਾ ਪਿੱਛਾ ਕਰੋ ਸਾਰੇ। ਜਦੋਂ ਰਾਜੇ ਦੇ ਪਿੱਛੇ ਆਏ ਤਾਂ ਭੀਲਾਂ ਦਾ ਫੜਿਆ ਹੋਇਆ ਸੀ, ਉਹ ਛੱਡਦੇ ਨਹੀਂ ਸੀ ਵੀ ਸਾਡਾ, ਇਹਨੂੰ ਵੀ ਅੰਦਰੋਂ ਅੰਦਰ ਸਾਰਾ ਦਿਸ ਰਿਹਾ ਸੀ। ਕਹਿੰਦਾ ਮਹਾਰਾਜ ਇਹ ਕੀ ਕਾਰਨ ਬਣ ਗਿਆ? ਗੁਰੂ ਸਾਹਿਬ ਨੇ ਕਿਹਾ ਕੋਈ ਨਹੀਂ, ਇਹ ਸਾਰਾ ਤੇਰੇ ਸਾਹਮਣੇ ਆ, ਦੇਖ ਰਿਹਾ ਹੈ ਸੱਚ। ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਆਪਦਾ ਬੰਦਾ ਕਬਰ ਵਿੱਚ ਵੇਖੋ, ਇਹਨੂੰ ਕਿਉਂ ਫੜਿਆ ਜੀ? ਫੈਸਲਾ ਹੋਇਆ ਵੀ ਜੇ ਨਿਕਲ ਆਇਆ ਤਾਂ ਫਿਰ ਇਹਨੂੰ ਛੱਡ ਦਿਆਂਗੇ। ਜਦੋਂ ਕਬਰ ਵੇਖੀ ਫਰੋਲੀ ਤਾਂ ਉਹ ਬੰਦਾ ਤਾਂ ਉਹਦੇ ਵਿੱਚ ਹੀ, ਸ਼ਕਲ ਸੇਮ ਸਭ ਕੁਝ, ਤਾਂ ਛੱਡਤਾ ਉਹਨਾਂ ਨੇ ਗੁਰੂ ਸਾਹਿਬ ਨਾਲ ਬੜਾ ਦੀਨ ਹੋ ਕੇ, ਬੜੀ ਸ਼ਰਧਾ। ਮਹਾਰਾਜ ਕਹਿੰਦੇ ਹੁਣ ਭਾਈ ਦੱਸ, ਸਾਡੇ ਸਮਝਾਉਣ ਦੀ ਲੋੜ ਏ ਕੁਝ ਕਿ ਨਹੀਂ? ਆਖੋ ਸੀ, ਤੇਰੇ ਸਵਾਲਾਂ ਦੇ ਜਵਾਬ ਦੇਣ ਦੀ ਕੋਈ ਲੋੜ ਹੈ ਕਿ ਨਹੀਂ? ਕਹਿੰਦਾ ਮਹਾਰਾਜ ਕੋਈ ਲੋੜ ਨਹੀਂ। ਕਹਿੰਦੇ ਜੇ ਤੂੰ ਕੱਲ੍ਹ
ਜਦੋਂ ਤੂੰ ਆਇਆ ਸੀ ਸ਼ਰਧਾ ਭਾਵਨਾ ਨਾਲ ਸਾਰੀਆਂ ਭੇਟਾਂ ਰੱਖ ਕੇ ਅਤੇ ਸੇਵਾ ਕਮਾਉਂਦਾ ਰਾਣੀਆਂ ਸਮੇਤ ਰਾਜਕੁਮਾਰਾਂ ਪਰਿਵਾਰ ਸਮੇਤ ਜੇ ਤੂੰ ਸੇਵਾ ਵਿੱਚ ਆਪਣੇ ਆਪ ਨੂੰ ਮੇਟ ਲੈਂਦਾ ਨਾ ਤਾਂ ਰਾਜਾ ਤੈਨੂੰ ਸੁਪਨਾ ਵੀ ਨਹੀਂ ਆਉਣਾ ਸੀ। ਆਖੋ ਸ੍ਰੀ ਇਹਦਾ ਇਸ ਦੁੱਖ ਦਾ ਇਸ ਜਨਮ ਦੇ ਦੁੱਖ ਦਾ ਤੈਨੂੰ ਸੁਪਨਾ ਤੱਕ ਨਹੀਂ ਆਉਣਾ ਸੀ, ਪਰ ਸੁਪਨਾ ਤਾਂ ਆਇਆ ਕਿ ਤੇਰੇ ਅੰਦਰ ਸ਼ੰਕਾ ਆ ਗਿਆ ਸੀ, ਤੇਰਾ ਵਿਸ਼ਵਾਸ ਘੱਟ ਗਿਆ ਸੀ, ਤੇਰਾ ਭਰੋਸਾ ਘੱਟ ਗਿਆ ਸੀ, ਤੂੰ ਇਹ ਧਾਰ ਲਿਆ ਸੀ ਕਿ ਮੈਂ ਕੀ ਭੇਟਾ ਰੱਖਣੀ, ਇਹ ਘਰ ਕੋਈ ਪੈਸਿਆਂ ਦਾ ਭੁੱਖਾ ਨਹੀਂ, ਮਾਇਆ ਦਾ ਭੁੱਖਾ ਨਹੀਂ, ਬੰਦਿਆਂ ਦਾ ਭੁੱਖਾ ਨਹੀਂ, ਇਹ ਘਰ ਪਿਆਰ ਭਾਵਨਾ ਦਾ ਭੁੱਖਾ ਏ, ਝੂਠੀਆਂ ਮੂਠੀਆਂ ਤੁਹਾਡੇ ਤੋਂ ਸੇਵਾ ਅਤੇ ਭੇਟਾ ਲੈ ਕੇ ਤੁਹਾਨੂੰ ਸੱਚੀਆਂ ਦੇ ਕੇ ਝੋਲੀਆਂ ਭਰ ਰਿਹਾ। ਇੱਥੇ ਇਹਨਾਂ ਦੀ ਭੁੱਖ ਨਹੀਂ, ਕਮੀ ਨਹੀਂ, ਇੱਥੇ ਨਹੀਂ ਬੈਠੇ, ਇਹ ਤੇਰੇ ਧਨ 'ਤੇ ਨਹੀਂ ਖੜਾ ਰਾਜਾ, ਇਹ ਤਾਂ ਤੇਰਾ ਇੱਕ ਬਹਾਨਾ ਬਣਿਆ ਕਿ ਇਹ ਧਨ ਦੀ ਤੂੰ ਭਾਵਨਾ ਨਾਲ ਰੱਖ ਰਿਹਾ ਹੈ। ਤੇਰੇ ਤੇਰਾ ਪੂਰਾ ਜਨਮ ਕੰਗਾਲਾਂ ਦਾ, ਗਰੀਬੀ ਦਾ, ਅੱਜ ਤੂੰ ਰਾਜ ਭੋਗਣੇ ਸਾਰਾ ਜਨਮ, ਅਗਲੇ ਜਨਮ ਤੂੰ ਭੁੱਖਿਆਂ ਨੰਗਿਆਂ ਦੇ ਘਰ ਸਾਰਾ ਜਨਮ ਭੋਗਣਾ ਸੀ, ਪੂਰੀ ਨਹੀਂ ਪੈਣੀ ਸੀ, ਪੂਰਾ ਜਨਮ ਭੜਕਣਾ ਸੀ, ਪਰ ਇਹ ਤੇਰਾ ਰਾਜਾ ਸਾਰੇ ਦਾ ਸਾਰਾ ਜਨਮ ਸੁਪਨੇ ਵਿੱਚ ਹੀ ਬੀਤ ਗਿਆ, ਸੁਪਨੇ 'ਚ ਹੀ ਲੰਘ ਗਿਆ। ਪਰ ਜੇ ਤੂੰ ਭਾਵਨਾ ਸ਼ਰਧਾ ਅਤੇ ਨਾਮ ਸਿਮਰਨ 'ਤੇ ਭਰੋਸਾ ਰੱਖਦਾ ਭਾਈ, ਇੱਥੇ ਤਾਂ ਫਿਰ ਪਰਛਾਵੇਂ ਨੂੰ ਵੀ ਕੋਈ ਛੋਹ ਨਹੀਂ ਸਕਦਾ। ਸਵੈ ਨਾ ਛੱਕੇ ਤੇ ਸਾਏ ਸ਼ਾਏ ਕੋ ਨਿਫਲ ਜਾਏ ਗੁਆਰ, ਜਿਸ ਨੂੰ ਸਾਜਨ ਰਾਖਸੀ ਦੁਸ਼ਮਣ ਕੌਣ ਵਿਚਾਰ। ਗੁਰੂ ਨਾਨਕ ਦਾ ਵੱਡਾ ਘਰ ਹੈ, ਵੱਡਾ ਨਾਮ ਹੈ, ਵੱਡੇ ਸਤਿਗੁਰੂ ਨੇ, ਵੱਡੇ ਮਹਾਂਪੁਰਖ। ਦੇਖਦਾ ਸੀ ਬਾਬਾ ਜੀ ਪੁੱਛੋ ਵਾਲਿਆਂ ਵੱਲ, ਨਿਗਾਹ ਮਾਰ ਬਾਬਾ ਆਨੰਦ ਸਿੰਘ ਜੀ ਵੱਲ, ਬਾਬਾ ਈਸ਼ਰ ਸਿੰਘ, ਬਾਬਾ ਕੁੰਦਨ ਸਿੰਘ ਜੀ ਵੱਲ, ਬਾਬਾ ਖੇਮ ਸਿੰਘ ਜੀ ਮਹਾਂਪੁਰਖਾਂ ਵੱਲ ਝਾਤੀ ਪਾ ਕਿ ਉਹ ਐਡੇ ਐਡੇ ਰੱਬ ਰੂਪ ਮਹਾਂਪੁਰਖ ਕੀ ਚੀਜ਼ ਨੇ, ਤੂੰ ਕੀ ਚੀਜ਼ ਹੈ, ਤੂੰ ਜਨਮ ਜਨਮ ਦਾ ਰੋਗੀ, ਕਰਮਾਂ ਦਾ ਕਾਲਾ, ਦੁਖੀਆ, ਭਿਖਾਰੀ, ਇਸ ਦਰ ਦਾ ਮੰਗਤਾ ਏ। ਆਖੋ ਸਿੰਘ ਇਸ ਗੁਰੂ ਦੇ ਕੋਲ ਅਸੀਂ ਆਪਣੇ ਦੁੱਖ ਘਟਾਉਣ ਆਏ ਹਾਂ, ਜਨਮ ਜਨਮ ਦੇ ਦੁੱਖ ਨਿਵਾਰੇ ਆਏ ਹਾਂ ਅਸੀਂ, ਕੋਈ ਰੱਬ ਨਹੀਂ, ਕੋਈ ਸ਼ਾਹੂਕਾਰ ਨਹੀਂ, ਕੋਈ ਵੱਡੇ ਨਹੀਂ, ਕੋਈ ਤਾਂ ਗੁਰੂ ਸਾਹਿਬ ਨੇ ਸੇਵਾ ਲੈਣ 'ਤੇ ਸਾਨੂੰ ਵਿਧੀਆਂ ਬਣਾਈਆਂ ਨੇ ਕਿ ਇਸ ਤਰੀਕੇ ਸੇਵਾ ਕਰ ਲਏ, ਆ ਇਸ ਤਰੀਕੇ ਕਰ ਲਏ। ਅਸੀਂ ਆਪਦੇ ਮਾੜੇ ਕਰਮਾਂ ਨੂੰ ਮੇਟ ਰਹੇ ਹਾਂ, ਚੰਗੇ ਚੰਗੇ ਲੇਖ ਬਾਬਾ ਜੀ ਦੇ ਚਰਨਾਂ ਵਿੱਚ ਲਿਖਾ ਰਹੇ ਹਾਂ, ਸੱਚਖੰਡ ਵਾਲੀ ਕਲਮ ਹੱਥ ਤੇਰੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ ਪੜ੍ਹੋ ਫਿਰ ਸਮਾਪਤੀ। ਸੱਚਖੰਡ ਵਾਲੀ ਕਲਮ ਹੱਥ ਤੇਰੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ, ਸੱਚਖੰਡ ਵਾਲੀ ਕਲਮ ਹੱਥ ਤੇਰੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ, ਸੱਚਖੰਡ ਵਾਲੀ ਕਲਮ ਹੱਥ ਤੇਰੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ, ਸੱਚਖੰਡ ਵਾਲੀ ਕਲਮ ਹੱਥ ਤੇਰੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ, ਸੱਚਖੰਡ ਵਾਲੀ ਕਲਮ ਹੱਥ ਤੇਰੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ, ਸੱਚਖੰਡ ਵਾਲੀ ਕਲਮ ਹੱਥ ਤੇਰੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ, ਸੱਚਖੰਡ ਵਾਲੀ ਕਲਮ ਹੱਥ ਤੇਰੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ, ਸੱਚਖੰਡ ਵਾਲੀ ਕਲਮ ਹੱਥ ਤੇਰੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ, ਮੇਰੇ ਸੋਹਣੇ ਸੋਹਣੇ ਲੇਖ ਲਿਖਦੇ, ਸੋਹਣੇ ਸੋਹਣੇ ਲੇਖ ਲਿਖਦੇ, ਸੋਹਣੇ ਸੋਹਣੇ ਲੇਖ ਲਿਖ
वाली कलम हाथ तेरे मेरे सोने सोने लेख लिख दे सचखंड वाली कलम हाथ तेरे मेरे सोने सोने लेख लिख दे सचखंड वाली कलम हाथ तेरे मेरे सोने सोने लेख लिख दे सचखंड वाली कलम पूर्णमाशी का दिहाड़ा है भागा वाला दिन वड़भागी है गुरु नानक साहब दयाल होंगे इस दिन बाबा जी कहते गुरु नानक साहब पुण्य वाले दिन प्रसन्न होंगे जिमें चंद्रमा पूरा है रोशनी पूरी दे रहा है तो अज के दिन गुरु नानक साहब जी चंद्रमा वांगू पूरा प्रकाश अवतार धारदे आ ते कीर्तन भगती की गुरु नानक साहब के चरणा च पहुंचती ये अमृत वेला सच नाम वढ़ियाई विचार संगतां ने सुखमनी के पाठ करने आसा दीवार की कीर्तन होने फिर समाप्ति होएगी मां संपट पाठ की अरदास 7 बजे होएगी उदो सब ने अरदास शामिल होना है बाबा जी का बहुत जरूरी हुक्म हुंदा सी पाठी होण परिवारक मैंबर होण जे अरदास शामिल नहीं होंदे ते शक्ति तो वांझे रह जांदे शुरू दी अरदास मध दी अरदास भोग दी अरदास मां संपट पाठ दे विच रोज दी अरदास ये अरदास शामिल होना साडा बहुत जरूरी है उस समय फिर गुरु साहब सानू बाल समत बुद्ध पावना जेड़े जेड़े सौदे चाहिए है ना वो फिर प्रदान करते हैं बख्शते हैं पाठी नहीं अरदास शामिल होता तो उन्होंने बल नहीं मिलता बुद्ध नहीं मिलती भावना नहीं मिलती शक्ति नहीं मिलती सारा बल शक्ति गुरु साहब की जदों आप अरदास करते हैं भुला गलतियां की जड़ी माफ़ी वो नाल होंगी अगले सुख प्रदान किए जाते हैं अरदास विच बाबा जी कहिंदे सी हर पाठी ने हर परिवारक मैंबर ने 7 बजे जिहड़ी अरदास हुंदी उह रह रस वेले अरदास हुंदी उह दोनों वक्त अरदास विच शामिल जरूर होना है भावें किवें होवे पाठी सिंघां भी नहीं सुते रहना उन्हां भी भावें नहीं इशनान कीता बाहर खड़ जाण इशनान कीता ते अंदर गुरसाहिब कोल जाण पाठियां वास्ते भी पूरी सख्त मर्यादा है कि अरदास विच सारे खड़े होण जे नहीं ते ओ जथेदारां ते भी भार पैंदा है करवाउण वालियां ते भी पैंदा है जिन्हां दा पाठ होवे उन्हां ते भी जे मर्यादा च कमी आउण उस समय परिवारक मैंबरां ने ते पाठी सिंघां ने अरदास विच पूरे खड़े होणा है उस समय सतगुरु फिर सारियां मेहरां ते बख्शिशां दयाल हो के बनते हैं क्योंकि आराधना की जाती गुरुआ की शहीदा की महापुरखा की अरदास बेनती जे वो वक्त गवाले फिर उन्होंने सारे दिन वक्त हाथ नहीं आता वो समा संभालने वाला हों अरदास का वो नहीं खिजाना किसी ने जो महा संपट पाठ की अरदास हुक्मनामा हों भोग प सारा समा लाभ उठाए तो बहुत चंगा है नहीं तो फिर आए सुने भोग को सारा भोग भी सुन लवे कहते फिर भी इन्हें कोई ना कोई खट ले इस करके मां संपट पाठ का भोग भी 4-5-6 घंटे च पैंदा है 6 घंटे वह चौंकड़ा मारना ही मारना 6 घंटे पाठ वो सुनना ही सुनना है क्योंकि पूरे पाठ का फल होंदा पूर्णमाशी गुरु साहब कृपा करन आपदे चरणा च हाजरियां लवाउण साडियां भुल्लां चुका चुका खमियां कमियां सारियां बख्शन
अपना मेहर भरिया सिर ते हाथ रखन, साढ़े कर्मां वल ना तकन। बाबा जी कहिंदे सी मेहर भरी दृष्टि नाल तको, साढ़े कर्मां दा हिसाब ना देखो, साढ़े ते मेहर भरी दृष्टि ना। जिवें वड्डे वड्डे गुनाहियां पापियां ते कृपा कीती पल चुक दी खिमा, हाजरी सतगुरु अपने दर ते लाउण, हर जस गायो हर जस गायो संत।